मैं हूँ म्यूट कर रहा, मैं थोड़ी जी गलबात करने तो बाद फिर तुम्हें अनम्यूट करा ताकि डिस्टरबेंस ना हो। सर। अच्छा जी, वारस शाह वाला टॉपिक, हीर वारस शाह, ये जिहड़े पहले दो पेज ने, मैं सिर्फ तुहानू इहदा इंट्रोडक्शन दे रहा वा, यह समझो तुसीं ऑब्जेक्टिव च काम आएगा। असीं इहनू थर्ड पेज तो पूरा फुल फ्लैज क्वेश्चन तैयार है, जिहड़ा पेपर में मोस्ट एक्सपैक्टेड है। इस बारी जो ने ही पेपर में दिता सी वो असीं फिर इत्थों बाद च शुरू करांगे। इत्थों आ जिहड़ा तुहानू कहिंदा हुंदा ना मैं, क्या तारफ है सिर्फ ऑब्जेक्टिव वास्ते या परसनैलिटी के तारफ वास्ते, वो पिछले दो पेजेस उत्ते कर दिता है। इतों साडा क्वेश्चन है जिहड़ा पेपर जाना है वो असीं इतों पेज नंबर 132 तो पढ़ांगे। पहले सिर्फ वो तारफ सुन लो ताकि तुहानू वारस शाह बारे कुछ हाउ नाउ पता लग जाए। वारस शाह साडा सूफी शायर, क्लासिक शायर, लेकिन उस तो ज़्यादा इहनू असीं अपना अवामी शायर या दास्तान दा शायर कहने हाँ, और पंजाब दा रैप्रजेंटेटिव या नुमाइंदा शायर इन्हों कहने। इन्होंने किस्सा लिखिया हीर रांझे दा, जिहड़ा हीर वारस शाह दे नां तों मशहूर है। मियां मुहम्मद बख्श वारस शाह नूं खिराजे तहसीन पेश करदे हुए कहिंदे वारस शाह सुखन दा वारस निंदे कौन। सुखन कहिंदे ने कलाम नूं, शायरी नूं, गलबात नूं। वारस शाह अपने कलाम दा खुद वारस है, यानी उहदे जैसा कोई होर नहीं, उहदी उहदे विरासत नूं अगे कोई नहीं लैके गया। जो कुछ वारस शाह ने किया सिर्फ वारस शाह ने किया, उस जैसा कोई होर नहीं कह सकिया। निंदे बुरा कवे कौन उहनां नूं, किहदी मजाल है, किहदे वस दी गल है जिहड़ा वारस शाह नूं बुरा कह सके। एक पता नहीं कौन है जी, माइक अनम्यूट है, काफी डिस्टरबेंस हो रही, म्यूट कर लवो। मैं तो इतों म्यूट ऑल किया है, तभी शोर उस तरह ही आ रहा है, समझो। चलो जी, वारस शाह सुखन का वारस निंदे कौन उन्होंने। वारस शाह अपने कलाम का खुद वारस है, कोई भी उन्होंने बुरा नहीं कह सकता, किसी में इन्नी जरूरत नहीं है। कौन ऐसा है जड़ा उन्हूं यानी वारस शाह नूं बुरा कह सके। हरफ उहदे ते उंगल धरनी, वारस शाह दे लिखे हुए लफ्ज़ उत्ते उंगल धरना हुंदा या किसी वल उंगली चुपना, उंगली करना, क्रिटिसाइज करना। कदर कहिंदे ने मजाल नूं, ताकत नूं। वारस शाह दे लिखे उत्ते कोई बंदा भी उंगली नहीं धर सकता, यानी वारस शाह दे हीर उत्ते कोई बंदा भी क्रिटिसाइज नहीं कर सकता। तारफ वेखो, वारस शाह पंजाब दा अजीम लाफानी शायर, और उहदी लिखी हीर यानी किताब है जिथे इनवर्टेड कॉमास दे विच हीर लफ्ज़ लिखिया जाए, इहदे तों मुराद हीर वारस शाह होवेगा। पूरे आर्टिकल च इस तरह ही अदबियाते आलिया यानी वर्ल्ड लिटरेचर, दुनिया दा जिहड़ा वड्डा अजीम लिटरेचर है उहदे विच इहदा शुमार है। एक पाकिस्तानी आथर है सत्तार ताहिर, उहदा नाम, इहने किताब लिखी सी दुनिया की 100 बेहतरीन किताबें, उहदे विच उहने हीर वारस शाह नूं 37वें नंबर ते रखिया है। पंजाब दे दूसरे सूफी शायरां तरह बदकिस्मती नाल वारस शाह दे हालात जिंदगी दा भी कोई पता नहीं। चार लाइनज ने जी, इह तुसीं ज़ेहन नशीन रखनियां ने, समझो चारे लाइनज विच्चों चार ऑब्जेक्टिव दे क्वेश्चन लाजमी पुछता है। वारस शाह वसनीक जंडियालड़े दा ते शागिर्द मखदूम कसूर दा है। वसनीक कहिंदे ने वसण वाला, बाशिंदा, रिहायशी। जंडियालड़ा जंडियाला शेर खान डिस्ट्रिक्ट शेखुपुरा। जंडियाला शेर खान कहिंदे ने जिहड़ा अकबर बादशाह दा बेटा सी, जहांगीर शेखू जिहनूं कहिंदे ने, उहने शेखुपुरा और जंडियाला शेर खान दा सारा आबाद कीता सी। कहिंदा वारस शाह जंडियाला शेर खान दा रहण वाला सी ते शागिर्द मखदूम कसूर दा है। और असीं कल जिहड़ा पढ़िया सी ना मखदूम गुलाम मुर्तज़ा कसूरी, ਬੁੱਲੇ ਸ਼ਾਹ ਦੇ ਉਸਤਾਦ ਨੇ, ਉਹ ਹੀ ਵਾਰਸ ਸ਼ਾਹ ਦੇ ਵੀ ਉਸਤਾਦ ਸੀ, ਯਾਨੀ ਵਾਰਸ ਸ਼ਾਹ ਉਹਨਾਂ ਦਾ ਸ਼ਾਗਿਰਦ ਸੀ। ਮੈਂ ਇਹੀ ਦੱਸਿਆ ਕਿ ਇਸ ਮਿਸਰੇ ਤੋਂ ਸਾਨੂੰ ਇਹ ਜਾਣਕਾਰੀ ਮਿਲਦੀ। ਵਾਰਸ ਸ਼ਾਹ ਦੀ ਤਾਰੀਖ ਪੈਦਾਇਸ਼ ਵਿੱਚ ਬਹੁਤ ਸਾਰਾ ਇਖਤਲਾਫ ਹੈ, ਹਾਲਾਂਕਿ 250 ਸਾਲ 300 ਸਾਲ ਪਹਿਲੇ ਦੀ ਗੱਲ ਹੈ, ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ।
अजकल 2021 है, 300 साल पहले की गल है, लेकिन इशूज इन्ने ने कि कोई पता नहीं लगता। वारस शाह के मज़ार उत्ते जी लोह तख्ती लगी हुई है, उसके भी तारीख पैदाइश 1722 है, लेकिन यह गलत है। बहरहाल बहस ही है, ये आना तो नहीं है क्वेश्चन, लेकिन मैं दस देना तुहानू इस्मतुल्ला जायद साहब की तहकीक के मुताबिक उन्होंने वारस शाह के दादे की तहरीर तो साबित किया है कि वारस शाह की तारीख पैदाइश 1707 सी। वल्ला आलम सानू इस बहस च पैण की लोड़। मुढ़ली तालीम अपने पिंड विचों हासिल की थी। आला तालीम हासिल करन वास्ते कसूर चले गए। कसूर तो जो वापस शेखुपुरे आ रहे सी ते रस्ते विच पाक पतन वलों हो के आए, और उतों जिस वेले पाक पतन बाबा फरीद के दरबार से पहुंचे, जड़ा उत्थे उस वेले गद्दी नशीन सी उहदे कोलों इन्होंने रूहानी फैज हासिल किया। उतों फिर पाक पतन तो जो वापस शेखुपुरा आ रहे सी ते रस्ते विच मलका खरल हांस नामी एक कस्बा है। मलका हांस पिंड का नाम है, खरल लोग या खरल कास्ट लोग उत्थे आबाद ने। उस पिंड विच रुके, मस्जिद दे इमाम बने, और उत्थे ही अपना एला फानी किस्सा ही तखलीक किया। तुसी अगर किसी दिन कोई 2 घंटे 1.5 घंटा ईद फुरसत होए तो एक मूवी है वारस शाह, गुरदास मान ते जूही चावला की मूवी है, वो जरूर देखना। उसके विच उन्हें वारस शाह का काफ़ी सारा कलाम गाया होया है। उसके विच आ मलका खरलांस पिंड, और इस पिंड जिहड़ी मस्जिद है वो रिकॉर्डिंग तो खैर उत्थे नहीं हुई, लेकिन सैट जिहड़ा उन्हें बनाया वो सेम उस पिंड और उस मस्जिद का ही बनाया हुआ। और दूसरा वो जरा कलाम तुम वारस शाह का सुनोगे इंतहाई मुतासर कोने तो मुतासर करेगा, और दूसरा काफ़ी सारा वो यो ही कलाम होगा जोड़ा असं अभी डिस्कस करना, वो तुम पेपर में भी कोट कर सकते हो। वारस शाह ने यह किस्सा इन्ने खूबसूरत ढंग बयानिया कि यह किस्सा हीर सगो आप भी, यानी इस किस्से के जरिए वारस शाह आप भी रेंदी दुनिया तक अमर हो गया। और किसी क्रिटिक का कहना है, नकाद का कहना है कि वारसिया ने हीर का किस्सा लिख के हीर नू रांझे कोलो खो लिया, क्योंकि हुण हर कोई हीर रांझा कहण की बजाय हीर वारसिया कहता। अच्छा जी, जी मूवी तुहानू दसी है ना वारसिया, वो इस एक रवायत उत्ते मनसूब है। बाज़ लोगों ने भाग भरी की दास्तान भी वारसिया नाल मनसूब कर दिती है, और इस रवायत नूं बकौल हमीदुल्ला शाह हाशमी तकाजा ए बश्ती, क्योंकि वारस शाह भी इंसान से किया जाता है कि उसकी महबूबा सी उस पिंड विच ही ना मलका खरल हांस विच कोई कुड़ी सी, वो वारस शाह नूं पसंद आ गई, उसनूं भाग भरी उसदा नाम सी। ते हमीदुल्ला शाह हाशमी कहता है कि हो सकता है मे बी ऐसा होया होए, क्योंकि वारस शाह इंसान से, पसंद लाइकिंग डिसलाइकिंग हर इंसान का बुनियादी हक है, लेकिन मसला है वे कि ठोस सबूत ना होने की वजह तो, ठोस शवाहिद ना होने की वजह तो असं उन्होंने दुरुस्त नहीं मान सकते, यानी गलत भी नहीं कह सकते और दुरुस्त भी नहीं कह सकते। लेकिन एक इस थीम नू लैके, एक इस सिर्फ रवायत नू लैके, एक इस गल नू लैके वो पूरी 2.5-3 घंटे की मूवी है, लेकिन कमाल मास्टरपीस मूवी है, जरूर वेखना। अच्छा जी, वारस शाह दी हीर, वारस शाह ने यह किस्सा बंदा दी फॉर्म विच लिखिया, जिस तरह असीं कल पढ़े ना बाबा फरीद के ज़्यादातर कपलेट्स ने, दो दो मिसरियां का एक एक शेर है, इस तरह शाह हुसैन दियां काफ़ियां ने, उहदे मिसरियां की कोई तादाद नहीं, 3 मिसरे ने, 3.5 मिसरे की भी है, 10-10, 20-20 मिसरियां दियां काफ़ियां भी है। लेकिन फिर असी सी अरफी सुल्तान बाहू पढ़ी तो उहदे विच एक पाबंदी है कि वह सारे अभियात 4-4 मिसरियां दे, इस तरह इहदे विच भी कोई पाबंदी नहीं है, बंद ने। वैसे बंद कहिंदे ने 4 मिसरियां का कम अज़ कम, जरा 3 मिसरे हो या 2 मिसरे हो बंद नहीं होंगे, वो शेर होंगे कम अज़ कम 4 लाइनस, और हीर वारस शाह जिन्हें भी बंद ने वो कम अज़ कम 4 लाइनस और मैक्सीम 40-40 मिसरिया के बंद भी है, और टोटल कोई 4,500 लाइनस ने जड़िया वारस शाह ने इस किस्से लिखिया। कुल 631 बंद ने, बंद 631 हूँ तक यह किस्सा 100 तो ज़्यादा लोग लिख, 100 तो भी बल्कि ज़्यादा, कोई 150 के लगभग लोगों ने लिखा किस्सा मौजूद है, लेकिन वारस शाह का किस्सा अज भी उन्होंने सारे विचों मुनफरद नुमाया और मुसलिम है, मुसलिम
यानी जिहदी हैसीयत और मुकामो मरतबा अज भी तस्लीम किया जाता और यह किस्सा कित्थे बह के लिखिया सी वारस शाह ने खुद उन्हें अपने इस किस्से विच ही एक मिसरे विच दस दिता यानी आई समझ लो कि एक मिसरा सी जिहड़ा पहला पढ़िया वारस शाह वसनीक जंडियालड़े का शागिर्द मखदूम कसूर का है यह हीर वारस शाह का मिसरा खरलहांस का मुल्क मशहूर मलका तिथे शेयर किया यारां वास्ते में यह भी वारस शाह ने हीर विच लिखिया यह अथेंटिक इनफॉर्मेशन है साढ़े को और दो मिसरे है चार मिसरे जिन्हों जो वारस शाह बारे तो हीर वारस शाह बारे सानू जानकारी मिलती है बाकी जो भी कुछ लिखिया है कितने पैदा होया कदों का उस सब गल्लां ने सब रवायतां ने और रवायत 100% ठीक नहीं होंगी यानी उस मोस्टली गलत भी हो सकता है लेकिन यह चूंकि किसे मौजूद ने यह चीज़ा यह इनफॉर्मेशन 100% अथेंटिक है गलत नहीं है इस वास्ते ये क्वेश्चन पूछता है कभी भी वारस शाह की तारीख पैदाइश कोई पेपर विच नहीं पूछ सकता खरलहांस पिंड का नाम खरल कास्ट तो दसिया मलका हांस पिंड का नाँ है इतने मुल्क जड़ा है ये तो मुराद है इलाका पिंड खरलहांस का मुल्क मशहूर मलका यह मलका हांस असल नाँ है पिंड का हूँ शेर में उन्हें इस तरह इन यूज किया तिथे उस जगह पर वहाँ उथे बह के शेर किया यारां वास्ते मैं यारां वास्ते बह के शेर लिखिया यारां दोस्तों की फरमाइश से शेर लिखिया या किस्सा लिखिया। अच्छा जी वारस शाह ने हीर लिखण की इनफॉर्मेशन अपनी उन्हें नहीं दिती सन तारीख पैदाइश वगैरह हालांकि मोस्टली शायर जिहड़े ना अगे असी कल नैक्सट मियां मुहम्मद बख्श पढ़ांगे उन्हें अपनी तारीख पैदाइश दसी है लेकिन वारस शाह ने नहीं दसी वारस शाह ने सिर्फ दो सनीन दसे ने सन 1180 नबी हिजरत सन 1180 नबी हिजरत तो मुराद हिजरी साल जो नबी पाक सल्लम ने हिजरत किए 1100 कहते हैं 1180 साल गुजर चुके सी लम्बे देश के विच तैयार हुई लम्बे देश तो मुराद है डिस्ट्रिक्ट साहिवाल ते सारा इलाका जिहड़ा पंजाब का खास लंबूतरी जी यदि शक्ल बनती है जिद डिस्ट्रिक्ट हाफसाबाद भी आता है और डिस्ट्रिक्ट शेखपुरा का कुछ इलाका भी इन्हों लम्मा देश कहते हैं लम्बे देश के तैयार हुई 1180 हिजरी विच लम्बे देश विच यह किस्सा लिखा गया 1823 सिमटा दी 1823 सिमत साल नूं कहिंदे ने राजे बिक्रमाजीत दी सार हुई राजा बिक्रमजीत दी सार खबर नूं कहिंदे ने। अच्छा जी याद रखो ऑब्जेक्टिव च पुछ सॉरी इंटरव्यू वगैरह च पुछ लैंदे ने ऑब्जेक्टिव कह रहे कि और जिहड़ा सिंगल पेपर होंदे ना इहदे विच वी इह क्वेश्चन पुछ लैंदे ने ਕਿਹੜਾ ਬਿਕਰਮੀ ਸਾਲ ਹੈ ਅੱਜ ਕੱਲ੍ਹ ਬਿਕਰਮ ਸਾਲ ਬਿਕਰਮੀ ਸਾਲ ਕਿਹੜਾ ਚੱਲ ਪਏ ਉਹ ਸਾਡੇ ਬੱਚੇ ਵੀ ਮਾਸ਼ਾਅੱਲਾ ਇਸ ਤਰ੍ਹਾਂ ਦੇ ਨੇ ਅੰਗਰੇਜ਼ੀ ਅਖਬਾਰ ਵੀ ਪੜ੍ਹਦੇ ਨੇ ਉਰਦੂ ਵੀ ਪੜ੍ਹਦੇ ਨੇ ਲੇਕਿਨ ਫਿਰ ਵੀ ਉਹਨਾਂ ਨੂੰ ਬਿਕਰਮੀ ਜਾਂ ਦੇਸੀ ਸਾਲ ਜਾਂ ਤਾਰੀਖ ਦਾ ਨਹੀਂ ਪਤਾ ਹੁੰਦਾ ਇਹ ਹਿਜਰੀ ਸਾਲ ਹੈ ਜਿਹੜਾ ਅੱਜ ਕੱਲ੍ਹ 1442 ਚੱਲ ਰਿਹਾ ਈਸਵੀ ਸਾਲ ਹੈ ਜਿਹੜਾ 2021 ਚੱਲ ਰਿਹਾ ਅਤੇ ਜਿਹੜਾ ਬਿਕਰਮੀ ਸਾਲ ਹੈ ਇਹ ਅੱਜ ਕੱਲ੍ਹ 2078 चल रहे और यदा फार्मूला है यह राजा बिक्रमजीत पंजाब का हुक्मरान से हिंदू से इन्हें ईसवी साल तो 57 साल 57 ईयरस बिफोर क्रिस्ट जरा BC लिखते हैं यानी 57 BC में इन्हें यह वाला कैलेंडर शुरू किया जिन्हों बिक्रमजीत कैलेंडर या साल कहा जाता है यह साडा देसी साल शुमार और जोड़े साढ़े देसी महीने ने चेत्र विसाख जेठ हाड़ अजकल विसाख चलता पे सो यदा फार्मूला याद रखो जोड़ा हिजरी सॉरी जोड़ा ईसवी साल चल रहा हो 57 प्लस कर दो यानी अजकल 2021 है ये 57 जमा कर दौ तो बन जाएगा 2078 अजकल 2078 चल रहा जिसलिए वारस शाह ने किस्सा लिखा सी उस वेले 1823 बिक्रमी सी हूँ 1823 बिक्रमी 1180 हिजरी इन्हों दोनों ना जिसल असी जंतरी एक होंगी उन्होंने तकवीन कहें तीनों सनीन दते होंगे ने कि 1180 हिजरी न बिक्रमी साल कि ईसवी साल कि पता लग जाता तकवीन बिचों सो यह दो डेट्स वारस शाह ने अपन दसिया ने एक हिजरी और दूसरी बिक्रमी सो तीसरी डेट सानू खुद ब खुद पता लग गई कि उदो 1766 ईस्वी सी।
ਇਹਦੇ ਜੋ ਓਬਜੈਕਟਿਵ ਐਂ ਦਾ ਪੁੱਛ ਲੈਂਦਾ ਕਿ ਵਾਰਸ ਸ਼ਾਹ ਨੇ ਕਿਹੜੇ ਹਿਜਰੀ ਸਾਲ ਵਿੱਚ ਹੀਰ ਦਾ ਕਿੱਸਾ ਲਿਖਿਆ 1180, ਕਿਹੜੇ ਬਿਕਰਮੀ ਸਾਲ ਵਿੱਚ 1823, ਔਰ ਕਿਹੜੇ ਈਸਵੀ ਸਾਲ 1766 ਵਿੱਚ ਇਹ ਕਿੱਸਾ ਲਿਖਿਆ ਗਿਆ ਸੀ। ਅੱਛਾ ਜੀ, ਓਬਜੈਕਟਿਵ ਦਾ ਕੁਐਸਚਨ ਜੀ। ਸਰ ਲੰਮੇ ਲਿਖਿਆ ਹੋਇਆ, ਲੰਮਾ ਸ਼ਹਿਰ ਦਾ ਨਾਮ ਹੈ ਨਾ ਜਿਹੜਾ ਬਹਾਵਲਪੁਰ ਵਾਲੀ ਸਾਈਡ ਤੇ ਹੈ ਮੇਰੇ ਖਿਆਲ ਤੋਂ? ਨਹੀਂ ਜੀ ਨਹੀਂ, ਉਹ ਨਹੀਂ ਹੈ, ਸਾਹੀਵਾਲ ਦੇ ਇਲਾਕੇ ਨੂੰ ਨਾ ਲੰਮਾ ਦੇਸ਼ ਕਿਹਾ ਜਾਂਦਾ ਸੀ। ਉਹ ਤੇ ਹੋਏਗਾ, ਲੰਮਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਉਹ ਹੈ, ਮੈਂ ਵੀ ਸੁਣਿਆ ਦਾ, ਉਹ ਤੇ ਕੋਈ ਪਿੰਡ ਹੈ ਛੋਟਾ ਜਿਹਾ ਕਸਬਾ ਹੈ, ਲੇਕਿਨ ਇਹ ਪੁਰਾਣਾ ਨਾ ਸਾਡਾ ਲੰਮਾ ਦੇਸ਼ ਆਮ ਇਹਦਾ ਨਾਂ ਕਿਤਾਬਾਂ ਵਿੱਚ ਤਜ਼ਕਰਿਆਂ ਵਿੱਚ ਮੌਜੂਦ ਹੈ। ਵਾਰਸ ਸ਼ਾਹ ਤੋਂ ਪਹਿਲੇ ਕਿੱਸਾ ਲਿਖਣ ਵਾਲੇ ਕਿਸੇ ਸ਼ਾਇਰ ਦਾ ਨਾਂ ਦੱਸੋ, ਓਬਜੈਕਟਿਵ ਦਾ ਕੁਐਸਚਨ ਆਉਂਦਾ ਹੈ, ਤੇ ਇਹ ਵੇਖ ਲਵੋ ਇਸ ਤਰਤੀਬ ਨਾਲ ਜੀ। ਦਮੋਦਰ ਦਾਸ ਦਮੋਦਰ ਖੱਤਰੀ ਇਹ ਉਹ ਬੰਦਾ ਹੈ ਜਿਹਨੇ ਸਭ ਤੋਂ ਪਹਿਲੀ ਵਾਰੀ ਹੀਰ ਦਾ ਕਿੱਸਾ ਲਿਖਿਆ ਸੀ। ਇਹ ਕੁਐਸਚਨ ਹੈ ਜੀ ਵੀ ਉਹ ਪੁੱਛ ਸਕਦਾ ਕਿ ਸਭ ਤੋਂ ਪਹਿਲੀ ਵਾਰੀ ਹੀਰ ਰਾਂਝੇ ਦਾ ਕਿੱਸਾ ਕਿਹਨੇ ਲਿਖਿਆ, ਦਮੋਦਰ ਦਾਸ ਦਮੋਦਰ ਨੇ ਪੰਜਾਬੀ ਵਿੱਚ ਕਿਹਨੇ ਲਿਖਿਆ, ਕਿਉਂਕਿ ਇਹਦੇ ਤੋਂ ਪਹਿਲੇ ਇੱਕ ਦੋ ਕਿੱਸੇ ਫਾਰਸੀ ਵਿੱਚ ਮੌਜੂਦ ਨੇ। ਦੂਸਰਾ ਅਹਿਮਦ ਗੁੱਜਰ ਹੈ, ਔਰ ਤੀਸਰਾ ਚਿਰਾਗ ਅਵਾਨ ਨੇ, ਚੌਥਾ ਸ਼ਾਹਜਹਾਂ ਅਕਬਲ, ਪੰਜਵਾਂ ਵਾਰਸ ਸ਼ਾਹ। ਮੇ ਬੀ ਇਹਨਾਂ ਚਾਰ ਤੋਂ ਇਲਾਵਾ ਵੀ ਕੋਈ ਹੋਰ ਸ਼ਾਇਰ ਹੋਣ, ਲੇਕਿਨ ਸਾਡੇ ਕੋਲ ਇਸ ਵੇਲੇ ਇਹਨਾਂ ਚੌਂ ਦੇ ਦਸਤਿਆਬ ਨੇ, ਪੰਜਵਾਂ ਵਾਰਸ ਸ਼ਾਹ ਦਾ ਕਿੱਸਾ ਮੌਜੂਦ ਹੈ। ਇਹ ਵਾਰਸ ਸ਼ਾਹ ਬਾਰੇ ਇਹ ਕਿਤਾਬਾਂ ਦੇ ਨਾਂ ਨੇ ਕੁਝ, ਜਿਹੜੇ ਕਿ ਸਿਰਫ ਵਾਰਸ ਸ਼ਾਹ ਨਾਲ ਮਨਸੂਬ ਨੇ। ਯਾਦ ਰੱਖੋ ਸਿਰਫ ਇੱਕ ਹੀ ਕਿਤਾਬ ਵਾਰਸ ਸ਼ਾਹ ਦੀ ਹੀਰ ਤੋਂ ਇਲਾਵਾ, ਔਰ ਬੁਰਦਾ ਸ਼ਰੀਫ ਕਸੀਦਾ, ਬੁਰਦਾ ਸ਼ਰੀਫ ਉਹ ਹੈ ਨਾ ਅਰਬੀ ਕਸੀਦਾ ਹੈ, ਮੌਲਾ ਅਸੱਲੀ ਵਸਲਿਮ ਦਾਇਮਨ ਅਬਦਾ, ਉਹਦਾ ਵਾਰਸ ਸ਼ਾਹ ਨੇ 19 ਸਾਲ ਦੀ ਉਮਰ ਵਿੱਚ ਪੰਜਾਬੀ ਟਰਾਂਸਲੇਟ ਕੀਤਾ ਸੀ ਉਹਨੂੰ, ਔਰ ਉਹ ਨਜ਼ਮ ਦੀ ਸੂਰਤ ਵਿੱਚ, ਯਾਨੀ ਸ਼ਾਇਰੀ ਵਿੱਚ, ਸ਼ੇਰੀ ਤਰਜਮਾ ਕੀਤਾ ਸੀ, ਉਹ ਵੀ ਸ਼ਾਹਕਾਰ ਤਰਜਮਾ ਹੈ। ਔਰ ਦੂਸਰੀ ਵਾਰਸ ਸ਼ਾਹ ਦੀ ਹੀ, ਤੀਸਰਾ ਜਿਹੜਾ ਮਹਿਰਾਜਨਾਮਾ ਹੈ, ਉਸ਼ਤਰਨਾਮਾ, ਝੁਈੜੀ ਨਾਮਾ, ਉਰਲਾ ਪਰਲਾ, ਇਹ ਕਨਫਰਮ ਨਹੀਂ ਹੈ, ਸਾਨੂੰ ਕੋਈ ਪਤਾ ਨਹੀਂ ਕਿ ਇਹ ਵਾਰਸ ਸ਼ਾਹ ਦੇ ਨੇ ਜਾਂ ਬਾਅਦ ਵਿੱਚ ਵਾਰਸ ਸ਼ਾਹ ਦੇ ਨਾਂ ਨਾਲ ਲਿਖ ਕੇ ਕਿਸੇ ਨੇ ਮਨਸੂਬ ਕਰ ਦਿੱਤੇ ਨੇ ਜੀ। ਨੈਕਸਟ ਆ ਜਾਓ ਜੀ, ਅਸੀਂ ਆਪਣੇ ਕੁਐਸਚਨ ਵੱਲ ਆਉਂਦੇ ਹਾਂ। ਉਹ ਸਿਰਫ ਇੰਟਰੋਡਕਸ਼ਨ ਸੀ ਜਿਹਦੇ ਵਿੱਚ ਓਬਜੈਕਟਿਵ ਦੇ ਕੁਐਸਚਨ ਪੁੱਛੇ ਜਾ ਸਕਦੇ ਨੇ। ਐਕਸਪੈਕਟਿਡ ਕੁਐਸਚਨ, ਵਾਰਸ ਸ਼ਾਹ ਦੀ ਹੀਰ ਇਨਸਾਈਕਲੋਪੀਡੀਆ ਆਫ ਪੰਜਾਬ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? 2021 ਵਿੱਚ ਇਹ ਵਾਲਾ ਆਇਆ ਸੀ। CSS ਦੇ ਬੱਚੇ ਜਿਹੜੇ ਨੇ ਉਹਨਾਂ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅਗਵਾਈ ਕਿਤਾਬ ਨੂੰ ਅਤੇ CSS ਦੇ ਪੇਪਰ ਨੂੰ ਅੱਗੇ ਰੱਖ ਕੇ ਵੇਖਣਾ, 100% ਪੇਪਰ ਦੀ ਜਿਹੜਾ ਕੁਐਸਚਨ ਸਟੇਟਮੈਂਟ ਤੱਕ ਪੂਰੀ ਦੀ ਪੂਰੀ ਅਗਵਾਈ ਵਿੱਚ ਉਹਨੇ ਬਣਾਇਆ ਹੈ ਐਗਜ਼ਾਮੀਨਰ। ਇੰਝ ਲੱਗਦਾ ਕਿ ਉਹਨੇ ਬੁੱਕ ਅੱਗੇ ਰੱਖ ਕੇ ਸਾਰਾ ਪੇਪਰ ਸੈੱਟ ਕੀਤਾ। ਸੇਮ ਇਹੋ ਹੀ ਸੀ, ਵਾਰਸ ਸ਼ਾਹ ਦੀ ਹੀਰ ਇਨਸਾਈਕਲੋਪੀਡੀਆ ਆਫ ਪੰਜਾਬ ਹੈ, ਤੁਹਾਡਾ ਇਸ ਬਾਰੇ ਕੀ ਖਿਆਲ? ਜਾਂ ਇਹੋ ਹੀ ਕੁਐਸਚਨ ਸੇਮ ਦੂਸਰੇ ਅੰਦਾਜ਼ ਵਿੱਚ ਪੁੱਛੇਗਾ, ਵਾਰਸ ਸ਼ਾਹ 18th century ਦੇ ਹੀਰ ਵਾਰਸ ਸ਼ਾਹ 18th century ਦੇ ਪੰਜਾਬ ਦੀ ਮਨਜ਼ੂਮ ਤਾਰੀਖ ਹੈ, ਤੁਹਾਡਾ ਇਸ ਬਾਰੇ ਕੀ ਖਿਆਲ? 1766 ਵਿੱਚ ਕਿੱਸਾ ਲਿਖਿਆ ਨਾ, ਸੋ 18th century ਦੀ ਪੂਰੀ ਹੈ ਮਨਜ਼ੂਮ ਤਾਰੀਖ ਹੈ ਇਹ ਕੁਐਸਚਨ ਸਾਡਾ ਜਿਹਨੂੰ ਅਸੀਂ ਕਵਰ ਕਰਾਂਗੇ। ਅੱਛਾ, ਤੀਸਰਾ ਫਿਰ ਇਹਦੇ 'ਚ ਆ ਜਾਂਦਾ, ਸਪੈਸ਼ਲੀ PMS ਦੇ ਵਿੱਚ ਇਹਨਾਂ ਦੋਨਾਂ ਸਟੇਟਮੈਂਟਸ ਤੋਂ ਇਲਾਵਾ ਤੀਸਰੀ ਜਿਹੜੀ ਕੁਐਸਚਨ ਸਟੇਟਮੈਂਟ ਹੈਗੀ ਆ। ਯਾਦ ਰੱਖੋ ਜਿਹੜਾ ਅਸੀਂ ਅੱਜ ਪੜ੍ਹ ਰਹੇ ਹਾਂ ਇਹ ਤੁਹਾਡਾ CSS ਦਾ ਤਾਂ ਹੈ ਹੀ ਹੈ, PMS ਵਿੱਚ ਵੀ ਦਾਸਤਾਨੀ ਅਦਬ ਵਿੱਚ ਵਾਰਸ ਸ਼ਾਹ ਸ਼ਾਮਿਲ ਹੈ। ਉੱਥੇ ਚਾਰ ਸ਼ਾਇਰ ਨੇ ਜਿਹਨਾਂ 'ਚੋਂ ਤਿੰਨ ਅਸੀਂ ਪੜ੍ਹਾਂਗੇ, ਕਿਉਂਕਿ ਚੌਥਾ ਇੱਕ ਸਕਿੱਪ ਕਰ ਸਕਦੇ ਹਾਂ ਅਸੀਂ, ਸਾਡੇ ਕੋਲ ਆਪਸ਼ਨ ਹੁੰਦਾ ਹੈ ਉੱਥੇ। ਵਾਰਸ ਸ਼ਾਹ, ਮੀਆਂ ਮੁਹੰਮਦ ਬਖਸ਼ ਅਤੇ ਇੱਕ ਸੱਸੀ ਹਾਸ਼ਮ ਸ਼ਾਹ। ਸੱਸੀ ਹਾਸ਼ਮ ਸ਼ਾਹ ਅਸੀਂ ਅਲੱਗ ਪੜ੍ਹ ਲਾਂਗੇ, ਵਾਰਸ ਸ਼ਾਹ ਅਤੇ ਕੱਲ੍ਹ ਅਸੀਂ ਮੀਆਂ ਮੁਹੰਮਦ ਬਖਸ਼ ਪੜ੍ਹਾਂਗੇ। ਤੁਹਾਡੇ ਦਾਸਤਾਨੀ ਅਦਬ ਵਿੱਚੋਂ ਦੋ ਟੋਪਿਕ PMS ਦੇ ਹਵਾਲੇ ਕਵਰ ਹੋ ਜਾਣਗੇ ਜੀ। ਵਾਰਸ ਸ਼ਾਹ ਪੰਜਾਬ ਦਾ ਅਜ਼ੀਮ ਅਤੇ ਲਾਫਾਨੀ ਸ਼ਾਇਰ, ਉਹੀ ਗੱਲਾਂ ਜਿਹੜੀਆਂ ਪਹਿਲੇ ਲਿਖੀਆਂ ਸੀ, ਯਾਨੀ ਤੁਸੀਂ ਉਹ ਪਿਛਲੇ ਦੋ ਪੇਜ ਬੇਸ਼ੱਕ ਨਾ ਪੜ੍ਹੋ, ਤੁਸੀਂ ਡਾਇਰੈਕਟ ਇੱਥੋਂ ਹੀ ਕੁਐਸਚਨ ਆਪਣਾ ਤਿਆਰ ਕਰਨਾ। ਉਹਨਾਂ ਦੀ ਲਿਖੀ ਹੀਰ ਦਾ ਸ਼ੁਮਾਰ ਦੁਨੀਆਂ ਦੇ ਵੱਡੇ ਅਦਬ ਵਿੱਚ ਹੁੰਦਾ ਹੈ। ਇਸ ਤੋਂ ਇਲਾਵਾ ਵਾਰਸ ਸ਼ਾਹ ਦੀ ਲਿਖੀ ਹੀਰ ਨੂੰ ਦੀਵਾਨੇ ਪੰਜਾਬ ਵੀ ਕਹਿੰਦੇ ਨੇ। ਅੱਛਾ, ਇਸ ਤਰ੍ਹਾਂ ਵੀ ਕੁਐਸਚਨ ਪੁੱਛ ਸਕਦਾ, ਹੀਰ ਵਾਰਸ ਸ਼ਾਹ ਦੀਵਾਨੇ ਪੰਜਾਬ, ਦੀਵਾਨ ਦਾ ਮਤਲਬ ਹੁੰਦਾ ਹੈ ਮਹਿਫਿਲ, ਇਕੱਠ, ਗੈਦਰਿੰਗ, ਕਿ ਪੰਜਾਬ ਦਾ ਇਕੱਠ ਹੈ ਜਾਂ ਪੰਜਾਬ ਦੀ ਗੈਦਰਿੰਗ ਹੈ ਜਾਂ ਪੰਜਾਬ ਬਾਰੇ ਸਾਰੀ ਇਨਫੋਰਮੇਸ਼ਨ। ਇਨਸਾਈਕਲੋਪੀਡੀਆ ਲਫ਼ਜ਼ ਦਾ ਵੀ ਇਹੋ ਹੀ ਮਤਲਬ ਹੈ ਨਾ, ਐਸੀ ਕਿਤਾਬ ਜਿਹਦੇ ਵਿੱਚ ਪੰਜਾਬ ਬਾਰੇ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਦਿੱਤੀ ਗਈ ਹੋਏ। ਹੀਰ ਵਾਰਸ ਸ਼ਾਹ ਨੂੰ ਮਿਨੀਏਚਰ ਵੀ ਇੱਕ ਹੁੰਦਾ ਹੈ, ਮਿਨੀਏਚਰ ਪੇਂਟਿੰਗ ਹੈ, ਮੁਗਲਾਂ ਨੇ ਇੱਥੇ ਮੁਤਾਰਫ ਕਰਵਾਇਆ ਸੀ ਪੰਜਾਬ ਵਿੱਚ। ਮਿਨੀਏਚਰ ਹੁੰਦਾ ਪੂਰੇ ਪੰਜਾਬ ਦਾ ਨਕਸ਼ਾ ਇੱਕ ਕਿਤਾਬ ਦੇ ਪੇਜ ਸਾਈਜ਼ 'ਤੇ ਬਣਾਉਣਾ, ਉਹ ਪੰਜਾਬ ਦਾ ਮਿਨੀਏਚਰ ਹੋਏਗਾ। ਯਾਨੀ ਪੂਰਾ ਪੰਜਾਬ ਨੂੰ ਵਾਰਸ ਸ਼ਾਹ ਨੇ ਆਪਣੇ ਇਸ ਕਿੱਸੇ ਵਿੱਚ ਬੰਦ ਕਰ ਦਿੱਤਾ ਹੈ, ਜਾਂ ਪੂਰੇ ਪੰਜਾਬ ਦੀ ਨੁਮਾਇੰਦਗੀ ਆਪਣੇ ਇਸ ਕਿੱਸੇ ਦੇ ਜ਼ਰੀਏ ਕੀਤੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਹੋਣਗੇ ਜਿਹੜੇ ਅੱਜ ਤੱਕ ਸਿਰਫ ਇਹ ਸਮਝ ਰਹੇ ਹੋਣਗੇ ਕਿ ਵਾਰਸ ਸ਼ਾਹ ਦੀ ਹੀਰ ਲਵ ਸਟੋਰੀ ਹੈ, ਹੀਰ ਤੇ ਰਾਂਝਾ ਦੀ ਦਾਸਤਾਨ ਹੈ।
लेकिन याद रखो कि हीर वारसिया विच हीर ते रांझा दी लव स्टोरी वाला पहलू सिर्फ 10% है। वारसिया का मकसद ही है किस्सा लिखना, लव स्टोरी लिखना नहीं सी। उहदा मकसद सिर्फ और सिर्फ ऐसी कि वो कोई ऐसी हिस्ट्री ऑफ द पंजाब कंपाइल करे या इनसाइक्लोपीडिया ऑफ द पंजाब कंपाइल करे जिहदे विचों पंजाब बारे हर तरह की जानकारी मिल सके। लेकिन मकसद मसला ऐसी कि अगर वो हिस्ट्री ऑफ द पंजाब लिख देता या इनसाइक्लोपीडिया ऑफ द पंजाब लिख लेता, उर्दू च लिख देता, पंजाबी च लिख देता, फारसी च लिख देता, तो पढ़ना किसे नहीं सी है। पढ़िया लिखिया तबका भी किताब नहीं पढ़ता, और खास तौर पर तारीख दियाँ किताबा नहीं पढ़ता। तुसी वेख लवो फलसफा पढ़न वाले, हिस्ट्री पढ़न वाले, साइकोलॉजी पढ़न वाले परसेंटेज विच बहुत थोड़े लोग होंगे। सो वारसिया दे लोगों की नफसियात को समझिया और उन्हें ऐसा काम किया कि जो लोगों की वीक पॉइंट सी, कमजोरी सी, वीकनेस सी, यानी लव स्टोरीज पढ़ना सुनना, दास्ताना पढ़निया सुननिया सुनानिया, उसे दास्तान के जरिए उन्होंने अपना माफियो जमीर, अपनी गलबात, जो कहना चाहते सी उस लव स्टोरी के जरिए ही सब कुछ बयान कर दिता। वारसिया ने अपने पूरे अहद ते अहद की तारीख नू अपने इस अनमुले शाहकार विच, अनमुला अनमोल जिहदा कोई मोल ना हो, जिहदी कोई मिसाल ना हो, शाहकार विच हमेशा लई महफूज कर दिता। यानी इंज कह लो कि अज साडे सामने 18वीं सदी का पूरा पंजाब हीर वारसिया विच जीउंदा जागदा नज़र आंदा है। अच्छा जी, नंबरिंग नहीं करनी, तुसी डायरेक्ट इस तरह ही लिखना। पहला पॉइंट हीर किसी भी पिछले भी टॉपिक्स ना, क्लासिकी शायरी वाले भी, पीएमएस वाले भी सुन लो कि तुसी जरा दास्तान वाला क्वेश्चन अटैम्प्ट करना है या तुसी जदीद शायरी वाला क्वेश्चन अटैम्प्ट करोगे, नंबरिंग नहीं करनी। ਤੁਹਾਨੂੰ 5, 6, 7, 8 ਜਿੰਨੇ ਵੀ ਪੁਆਇੰਟਸ ਆਉਂਦੇ ਨੇ ਡਾਇਰੈਕਟ ਬਗੈਰ ਨੰਬਰਾਂ ਤੋਂ ਲਿਖਣਾ। ਇਨਸਾਈਕਲੋਪੀਡੀਆ ਐਸੀ ਤਹਿਰੀਰ ਕਿਤਾਬ ਜਿਹਦੇ ਵਿੱਚ ਕਿਸੇ ਖਾਸ ਮੁਲਕ ਜਾਂ ਇਲਾਕੇ ਦੇ ਤਹਿਜ਼ੀਬੋ ਤਮੱਦਨ ਬਾਰੇ ਹਰ ਤਰ੍ਹਾਂ ਦੀ ਜਾਣਕਾਰੀ, ਅਬਜਦੀ ਤਰਤੀਬ ਅਲਫਾਬੈਟੀਕਲੀ, ਅਬਜਦੀ ਤਰਤੀਬ ਅਲਫਾਬੈਟੀਕਲੀ ਤਾਂ ਕਿ ਲੱਭਣ ਵਿੱਚ ਆਸਾਨੀ ਹੋਵੇ, ਤਹਿਰੀਰ ਕਰਕੇ ਮਹਿਫੂਜ਼ ਕੀਤਾ ਗਿਆ। ਵਾਰਸ ਸ਼ਾਹ ਨੇ ਪੰਜਾਬ ਦੀ ਤਹਿਜ਼ੀਬੋ ਤਮੱਦਨ ਦੇ ਹਵਾਲੇ ਨਾਲ ਹੀਰ ਵਿੱਚ ਹਮੇਸ਼ਾ ਲਈ ਸਭ ਕੁਝ ਮਹਿਫੂਜ਼ ਕਰ ਦਿੱਤਾ ਹੈ। ਹੁਸੈਨ ਸ਼ਾਹਿਦ ਕਰੇਟੇ ਕੇ ਨੱਕਾ ਦੇ, ਕਦੀ ਤੁਹਾਨੂੰ ਜ਼ਿੰਦਗੀ 'ਚ ਮੌਕਾ ਮਿਲੇ ਪੇਪਰ 'ਚੋਂ ਪੇਪਰਾਂ ਤੋਂ ਵਿਹਲੇ ਹੋ ਕੇ, ਅਤੇ ਇਹ ਪੂਰਨੇ ਕਿਤਾਬ ਜਿਹੜੀ ਤੁਹਾਡੀ ਕ੍ਰਿਟਿਸਿਜ਼ਮ ਵਾਲੀ ਕਿਤਾਬ ਹੈ, ਹੁਣ ਤਾਂ ਤੁਸੀਂ ਅਸੀਂ ਨੂੰ ਪੜ੍ਹਾਂਗੇ, ਲੇਕਿਨ ਸਿਰਫ ਅਸੀਂ ਉਹ ਪੜ੍ਹਾਂਗੇ ਪੇਪਰ ਰਿਕੁਆਇਰਮੈਂਟ ਦੇ ਮੁਤਾਬਿਕ। ਕਦੀ ਜ਼ਰੂਰ ਪੰਜਾਬ ਨੂੰ ਸਮਝਣ ਵਾਸਤੇ ਇਸ ਕ੍ਰਿਟਿਕ ਨੂੰ, ਨੱਕਾਦ ਨੂੰ, ਹੁਸੈਨ ਸ਼ਾਹਿਦ ਨੂੰ ਪੜ੍ਹਨਾ, ਇੱਕ ਕਿਤਾਬ ਹੈ ਪੂਰਨੇ, ਉਹਦੇ 17-18 ਆਰਟੀਕਲ ਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਪੰਜਾਬੀ ਜ਼ਬਾਨ ਦਾ, ਪੰਜਾਬੀ ਲਿਟਰੇਚਰ ਦਾ ਔਰ ਪੰਜਾਬੀਆਂ ਦਾ ਕੀ ਮੁਕਾਮੋ ਮਰਤਬਾ ਹੈ, ਲੇਕਿਨ ਸਾਨੂੰ ਸਾਡਾ ਆਪਣੇ ਬਾਰੇ ਪਤਾ ਹੀ ਨਹੀਂ ਹੈ। ਅਸੀਂ ਤੁਹਾਨੂੰ ਯਾਦ ਹੈ ਨਾ ਕੋਟੇਸ਼ਨ ਸ਼ਾਹ ਹੁਸੈਨ 'ਚ ਅਸੀਂ ਪੜ੍ਹੀ ਸੀ ਕਿ ਹੁਸੈਨ ਦੇ ਤਸੱਵਫ ਦੀ ਇਮਾਰਤ ਚਰਖੇ ਦੇ ਮੁੰਨਿਆਂ ਉੱਤੇ ਖਲੋਤੀ ਹੋਈ, ਉਹ ਵੀ ਇਹਦੀ ਕੋਟੇਸ਼ਨ ਸੀ। ਅਤੇ ਹੀਰ ਵਾਰਸ ਸ਼ਾਹ ਬਾਰੇ ਦੀ ਕੋਟੇਸ਼ਨ ਵੇਖੋ, ਰੱਬ ਨਾ ਕਰੇ ਜੇ ਕਦੀ ਪੰਜਾਬ ਆਪਣੀ ਹਰ ਸ਼ਕਲ ਗਵਾ ਦੇਵੇ, ਯਾਨੀ ਅੱਲਾ ਨਾ ਕਰੇ ਅਗਰ ਕਦੀ ਪੰਜਾਬ ਤਬਾਹ ਬਰਬਾਦ ਹੋ ਜਾਏ ਪਰ ਹੀਰ ਬਚ ਰਵੇ, ਯਾਨੀ ਹੀਰ ਕਿਤਾਬ ਨੁਸਖਾ ਬਚ ਜਾਏ, ਅਤੇ ਹੀਰ ਦੀ ਗੋ ਬਣ ਕੇ, ਇਹ ਗੋ ਬਣਨਾ ਹੁੰਦਾ ਸਹਾਰਾ ਲੈ ਕੇ, ਇਹ ਮਿਸਤਰੀ ਮਜ਼ਦੂਰ ਜਿਸਲੇ ਦੀਵਾਰ ਕੰਸਟਰਕਟ ਕਰ ਰਹੇ ਹੁੰਦੇ ਨੇ ਨਾ, ਅਤੇ ਉਹ ਜਿਹੜੇ ਫੱਟੇ ਔਰ ਹੁੰਦੇ ਨੇ ਜਿਹਦੇ ਜ਼ਰੀਏ ਖੜ੍ਹੇ ਹੋ ਕੇ ਉਹ ਉੱਚੀ ਦੀਵਾਰ ਤੱਕ ਪਹੁੰਚਦੇ ਨੇ, ਉਹਨੂੰ ਗੋ ਕਰਨਾ ਕਹਿੰਦੇ ਨੇ। ਕਹਿੰਦਾ ਹੀਰ ਬਚ ਰਵੇ ਅਤੇ ਹੀਰ ਦੀ ਗੋ ਬਣ ਕੇ, ਯਾਨੀ ਹੀਰ ਦੀ ਮਦਦ ਨਾਲ ਪੰਜਾਬ ਦੀ ਹਰ ਸ਼ਕਲ ਉਸੇ ਰੂਪ ਵਿੱਚ ਉਸਾਰੀ ਜਾ ਸਕਦੀ ਹੈ ਜਿਹੜਾ ਰੂਪ ਪੰਜਾਬ ਦਾ ਅਸਲ ਰੂਪ ਹੈ। ਤੁਸੀਂ ਹੁਣ ਵੇਖ ਲਵੋਗੇ ਹੀਰ ਵਾਰਸਿਆ ਦਾ ਕੀ ਮੁਕਾਮੋ ਮਰਤਬਾ। ਠੀਕ ਹੈ ਜੀ, ਇਹ ਆਰਟੀਕਲ ਮੇਰਾ, ਮੈਂ ਇੱਕ ਆਰਟੀਕਲ ਵੀ ਲਿਖਿਆ ਸੀ 250 ਸਾਲ ਦੇ ਮੌਕੇ 'ਤੇ ਨਾ, ਉਹੀ ਹੈ ਲਿਖਿਆ, ਹੀਰ ਵਾਰਸਿਆ ਦੀ ਤਖਲੀਕ ਨੂੰ ਅੱਜ 2016-17 ਵਿੱਚ, ਹੁਣ ਤਾਂ ਜ਼ਾਹਿਰ 2021 ਆ ਗਿਆ, 254 ਸਾਲ ਹੋ ਗਏ ਨੇ, ਲੇਕਿਨ ਉਸ ਵੇਲੇ 250 ਸਾਲ ਮੁਕੰਮਲ ਹੋਏ ਸੀ, ਫਿਰ ਵੀ ਇਹਦੀ ਮਸ਼ਹੂਰੀ ਔਰ ਸ਼ੋਹਰਤ ਵਿੱਚ ਫਰਕ ਨਹੀਂ ਪਿਆ। ਕੀ ਵਜ੍ਹਾ ਹੈ, ਕਿਉਂ, ਇਸੇ ਹੀ ਕਿਉਂ ਦਾ ਅਸੀਂ ਅੱਜ ਹੈ ਵਾਰਸਿਆ ਵਾਲਾ ਟੌਪਿਕ ਪੜ੍ਹ ਕੇ ਜਵਾਬ ਤਲਾਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਰਸਿਆ ਨੇ ਆਖਰ ਇਹਦੇ ਵਿੱਚ ਕਿਹੜੀ ਫਨਕਾਰੀ ਲਾਈ ਹੈ ਕਿ ਇਸ ਤੋਂ ਬਾਅਦ 250 ਲੋਕ ਹੋਰ ਕਿੱਸਾ ਲਿਖ ਚੁੱਕੇ ਨੇ। ਹੁੰਦਾ ਤਾਂ ਇਹ ਹੈ ਨਾ ਕਿ ਇੱਕ ਬੰਦੇ ਨੇ ਲਿਖਿਆ, ਦੂਆ, ਤ੍ਰੀਆ, ਚੌਥਾ ਅਗਰ ਲਿਖਦੇ, ਪੰਜਵਾਂ ਲਿਖਦੇ, ਸੱਤਵਾਂ ਲਿਖਦੇ, ਤਾਂ ਪਿਛਲਾ ਭੁੱਲ ਭੁਲਾ ਜਾਂਦੇ ਨੇ ਲੋਕ, ਨਵੀਂ ਚੀਜ਼ ਪੜ੍ਹਦੇ ਨੇ, ਨਵੀਂ ਬੁੱਕ ਪੜ੍ਹਦੇ ਨੇ, ਨਵਾਂ ਵਰਜ਼ਨ ਪੜ੍ਹਦੇ ਨੇ ਉਹਦਾ। ਇਸੇ ਤਰ੍ਹਾਂ ਸੇਮ ਇਹਦੇ ਤੋਂ ਪਹਿਲੇ ਵੀ ਮੌਜੂਦ ਸੀ 5-7 ਕਿੱਸੇ, ਇਸ ਤੋਂ ਬਾਅਦ ਹੁਣ ਤੱਕ 100-150 ਕਿੱਸਾ ਮੌਜੂਦ ਹੈ, ਅਤੇ ਕਿਉਂ ਆਖਰ ਵਾਰਸ ਸ਼ਾਹ ਦੀ ਕਿਹੜੀ ਫਨਕਾਰੀ ਸੀ ਜਿਹੜੀ ਉਹਨੇ
इस किस्से विच लाई है। और मजे की गल है वेखो कि 21वीं सदी आ गई है और अज भी तुहानू हीर वारस शाह दे हाफिज मिलणगे, यानी ऐसे लोग मौजूद ने जिन्हां नू पूरी पूरी हीर जबानी याद है। ऐ शोहरत किवें हासिल हुई ऐ पढ़ा गया, पहला पॉइंट ही मैं बनाया है हीर वारस शाह की, बाकी किस्सों में खासीयत लिख लेना है, उचेचता कहते हैं स्पैशियलिटी नू खसूसियत। वारस शाह का किस्सा पढ़ने वाला, वारस शाह हीर का किस्सा लिखने वाला पहला शायर नहीं सी, हुण तक कई शायर है किस्सा लिख चुके ने, पर वारस शाह का अंदाज मुनफरद सी। ठीक है जी, वारस शाह तो पहले ऐसी पढ़िया होनी दमोदर दास दमोदर, अहमद गुजर, चिराग अवान, हाफिज शाह जहान मुकबल, वारस शाह, इन्हां दी मौजूदगी विच वारस शाह दा ही किस्सा क्यों मशहूर होया, वारस शाह हीर विच आखदा है, यानी अपनी हीर बारे, अपनी किताब बारे, अपने किस्से बारे गल करते लिखते हैं। अच्छा जी, एक गल जेहन च रखो, पी एम एस सी एस एस दोनों कितने, यह जरूरी नहीं है कि तुसीं इहदा पूरा पूरा बंद रट्टा ला, रेलीवेंट सॉरी रेलीवेंट लाइनस कोई एक मिसरा दो मिसरे जिहड़े तुहानूं समझ आ जाण उह याद करना, यानी ये तुहानूं इह सहूलत है कि पूरा पूरा पंथ पूरा पूरे शेर रट्टा नहीं लाने पैणगे। मैं तुहानूं बहरहाल सारा समझावांगा, फिर तुसीं अगों अपनी सूझबूझ दे मुताबिक जिहड़ा इहदे विचों सिलैक्ट करो। यारां असानूं आण सवाल कीता, इश्क हीर दा नवां बनाइए जी, यारां ने दोस्तां ने आके फरमाइश कीती, क्वेश्चन कीता, सवाल कीता, फरमाइश कीती, इश्क हीर दा नवां बनाइए जी, हीर रांझे दा इश्क नवें नवां बनाओ। की मतलब है इस गल दा कि पुराना जिहड़ा किस्से सी, चार शायरां दे पुराने किस्से या मे बी इस तो भी ज़्यादा हो, वो पढ़ पढ़ के सुन सुन के सुना सुना के लोग अक गए। अच्छा जी, पढ़ना सुनना क्यों सी, अज तो 250 साल पहले लोगों को एंटरटेनमेंट वास्ते कोई फैसिलिटी नहीं सी है, कोई 70-80 साल पहले रेडियो आया और पहले एंटरटेनमेंट सी, देखो 50-60 साल 55 साल पहले 1964 च लाहौर विच पाकिस्तान च टैलीविजन आया सी, यह एंटरटेनमेंट सी। 250 साल पहले तो लोगों कोई करन वास्ते काम काज नहीं सी, फुरसत दिन बहुत लंबा हुंदा सी। तुसी अपना बचपन अगर याद करो ना, जिसले तुसी दूसरी पहली चौथी पढ़ते होवोगे और अज नाल कंपैरिजन करो तो वक्त इस तरह लगता है जिस तरह बिल्कुल बेबरकती आ गई, यानी जिस जिस तरह टैक्नोलॉजी, जिस जिस तरह साढ़े को नवे नवे मोड आते जा रहे हैं, एंटरटेनमेंट के जिमें जिमें साढ़े को जराए आते जा रहे हैं, वक्त भी उस ही तेजी का गुजरते हैं। सो उस वेले लोग सिर्फ यो ही किस्से पढ़ते होंगे सी, दोपहर वेले दिन मतलब बिजली कोई नहीं सी होंगी, घर में नहीं सी बहते, बाहर निकल आए बोर्डा थले दरख्तों थले बह गए कम शम नबेड़ के, विचों कोई एक बंदा सुनाना शुरू कर दिता बाकी सुनते रहते, रातों भी इस तरह ही पूरी पूरी रात दास्ताना सुनते रहना, ढोले माइए गाते सुनाते रहना। सो लोग कहते हैं कि असी आ पुराने किस्से पढ़ पढ़ के रज गए हैं, तंग आ गए, एक ही किताब रोज़ पढ़ना बंदा अक जाता है, थक जाता है। इस प्रेम की जोक का सब किस्सा, प्रेम कहते हैं लव लव स्टोरी, जोक कहते हैं झोंपड़ी नू, जिहड़ी झोंपड़ियां होंदियां ना खैमे खाना बदोशां दियां झोंपड़ियां, प्रेम दी जोक दा मतलब इहदा मतलब है लव स्टोरी सब किस्सा। कहिंदा ऐ सारी लव स्टोरी, ऐ सारी कहानी जीभ सोहणी नाल सुणाईए जी, जीभ कहिंदे ने जबान नूं, खूबसूरत जबान नाल सुणाओ, यानी की मकसद है कहण दा, जो पुराने किस्सों तो बोर हो चुके सी और उन्होंने पता है कि वारस शाह जो कुछ कह रहा है लिख रहा है बहुत खूबसूरत होंदा है, सो उन्होंने फरमाइश की कि तुसी हीर रांझे का किस्सा भी अपने अंदाज विच अपनी खूबसूरत जबान नाल सोहनी जबान नाल सुनाओ बयान करो, ना लजब बहार दे शेर करके, कहिंदा अजीबो गरीब पुर बहार किस्म के शेर लिखो, नवे शेर लिखो, मौसम बहार होंदा ना खिजां होंदा, खिजां बिल्कुल मायूसी और बिल्कुल पतझड़ का मौसम और बिल्कुल जोड़ा है ना मतलब कोई वो एक्टिविटीज नहीं होंगे, जिमें ही मौसम बहार आता है तो एक्टिविटीज शुरू हो जाए, ने हर पास हरियाली हर पास एक गहमा गहमी का समा हों, अजीब किस्म के नवे किस्म के ताज़ा फ्रैश बहार के मौसम जैसे शेर लिखो, रांझे हीर का मेल मिलाइए जी, जिदे हीर और रांझे की दास्तान बयान करो, मेल मिलाना होंगे
ਉਹਨਾਂ ਦੀ ਲਵ ਸਟੋਰੀ ਬਿਆਨ ਕਰ ਯਾਰਾਂ ਨਾਲ ਮਜਾਲਸਾਂ ਵਿੱਚ ਬਹਿ ਕੇ। ਅੱਛਾ ਜੀ, ਉਹਨੇ ਦੱਸ ਵੀ ਦਿੱਤਾ ਆਪੇ ਮਜਾਲਸਾਂ, ਮਜਲਿਸ ਨੂੰ ਕਹਿੰਦੇ ਨੇ, ਗੈਦਰਿੰਗ ਨੂੰ ਕਹਿੰਦੇ ਨੇ, ਇਕੱਠ ਨੂੰ ਕਹਿੰਦੇ ਨੇ, ਤਾਂ ਕਿ ਅਸੀਂ ਇਕੱਠਾਂ ਵਿੱਚ ਬਹਿ ਕੇ, ਮਹਿਫਲਾਂ ਵਿੱਚ ਬਹਿ ਕੇ, ਮਜਲਿਸਾਂ ਵਿੱਚ ਬਹਿ ਕੇ ਮਜ਼ਾ ਹੀਰ ਦੇ ਇਸ਼ਕ ਦਾ ਪਾਈਏ ਜੀ, ਹੀਰ ਦੇ ਇਸ਼ਕ ਦਾ ਮਜ਼ਾ ਲੈ ਸਕੀਏ। ਠੀਕ ਹੈ ਜੀ, ਵਾਰਸ ਸ਼ਾਹ ਵੀ ਹੁਣ ਯਾਰਾਂ ਦਾ ਯਾਰ ਸੀ, ਉਹਨੇ ਯਾਰਾਂ ਦੋਸਤਾਂ ਦੀ ਫਰਮਾਇਸ਼ 'ਤੇ ਫੌਰਨ ਹੀਰ ਦਾ ਕਿੱਸਾ ਲਿਖਣ ਦੀ ਹਾਮੀ ਦੇ ਭਰ ਲਈ। ਬਿਲਾਸ਼ੁਬਾ ਵਾਰਸ ਸ਼ਾਹ ਫਨੇ ਸ਼ਾਇਰੀ ਵਿੱਚ ਗੈਰ ਮਾਮੂਲੀ ਸ਼ੋਹਰਤ ਰੱਖਦਾ ਹੋਵੇਗਾ, ਤਾਂ ਹੀ ਤੇ ਲੋਕ ਦੋਸਤ ਉਹਦੇ ਕੋਲ ਆਏ ਸੀ ਕਿੱਸੇ ਦੀ ਫਰਮਾਇਸ਼ ਕਰਨ। ਵਾਰਸ ਸ਼ਾਹ ਨੇ ਕਿੱਸਾ ਲਿਖ ਕੇ ਨਾ ਸਿਰਫ ਹੀਰ ਦਾ ਕਿੱਸਾ ਹੀਰ ਨੂੰ ਅਨਮੁੱਲਾ ਸ਼ਾਹਕਾਰ ਬਣਾ ਦਿੱਤਾ, ਸਗੋਂ ਆਪ ਵੀ ਇਹਦੀ ਬਦੌਲਤ ਰਹਿੰਦੀ ਦੁਨੀਆ ਤੱਕ। ਯਾਨੀ ਤੁਸੀਂ ਵੇਖ ਲਵੋ, 250 ਸਾਲ 255 ਸਾਲ ਕਿੱਸਾ ਲਿਖਿਆ ਗੁਜ਼ਰ ਚੁੱਕੇ ਨੇ, ਹਾਲੇ ਤੱਕ ਵੀ ਕਿੱਸਾ ਜਿਉਂਦਾ ਜਾਗਦਾ ਔਰ ਇਨਸ਼ਾਅੱਲਾ ਹਮੇਸ਼ਾ ਰਹੇਗਾ, ਜੋ ਤੱਕ ਪੰਜਾਬੀ ਜ਼ਬਾਨ ਜ਼ਿੰਦਾ ਹੈ ਔਰ ਹਮੇਸ਼ਾ ਰਹੇਗੀ। ਇਹ ਕਿੱਸਾ ਵੀ ਅਮਰ ਰਹੇਗਾ ਔਰ ਵਾਰਸ ਸ਼ਾਹ ਵੀ ਅਮਰ ਰਹੇਗਾ। ਵਾਰਸ ਸ਼ਾਹ ਨੇ ਲੱਖ ਵਾਰੀ ਸੋਚ ਕੇ ਇਸ ਔਖੇ ਕੰਮ ਨੂੰ ਹੱਥ ਪਾਇਆ ਹੋਏਗਾ। ਵੇਖੋ ਜੀ, ਜਿੰਨਾ ਵੀ ਵੱਡਾ ਮਰਜ਼ੀ ਪੋਇਟ ਹੋਏ, ਜਿਸਲੇ ਪਿੱਛੇ 5 ਵੱਡੇ ਸ਼ਾਇਰ ਚਾਰ ਤੇ ਸਾਨੂੰ ਦਸਤਿਆਬ ਨੇ ਨਾ, ਅੱਜ 250 ਸਾਲ ਤੋਂ ਬਾਅਦ ਪਤਾ ਨਹੀਂ ਹੋਰ 20 ਸ਼ਾਇਰਾਂ ਨੇ ਉਸ ਵੇਲੇ ਇਹ ਕਿੱਸਾ ਲਿਖਿਆ ਹੋਏਗਾ। ਵਾਰਸ ਸ਼ਾਹ ਵਾਸਤੇ ਇੱਕ ਵੱਡਾ ਚੈਲੰਜ ਸੀ ਕਿ ਉਹ ਕਿਸ ਤਰ੍ਹਾਂ ਇਸ ਮੁਸ਼ਕਲ ਕੰਮ ਨੂੰ ਅੰਜਾਮ ਦੇਵੇ, ਕਿਉਂ ਜੋ ਉਹਦੇ ਪਿੱਛੇ ਹੀਰ ਦਾ ਕਿੱਸਾ ਲਿਖਣ ਵਾਲੇ 4 ਵੱਡੇ ਸ਼ਾਇਰ ਮੌਜੂਦ ਸੀ। ਉਹਨੇ ਫਰਾਦ ਵਾਂਗੂ, ਮੈਂ ਕੱਲ੍ਹ ਸੋਹਣੀ ਮਹੀਵਾਲਾ ਲਈ ਤੁਹਾਨੂੰ ਸੁਣਾਈ ਸੀ ਨਾ ਦਾਸਤਾਨ, ਸ਼ੀਰੀ ਫਰਾਦ ਵਾਲਾ ਕਿੱਸਾ ਵੀ ਇਰਾਨ ਦੀ ਦਾਸਤਾਨ ਹੈ, ਲਵ ਸਟੋਰੀ ਹੈ। ਫਰਾਦ ਨੂੰ ਅਸਾਈਨਮੈਂਟ ਦਿੱਤੀ ਗਈ ਸੀ, ਉਹਦੀ ਮੰਗੇਤਰ ਸ਼ੀਰੀ ਉਹਦੀ ਮੰਗਣੀ ਹੋਈ ਸੀ, ਲੇਕਿਨ ਉਹਨੇ ਪਸੰਦ ਕਰ ਦਿਆ ਫਰਾਦ ਨੂੰ। ਉਹਨਾਂ ਕਿਹਾ, ਔਰ ਉਹ ਸ਼ਹਿਜ਼ਾਦੇ ਨਾਲ ਬਾਦਸ਼ਾਹ ਦੇ ਬੇਟੇ ਨਾਲ ਮੰਗੀ ਹੋਈ ਸੀ, ਉਹਨਾਂ ਕਿਹਾ ਜੀ ਇਹ ਤੇ ਹੋ ਨਹੀਂ ਸਕਦਾ। ਹਾਂ, ਇੱਕ ਸੂਰਤ ਹੈ, ਅਗਰ ਫਰਾਦ ਇਹ ਕੰਮ ਅੰਜਾਮ ਦੇ ਦੇ ਤੇ ਫਿਰ ਅਸੀਂ ਸ਼ੀਰੀ ਨੂੰ ਉਹਦੇ ਨਾਲ ਰੁਖਸਤ ਕਰ ਦਾਂਗੇ। ਤਾਂ ਉਹ ਕੀ ਸੀ ਅਸਾਈਨਮੈਂਟ, ਉਹ ਪੂਰਾ ਪਹਾੜ ਖੋਦ ਕੇ ਉਹਦੇ ਵਿੱਚੋਂ ਦੁੱਧ ਦੀ ਨਹਿਰ ਬਹਾਣੀ ਸੀ, ਜਿਹੜੀ ਬਾਦਸ਼ਾਹ ਦੇ ਦਰਬਾਰ ਤੱਕ ਜਾਣੀ ਸੀ। ਇਹ ਇੰਪੋਸੀਬਲ ਟਾਸਕ ਹੈ, ਨਾਮੁਮਕਿਨ ਹੈ, ਇਕੱਲਾ ਬੰਦਾ ਕਦੇ ਵੀ ਪਹਾੜ ਨਹੀਂ ਤੋੜ ਸਕਦਾ। ਹੁਣ ਫਰਾਦ ਨੂੰ ਜਿਸਲੇ ਇੰਨਾ ਵੱਡਾ ਚੈਲੰਜ ਮਿਲ ਗਿਆ ਸੀ, ਤਾਂ ਉਹਨੇ ਲੱਖ ਵਾਰੀ ਸੋਚਿਆ ਹੋਏਗਾ ਕਿ ਮੈਂ ਕਰਾਂ ਜਾਂ ਨਾ ਕਰਾਂ। ਉਹਨੇ ਫਰਾਦ ਵਾਂਗੂ, ਵਾਰਸ ਸ਼ਾਹ ਨੇ ਵੀ ਇਸੇ ਤਰ੍ਹਾਂ ਹੀ ਫਰਾਦ ਤਰ੍ਹਾਂ ਕਈ ਤਦਬੀਰਾਂ ਕਰਕੇ ਨਾ ਸਿਰਫ ਨਵੇਂ ਗੁਲਾਬ ਦੇ ਫੁੱਲ ਵਰਗਾ ਸਜਰਾ ਕਿੱਸਾ ਤਖਲੀਕ ਕੀਤਾ, ਸਗੋਂ ਫੁੱਲ ਦਾ ਇਤਰ ਨਿਚੋੜ ਕੇ ਉਹਨੂੰ ਆਉਣ ਵਾਲੇ ਸਮਿਆਂ ਲਈ ਮਹਿਫੂਜ਼ ਵੀ ਕਰ ਛੱਡਿਆ। ਸ਼ਾਇਰੀ ਵੇਖੋ, ਹੁਕਮ ਮੰਨ ਕੇ ਸਜਣਾ ਪਿਆਰਿਆਂ ਦਾ, ਆਪਣੇ ਪਿਆਰੇ ਦੋਸਤਾਂ ਦਾ ਹੁਕਮ ਮੰਨ ਕੇ ਕਿੱਸਾ ਜਬ ਬਹਾਰ ਦਾ ਜੋੜਿਆ। ਕਹਿੰਦਾ ਮੈਂ ਬੜਾ ਨਵਾਂ ਤਾਜ਼ਾ ਕਿੱਸਾ ਕੰਪਾਇਲ ਕੀਤਾ ਹੈ, ਜੋੜਨਾ ਹੁੰਦਾ ਮੁਰੱਤਬ ਕਰਨਾ, ਕੰਪਾਇਲ ਕਰਨਾ, ਲਿਖਣਾ, ਫਿਕਰਾਂ ਜੋੜ ਕੇ ਖੂਬ ਦਰੁਸਤ ਕੀਤਾ। ਕਹਿੰਦਾ ਇੱਕ ਇੱਕ ਫਿਕਰਾ, ਇੱਕ ਇੱਕ ਲਾਈਨ, ਇੱਕ ਇੱਕ ਮਿਸਰਾ ਜੋੜ ਕੇ ਬਾਰ ਬਾਰ ਉਹਨੂੰ ਨਜ਼ਰੇਸਾਨੀ ਕਰਕੇ ਦਰੁਸਤ ਕੀਤਾ, ਨਵਾਂ ਫੁੱਲ ਗੁਲਾਬ ਦਾ ਤੋੜਿਆ। ਤੇ ਬਿਲਕੁਲ ਇਸ ਤਰ੍ਹਾਂ ਇਹਦੀ ਹੈਸੀਅਤ ਹੈ ਜਿਵੇਂ ਗੁਲਾਬ ਦਾ ਤਾਜ਼ਾ ਫੁੱਲ ਹੁੰਦਾ। ਲੇਕਿਨ ਹੁਣ ਇਸ਼ੂ ਇਹ ਹੈ ਕਿ ਫੁੱਲ ਦੀ ਲਾਈਫ ਤੇ ਹੁੰਦੀ ਹੈ ਇੱਕ ਦਿਨ ਦੋ ਦਿਨ, ਸਿਰਫ ਇੱਕ ਦਿਨ ਪੌਦੇ ਨਾਲ ਟੁੱਟ ਜਾਏ ਜਾਂ ਪੌਦੇ ਨਾਲ ਲੱਗਾ ਰਹੇ, ਇੱਕ ਦਿਨ ਤੋਂ ਬਾਅਦ ਉਹ ਮੁਰਝਾ ਜਾਏਗਾ, ਉਹਦੀ ਉਹ ਨਹੀਂ ਰਹੇਗੀ। ਬਹੁਤ ਜੀਓ ਦੇ ਵਿੱਚ ਤਦਬੀਰ ਕਰਕੇ, ਜੀਓ ਦਿਲ, ਤਦਬੀਰ ਸੋਚ, ਯਾਨੀ ਦਿਲ ਵਿੱਚ 100 ਵਾਰੀ ਸੋਚ ਕੇ, ਸੋਚਾਂ ਸੋਚ ਕੇ ਫਰਹਾਦ ਪਹਾੜ ਨੂੰ ਤੋੜਿਆ। ਜਿਸ ਤਰ੍ਹਾਂ ਫਰਹਾਦ ਨੇ ਪਹਾੜ ਤੋੜਨ ਦੀ ਹਾਮੀ ਭਰੀ ਸੀ, ਵਾਰਸ ਸ਼ਾਹ ਨੇ ਵੀ ਉਸ ਤਰ੍ਹਾਂ 100 ਵਾਰੀ ਦਿਲ ਵਿੱਚ ਸੋਚਾਂ ਸੋਚ ਕੇ ਇਹ ਮੁਸ਼ਕਲ ਕੰਮ ਕਰਨ ਦੀ ਹਾਮੀ ਭਰੀ। ਸਭਾ ਸਭ ਵੀਣ ਕੇ, ਵੀਣਨਾ ਹੁੰਦਾ ਹੈ ਕੈਟਾਗਰਾਈਜ਼ ਕਰਨਾ, ਧਨੀਆ ਮੇਥੀ ਪਾਲਕ ਵਗੈਰਾ। ਇੱਕ ਮਿੰਟ ਜੀ ਜ਼ਰਾ ਸੁਣ ਲਓ, ਪਹਿਲੇ ਫਿਰ ਮੈਂ ਸਵਾਲ ਲੈਣਾ। ਸਭ ਕੁਝ ਵੀਣਨਾ ਹੁੰਦਾ ਹੈ, ਜਿਵੇਂ ਮੇਥੀ ਜਾਂ ਪਾਲਕ ਜਾਂ ਧਨੀਆ ਸਾਫ ਸਾਫ ਚੁਣ ਲੈਣਾ, ਅਲੱਗ ਕਰ ਲੈਣਾ ਔਰ ਖਰਾਬ ਖਰਾਬ ਸੁੱਟ ਦੇਣਾ। ਸਭਾ ਵੀਣ ਕੇ ਜ਼ੇਬ ਬਣਾ ਦਿੱਤਾ, ਸਭ ਕੁਝ ਵੀਣ ਕੇ, ਜ਼ੇਬ ਕਹਿੰਦੇ ਨੇ ਖੂਬਸੂਰਤੀ ਨਾਲ, ਖੂਬਸੂਰਤੀ ਨਾਲ ਬੜੇ ਅੱਛੇ ਅੰਦਾਜ਼ ਨਾਲ, ਅੱਛਾ ਅੱਛਾ ਸਾਫ ਸਾਫ ਚੀਜ਼ਾਂ ਵੀਣ ਕੇ ਜਿਹਾ ਇਤਰ ਗੁਲਾਬ ਨਿਚੋੜਿਆ। ਮਕਸਦ ਕੀ ਹੈ ਕਹਿਣ ਦਾ, ਕਿ ਜੋ ਕੁਝ ਉਹਨੇ ਲਿਖਿਆ ਸੀ ਕਿੱਸੇ ਵਿੱਚ, ਉਹਨੂੰ ਸਾਰੇ ਨੂੰ ਕਈ ਕਈ ਵਾਰੀ ਨਜ਼ਰੇਸਾਨੀ ਕਰਕੇ ਉਹਦੇ ਵਿੱਚੋਂ ਅੱਛਾ ਅੱਛਾ ਔਰ ਸਲੈਕਟਿਵ ਪਾਰਟ ਜਿਹੜਾ ਸੀ ਉਹਦਾ, ਬਿਲਕੁਲ ਇੰਝ ਸਮਝ ਲਓ ਜਿਵੇਂ ਗੁਲਾਬ ਦੇ ਫੁੱਲ ਕਿੰਨੇ ਤਰ੍ਹਾਂ, ਇੱਕ ਮਣ ਫੁੱਲ ਹੋਣ, 2 ਮਣ, 10 ਮਣ ਫੁੱਲ ਹੋਣ, ਰਹਿ ਨਹੀਂ ਸਕਦੇ, ਸਟੋਰ ਕਰਨਾ ਮੁਸ਼ਕਲ ਹੈ, ਲੇਕਿਨ ਉਹਨੂੰ ਹੀ ਪ੍ਰੀਜ਼ਰਵ ਕਰਨ ਵਾਸਤੇ ਕਈ ਤਰੀਕੇ ਨੇ।
ਪ੍ਰੀਜ਼ਰਵੇਸ਼ਨ ਦੇ ਕੀ ਤਰੀਕੇ ਨੇ, ਉਹਦਾ ਇੱਤਰ ਕੱਢ ਲਵੋ, ਇੱਤਰ ਗੁਲਾਬ ਮਹਿਫੂਜ਼ ਹੋ ਜਾਏਗਾ, ਉਹਦਾ ਅਰਕ ਕੱਢ ਲਓ, ਅਰਕ ਗੁਲਾਬ ਮਹਿਫੂਜ਼ ਹੋ ਜਾਏਗਾ। ਸੋ ਕਹਿੰਦਾ ਹੈ ਕਿ ਵਾਰਸ ਸ਼ਾਹ ਨੇ ਵੀ ਇਸੇ ਤਰ੍ਹਾਂ ਕੀਤਾ, ਜੋ ਕੁਝ ਉਹਨੂੰ ਲਿਖਿਆ ਸੀ ਉਹਨੂੰ ਉਹਦਾ ਇੱਤਰ ਕੱਢ ਕੇ, ਯਾਨੀ ਉਹਦਾ ਅਰਕ ਕੱਢ ਕੇ, ਯਾਨੀ ਉਹਦਾ ਅਸਲ ਜਿਹੜਾ ਥੀਮ ਕੱਢ ਕੇ, ਯਾਨੀ ਬਾਰ ਬਾਰ ਨਜ਼ਰੇਸਾਨੀ ਕਰਨ ਤੋਂ ਬਾਅਦ ਉਹਨੂੰ ਪਿਓਰੀਫਾਈ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਜੀ ਹੁਣ ਪੁੱਛੋ सर, ये जो तीसरा मिसरा है ना, बहुत जियो सर, यहाँ पे आपने कहा है कि बहुत जियो दिल विच तदबीर करके जी। सर ये यहाँ पे जियो दिल नु कहंदे ने ना, जी जेदे वास्ते चित लफ्ज़ दे पिछे यूज होया, मिट्टी पई है तोलवी कोई ना होसी मित, ओ जेड़ा शेर है ना, एत ना लाई चित, एथे दिल ना लाई चित, भी इनू कहंदे ने, जी भी कहंदे ने, दिल भी कहंदे ने, हिरदा भी कहंदे ने, हिजड़ा भी कहंदे ने, हिजालिए भी कहंदे ने, हार्ट भी कहंदे ने, किन्ने लफ्ज़ ने, सारयां दा मतलब है दिल। अच्छा जी, वारस शाह नूं अपने किस्से उत्ते किस कदर मान सी, यानी किन्ना ट्रस्ट सी वारस शाह नूं अपने आप उत्ते, आ पढ़ लेना बड़ा अच्छा है, लेकिन हुण सारा वारस शाह नूं अपने लिखे किस्से ते मान सी, क्योंकि उन्हें किस्सा ही नहीं लिखिया सगों पूरे पंजाब दी तारीख नूं किस्से दे उले बयान कीता सी। मकसद है कि उन्हों इस गल का तो खास तौर पर पता सी, ट्रस्ट सी अपने आप से कि मैं एक नवी शायद दे विच दे ही दित्ती है, कि मैं खाली लव स्टोरी दे बयान नहीं कीती, मैं उहदे विच पूरे पंजाब की हिस्टरी दस दित्ती है, तो उन्हों पता सी कि नवी शायद है। और तुहानू पता वे कि जिहड़ी हिस्टरी हुंदी है वह भावें लोगों का इंट्रस्ट नहीं हुंदा, लेकिन एक अथेंटिक डाकूमेंट हुंदा है। तारीखां जिहड़ियां पुरानियां ने इस्लाम दीआं, जिन्नियां भी तुसीं वेख लो, तारीख फरिश्ता है, दूसरी तीसरी ਇੰਡੋ ਪਾਕ ਦੀ ਹਿਸਟਰੀ, ਕੋਈ ਵੀ ਹਿਸਟਰੀ ਅਹਿਮੀਅਤ ਦੀ ਹਾਮਿਲ ਹੁੰਦੀ ਹੈ। ਸੋ ਵਾਰਸਿਆਂ ਨੂੰ ਇਹ ਤਾਂ ਪਤਾ ਸੀ ਕਿ ਮੈਂ ਕਿਸੇ ਨੂੰ ਇੰਤਹਾਈ ਅਹਿਮੀਅਤ ਦਾ ਹਾਮਿਲ ਬਣਾ ਦਿੱਤਾ ਹੈ, ਕਿਵੇਂ, ਪੂਰੇ ਪੰਜਾਬ ਦੀ ਹਿਸਟਰੀ ਬਿਆਨ ਕਰਕੇ। ਇਸ ਕਿੱਸੇ ਦਾ ਇੰਤਖਾਬ ਵਾਰਸਿਆਂ ਨੇ ਲੋਕਾਂ ਦੀ ਦਿਲਚਸਪੀ ਅਤੇ ਅਵਾਮੀ ਮਕਬੂਲੀਅਤ ਭਾਰੋਂ ਕੀਤਾ ਸੀ। ਅੱਛਾ ਹੁਣ ਵਾਰਸਿਆਂ ਦੇ ਕਮਾਲ ਵੇਖੋ, ਵਾਰਸਿਆਂ ਦੀ ਫਨਕਾਰੀ ਇਹ ਵੇ ਕਿ ਹੀਰ ਕਿ ਅਗਰ ਉਹ ਹਿਸਟਰੀ ਆਫ ਦੀ ਪੰਜਾਬ ਜਾਂ ਐਨਸਾਈਕਲੋਪੀਡੀਆ ਆਫ ਦੀ ਪੰਜਾਬ ਲਿਖਦਾ ਤਾਂ ਅਨਪੜ੍ਹ ਲੋਕ ਸੀ, ਕਿਸੇ ਨਹੀਂ ਸੀ ਪੜ੍ਹਨਾ। ਚਲੋ ਜੀ, ਪੰਜਾਬੀ 'ਚ ਵੀ ਲਿਖ ਦਿੰਦਾ ਅਤੇ ਕਿਸੇ ਨੇ ਨਹੀਂ ਸੀ ਪੜ੍ਹਨਾ, ਕਿਉਂਕਿ ਇੰਟਰਸਟ ਨਹੀਂ ਹੁੰਦਾ ਲੋਕਾਂ ਦਾ, ਹਿਸਟਰੀ ਪੜ੍ਹਨ 'ਚ ਕਿਸੇ ਦਾ ਇੰਟਰਸਟ ਨਹੀਂ ਹੁੰਦਾ, ਮੈਨੂੰ ਆਪ ਇੰਟਰਸਟ ਨਹੀਂ ਹੈ। ਵਾਰਸ ਸ਼ਾਹ ਨੇ ਇਹ ਕਮਾਲ ਕੀਤਾ ਕਿ ਉਹਨੇ ਉਹ ਕਿੱਸਾ ਜਿਹੜੇ ਲੋਕਾਂ ਨੇ ਜ਼ਬਾਨੀ ਰੱਟ ਲੈਣਾ ਸੀ, ਜਿਹਨੂੰ ਲੋਕਾਂ ਨੇ ਜ਼ਬਾਨੀ ਯਾਦ ਕਰ ਲੈਣਾ ਸੀ, ਉਸ ਕਿੱਸੇ ਦੇ ਜ਼ਰੀਏ ਹੀ ਉਹਨੇ ਪੂਰੀ ਹਿਸਟਰੀ ਆਫ ਦੀ ਪੰਜਾਬ ਲੋਕਾਂ ਨੂੰ ਰੱਟਾ ਲਵਾ ਦਿੱਤੀ, ਜ਼ਬਾਨੀ ਯਾਦ ਕਰਾ ਦਿੱਤੀ। ਇਹ ਵਾਰਸ ਸ਼ਾਹ ਦੀ ਫਨਕਾਰੀ ਜੇ, ਯਾਨੀ ਲਵ ਸਟੋਰੀ ਦੀ ਸੂਰਤ ਵਿੱਚ, ਲਵ ਸਟੋਰੀ ਦੇ ਓਹਲੇ ਵਿੱਚ, ਲਵ ਸਟੋਰੀ ਦੇ ਪਰਦੇ ਵਿੱਚ ਵਾਰਸ ਸ਼ਾਹ ਨੇ ਪੂਰੀ ਤਾਰੀਖ ਦੀ ਕਿਤਾਬ ਲਿਖਤਾ। ਵਾਰਸ ਸ਼ਾਹ ਜੇ ਕੋਈ ਤਾਰੀਖ ਦੀ ਕਿਤਾਬ ਲਿਖਦਾ ਤਾਂ ਯਕੀਨਨ ਅੱਜ ਤੱਕ ਗੁਮਨਾਮੀ ਅਤੇ ਹਨੇਰਿਆਂ ਵਿੱਚ ਗਵਾਚ ਗਈ ਹੁੰਦੀ। ਉਹਨੇ ਆਪਣਾ ਫਨ ਪਾਰਾ ਨਕਾਦਾ ਮੂਹਰੇ, ਮੂਹਰੇ ਕਹਿੰਦੇ ਨੇ ਸਾਹਮਣੇ, ਬੜੇ ਫਖਰ ਨਾਲ ਪੇਸ਼ ਕੀਤਾ। ਜੀ ਵੇਖੋ ਜ਼ਰਾ, ਇਹ ਬੜੀ ਗੱਲ ਹੁੰਦੀ ਹੈ, ਯਾਨੀ ਤੁਸੀਂ ਉਸ ਸੂਰਤ 'ਚ ਹੀ ਕਹਿ ਸਕਦੇ ਹੋ, ਇੰਨਾ ਵੱਜ ਗੱਜ ਕੇ, ਇਸ ਲਈ ਤੁਹਾਨੂੰ ਆਪਣੇ ਆਪ ਉੱਤੇ ਪੂਰਾ ਟਰਸਟ ਹੋਏ ਕਿ ਤੁਸੀਂ ਕੋਈ ਮੁਨਫਰਦ ਕੰਮ ਕੀਤਾ ਹੈ। ਪਰਖ ਸ਼ੇਰ ਦੀ ਆਪ ਕਰ ਲੈਣ ਸ਼ਾਇਰ, ਘੋੜਾ ਫੇਰਿਆ ਵਿੱਚ ਨਖਾਸ ਦੇ ਮੈਂ, ਕਹਿੰਦਾ ਮੈਂ ਜੋ ਲਿਖਿਆ ਹੈ ਨਾ, ਪਰਖ ਵਾਸਤੇ, ਕ੍ਰਿਟੀਸਿਜ਼ਮ ਵਾਸਤੇ, ਤਨਕੀਦ ਵਾਸਤੇ, ਪੜਚੋਲ ਵਾਸਤੇ ਸ਼ਾਇਰਾਂ ਦੇ ਸਾਹਮਣੇ ਪੇਸ਼ ਕਰ ਰਿਹਾ। ਘੋੜਾ ਫੇਰਨਾ, ਨਖਾਸ ਕਹਿੰਦੇ ਨੇ ਉਸ ਮੰਡੀ ਨੂੰ ਜਿਹਦੇ ਵਿੱਚ ਬਾਰ ਬਰਦਾਰੀ ਵਾਲੇ ਜਾਨਵਰ ਵਿਕਦੇ ਨੇ, ਜਿਹਦੇ 'ਚ ਘੋੜੇ, ਖੋਤੇ, ਗਧੇ, ਖੱਚਰ ਵਗੈਰਾ ਵਿਕਦੇ ਨੇ, ਜਿਹਨਾਂ ਉੱਤੇ ਲੋਕ ਵਜ਼ਨ ਲੱਗਦੇ ਨੇ। ਅੱਛਾ ਜੀ, ਹੁਣ ਤੁਸੀਂ ਜਿਸ ਵੇਲੇ ਘੋੜਾ ਲੈਣ ਵਾਸਤੇ ਜਾਓਗੇ ਤਾਂ ਘੋੜਾ ਜ਼ਾਹਿਰ ਹੈ ਬਾਰ ਬਰਦਾਰੀ ਵਾਸਤੇ ਇਸਤੇਮਾਲ ਹੁੰਦਾ ਹੈ, ਅਤੇ ਉਹ ਫੇਰ ਟੋਰ ਕੇ ਵਿਖਾਉਂਦੇ ਨੇ, ਚਲਾ ਕੇ ਵਿਖਾਉਂਦੇ, ਈਵਨ ਰੱਸੀ ਤੁਹਾਡੇ ਹੱਥ 'ਚ ਫੜਾ ਦੇਣਗੇ, ਕਹਿ ਲਓ ਜੀ ਇਹਨੂੰ ਟੋਰ ਫੇਰ ਕੇ ਵੇਖੋ, ਬਿਲਕੁਲ ਬਗੈਰ ਨੁਕਸ ਤੋਂ ਪਾਕ, ਬੇਐਬ। ਤੁਸੀਂ ਮਿਸਾਲ ਦੇ ਤੌਰ 'ਤੇ ਜਿਵੇਂ ਕੁਰਬਾਨੀ ਦਾ ਜਾਨਵਰ ਲੈਣ ਜਾਂਦੇ ਹੋ ਤਾਂ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਰੱਸੀ ਫੜਾ ਦੇਣਗੇ, ਐਲੋ ਜੀ ਆ ਟੋਰ ਫੇਰ ਕੇ ਵੇਖੋ, ਸਾਫ਼ ਸੁਥਰਾ ਜਾਨਵਰ ਹੈ, ਫਿਰ ਬਾਅਦ 'ਚ ਰੇਟ ਦੱਸਦੇ ਨੇ, ਠੀਕ ਹੈ ਜੀ। ਵਾਰਸ ਸ਼ਾਹ ਕਹਿੰਦਾ ਹੈ ਕਿ ਮੈਂ ਆਪਣਾ ਕਿੱਸਾ ਬੜੇ ਇਤਮਾਦ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ ਕਿ ਇਹਨੂੰ ਹੁਣ ਪਰਖ ਲਵੋ, ਯਾਨੀ ਇਹਦੇ 'ਚ ਅਗਰ ਕੋਈ ਨੁਕਸ ਹੈ ਵੇ ਤਾਂ ਉਹ ਮੈਨੂੰ ਦੱਸੋ। ਪੜ੍ਹਨ ਗੱਭਰੂ ਦੇਸ ਵਿੱਚ ਖੁਸ਼ੀ ਹੋ ਕੇ, ਗੱਭਰੂ ਨੌਜਵਾਨ, ਦੇਸ ਦੇ ਨੌਜਵਾਨ ਖੁਸ਼ੀ ਹੋ ਕੇ, ਖੁਸ਼ ਹੋ ਕੇ ਪੜ੍ਹਨ ਫੁੱਲ ਬੀਜਿਆ ਵਾਸਤੇ ਬਾਸਦੇ ਨੇ, ਮੈਂ ਇਹ ਫੁੱਲ ਖੁਸ਼ਬੂ ਵਾਸਤੇ, ਬਾਸ ਖੁਸ਼ਬੂ, ਬੀਜਿਆ ਹੈ, ਉਗਾਇਆ। ਵਾਰਸ ਸ਼ਾਹ ਨੇ ਆਪਣੇ ਆਪ
आप अपनी शायरी नूं पुर मगज शायरी, पुर मगज कहिंदे ने जिहदे बहुत सारे मीनिंग्स होण, ते वारस शाह दी शायरी दे भी बड़े सारे मीनिंग्स ने। बज़ाहिर पढ़न नाल ते लव स्टोरी है, जिहड़े आम लोग पढ़नगे ਉਹ ਸਿਰਫ ਲਵ ਸਟੋਰੀ ਹੈ, ਜਿਹੜੇ ਪੜ੍ਹੇ ਲਿਖੇ ਆਲਮ ਫਾਜ਼ਲ ਲੋਕ ਪੜ੍ਹਨਗੇ ਉਹ ਅੰਦਰੋਂ ਮਗਜ਼ ਤਲਾਸ਼ ਕਰਨਗੇ। ਜਿਵੇਂ ਅਖਰੋਟ ਹੈ, ਬਾਦਾਮ ਹੈ, ਉੱਤੇ ਤੇ ਸਖ਼ਤ ਛਿਲਕਾ ਹੈ, ਗਿਰੀ ਤੇ ਉਹਦੇ ਅੰਦਰ ਹੈ। ਬਜ਼ਾਇਰ ਲਵ ਸਟੋਰੀ ਹੈ, ਵਾਰਸ ਸ਼ਾਹ ਦੀ ਹੀਰ ਰਾਂਝੇ ਦੀ ਕਹਾਣੀ ਇੱਕ ਲਵ ਸਟੋਰੀ ਹੈ, ਲੇਕਿਨ ਅੰਦਰ ਉਹਦੇ ਵਿੱਚ ਮਾਇਨਿਆਂ ਦਾ ਜਹਾਨ ਹੈ। ਦੁਰੇ ਸ਼ਾਹਵਾਰ ਦੀਆਂ ਲੜੀਆਂ, ਔਰ ਉਹਨੇ ਖੁਦ ਆਪਣੇ ਕਿੱਸੇ ਨੂੰ ਕਿਹਾ, ਖਤਮ ਰੱਬ ਦੇ ਕਰਮ ਦੇ ਨਾਲ ਹੋਈ, ਅੱਲਾਹ ਤਾਲਾ ਦੇ ਫਜ਼ਲ ਨਾਲ ਕਰਮ ਨਾਲ ਖਤਮ ਹੋਈ, ਫਰਮਾਇਸ਼ ਪਿਆਰ ਦੇ ਯਾਰ ਦੀ ਸੀ, ਫਰਮਾਇਸ਼ ਪਿਆਰ ਦੇ ਯਾਰ ਦੀ ਸੀ, ਮੇਰੇ ਪਿਆਰੇ ਦੋਸਤਾਂ ਦੀ ਫਰਮਾਇਸ਼ ਸੀ, ਅੱਲਾਹ ਦੇ ਫਜ਼ਲ ਨਾਲ ਪੂਰੀ ਹੋਈ। ਐਸਾ ਸ਼ੇਰ ਕੀਤਾ ਪੁਰ ਮਗਜ਼ ਮੋਜ਼ੋਂ, ਕਹਿੰਦੇ ਐਸਾ ਕਮਾਲ, ਪੁਰ ਮਗਜ਼ ਮੀਨਿੰਗ ਨਾਲ ਭਰਿਆ ਹੋਇਆ, ਮਾਇਨਿਆਂ ਨਾਲ ਭਰਿਆ ਹੋਇਆ ਸ਼ੇਰ, ਮੋਜ਼ੋਂ ਸੂਟੇਬਲ ਮੁਨਾਸਬ ਤਰੀਕੇ ਨਾਲ ਕੰਪਾਇਲ ਕੀਤਾ ਹੈ, ਜਿਹੀਆਂ ਜੈਸੇ ਜਿਸ ਤਰ੍ਹਾਂ ਮੋਤੀਆਂ ਲੜੀ ਸ਼ਾਹਵਾਰ ਦੀ ਸੀ। ਦੁਰੇ ਸ਼ਾਹਵਾਰ ਕੀਮਤੀ ਪੱਥਰ ਹੁੰਦਾ ਹੈ, ਕਹਿੰਦਾ ਐਸਾ ਪੁਰਮਗਜ਼ ਕਿੱਸਾ ਲਿਖਿਆ ਜਿਹਦੇ 'ਚ ਕਈ ਮੀਨਿੰਗਸ ਮੌਜੂਦ ਨੇ, ਜਾਂ ਇੰਝ ਕਹਿ ਲਵੋ ਕਿ ਮੋਤੀਆਂ ਦੀ ਜਾਂ ਦੁਰੇ ਸ਼ਾਹਵਾਰ ਦੀਆਂ ਲੜੀਆਂ ਪਰੋ ਦਿੱਤੀਆਂ ਨੇ। ਜੋ ਕੋਈ ਵੀ ਪੜ੍ਹੇ ਸੋ ਬਹੁਤ ਖੁਰਸੰਦ ਹੋਵੇ, ਖੁਰਸੰਦ ਖੁਸ਼, ਵਾਹ ਵਾਹ ਸਭ ਖਲਕ ਪੁਕਾਰਦੀ ਸੀ, ਸਾਰੀ ਖਲਕ ਅਸ਼ ਅਸ਼ ਕਰ ਉੱਠਦੀ ਸੀ, ਵਾਹ ਵਾਹ ਕਰ ਉੱਠਦੀ ਸੀ। ਔਰ ਤੁਸੀਂ ਵੇਖ ਲਓ ਅੱਜ 250 ਸਾਲ ਬਾਅਦ ਵੀ ਵਾਰਸ ਸ਼ਾਹ ਦਾ ਹੀ ਕਿੱਸਾ ਮਾਰੂਫ ਹੈ, ਯਾਨੀ ਬਾਕੀਆਂ ਦੇ ਮਾਰੂਫ ਨਹੀਂ ਹੈ ਕਿੱਸੇ, ਬਾਕੀਆਂ ਦੇ ਕਿੱਸੇ ਤੇ ਤੁਸੀਂ ਵੇਖੋ ਪੜ੍ਹੋ, ਤੁਹਾਨੂੰ ਪਤਾ ਹੀ ਨਹੀਂ ਹੋਣਾ ਸ਼ਾਇਦ, ਮੇ ਬੀ ਤੁਸੀਂ ਅੱਜ ਹੀ ਸੁਣਿਆ ਹੋਵੇ ਕਿ ਇੰਨੇ ਕਿੱਸੇ, ਇੰਨੇ ਲੋਕਾਂ ਨੇ ਇਹ ਕਿੱਸਾ ਲਿਖਿਆ। ਲੇਕਿਨ ਹੀਰ ਵਾਰਸ ਸ਼ਾਹ ਯਕੀਨਨ ਲਾਜ਼ਮੀ ਤੁਸੀਂ ਸਭ ਨੇ ਸੁਣਿਆ ਹੋਵੇਗਾ ਕਿ ਵਾਰਸ ਸ਼ਾਹ ਕੋਈ ਪੰਜਾਬ ਦਾ ਪੋਇਟ ਹੈ, ਔਰ ਉਹਨੇ ਹੀਰ ਰਾਂਝੇ ਦੀ ਲਵ ਸਟੋਰੀ ਵਾਲਾ ਕਿੱਸਾ ਲਿਖਿਆ। ਅੱਛਾ ਜੀ, ਕਿੱਸਾ ਹੀਰ ਦਾ ਮੁੱਢ, ਵਾਰਸ ਸ਼ਾਹ ਨੇ ਇਸ ਹਵਾਲੇ ਨਾਲ ਕੀ ਖਾਸ ਗੱਲ ਹੈ, ਯਾਨੀ ਇਹਨੂੰ ਇਨਸਾਈਕਲੋਪੀਡੀਆ ਨਾਲ ਅਸੀਂ ਕਿਵੇਂ ਰਿਲੇਟ ਕਰ ਸਕਦੇ ਹਾਂ? ਜੀ ਪੁੱਛੋ, ਕੀ ਪੁੱਛਦੇ ਹੈ ਕੁਐਸਚਨ ਜੀ, ਅਸੀਂ ਇਹਨੂੰ ਕਿਵੇਂ ਰਿਲੇਟ ਕਰ ਸਕਦੇ ਹਾਂ ਕਿੱਸਾ ਹੀਰ ਨਾਲ, ਕਿੱਸਾ ਹੀਰ ਨੂੰ ਇਨਸਾਈਕਲੋਪੀਡੀਆ ਨਾਲ? ਉਹ ਇਸ ਤਰ੍ਹਾਂ ਕਿ ਉਸ ਵੇਲੇ ਜੋ ਮੁਰਵਜ ਤਰੀਕਾਕਾਰ ਸੀ, ਜੋ ਉਸ ਵੇਲੇ ਹਰ ਬੰਦਾ ਇਖਤਿਆਰ ਕਰਦਾ ਸੀ ਕਿ ਕਿੱਸਾ ਲਿਖਣ ਤੋਂ ਪਹਿਲੇ ਹਮਦ, ਨਾਤ, ਮਨਕਬਤ, ਔਰ ਫਿਰ ਬਾਅਦ ਵਿੱਚ ਕਿੱਸਾ ਲਿਖਣ ਦੀ ਰੀਜ਼ਨ, ਔਰ ਪੰਜਵੇਂ ਛੇਵੇਂ ਨੰਬਰ 'ਤੇ ਜਾ ਕੇ ਆਪਣਾ ਕਿੱਸਾ ਲਿਖਦਾ ਸੀ, ਸਟਾਰਟ ਕਰਦਾ ਸੀ, ਆਗਾਜ਼ ਕਰਦਾ ਸੀ। ਤੁਸੀਂ ਵੀ ਇੰਝ ਲਿਖੋ, ਵਾਰਸ ਸ਼ਾਹ ਨੇ ਆਪਣੇ ਕਿੱਸੇ ਦਾ ਮੁੱਢ ਰਿਵਾਜ ਦੇ ਮੁਤਾਬਿਕ, ਰੱਬ ਤਾਲਾ ਦੀ ਹਮਦ, ਨਾਤੇ ਰਸੂਲ ਮਕਬੂਲ, ਮਨਕਬਤ ਪੀਰਾਨੇ ਪੀਰ, ਪੀਰਾਨੇ ਪੀਰ ਕਹਿੰਦੇ ਨੇ ਹਜ਼ਰਤ ਸ਼ੇਖ ਅਬਦੁਲ ਕਾਦਰ ਜਿਲਾਨੀ ਨੂੰ। ਮਜ਼ੇ ਦੀ ਗੱਲ ਹੈ, ਸਾਡੇ ਤਸੱਵਫ ਦੇ ਵਿੱਚ ਜਿੰਨੇ ਸਿਲਸਿਲੇ ਨੇ, ਚਿਸ਼ਤੀਆ, ਸੁਰਵਰਦੀਆ, ਨਕਸ਼ਬੰਦੀਆ, ਕਾਦਰੀਆ, ਉਹ ਸਾਰੇ ਇਹ ਹਜ਼ਰਤ ਸ਼ੇਖ ਅਬਦੁਲ ਕਾਦਰ ਜਿਲਾਨੀ ਨਾਲ ਮਿਲਦੇ ਨੇ। ਇਹ ਸਾਰਿਆਂ ਦਾ ਪੀਰ, ਇਹਨੂੰ ਪੀਰਾਨੇ ਪੀਰ ਕਹਿੰਦੇ ਨੇ, ਇਹਨੂੰ ਹੋਰ ਵੀ ਇਹਦੇ ਗੌਸ ਪਾਕ ਵੀ, ਹੋਰ ਵੀ ਕਈ ਨਾਂ ਇਹਨਾਂ ਦੇ ਹੈ ਨੇ ਬਰੇਲਵੀ ਮਸਲਕ ਦੇ ਮੁਤਾਬਿਕ। ਮਦਾ ਬਾਬਾ ਫਰੀਦ, ਕਿਉਂਕਿ ਬਾਬਾ ਫਰੀਦ ਨਾਲ ਵੀ ਇਹਨਾਂ ਨੂੰ ਅਕੀਦਤ ਸੀ, ਇਹਨਾਂ ਦੇ ਮੁਰਸ਼ਦ ਸੀ। ਸਾਰਾ ਲਿਖਣ ਤੋਂ ਬਾਅਦ ਉਹਨਾਂ ਨੇ ਆਪਣੇ ਕਿੱਸੇ ਬਣਾਏ ਸੀ। ਜ਼ਰੂਰੀ ਨਹੀਂ ਕਿ ਤੁਸੀਂ ਸਾਰੇ ਹੀ ਲਿਖਣੇ ਨੇ, ਤੁਸੀਂ ਥੱਲੇ ਕੋਈ ਇੱਕ ਵੰਗੀ ਲਿਖ ਸਕਦੇ ਹੋ। ਵੰਗੀ ਕਹਿੰਦੇ ਨੇ ਇਗਜ਼ੈਂਪਲ ਨੂੰ, ਮਿਸਾਲ ਨੂੰ। ਮੈਂ ਵੰਗੀ ਵੰਗੀ ਭਾਰੋਂ ਦੋ ਦੋ ਮਿਸਰੇ ਸਾਰੇ ਦਿੱਤੇ ਨੇ, ਯਾਨੀ ਹਮਦ ਚਾਰ ਮਿਸਰੇ ਦੀ ਹੈ, ਲੇਕਿਨ ਮੈਂ ਦੋ ਲਿਖੇ ਨੇ, ਨਾਤ ਵੀ ਦੋ, ਇਹ ਵੀ ਦੋ, ਇਹ ਸਭ ਚਾਰ ਚਾਰ ਮਿਸਰੇ ਨੇ। ਤੁਸੀਂ ਜ਼ਰੂਰੀ ਨਹੀਂ ਕਿ ਸਾਰੇ ਲਿਖਣਾ, ਤੁਸੀਂ ਅਗਰ ਹਮਦ ਲਿਖਣੀ ਹੈ ਤਾਂ ਲਿਖੋ ਕਿ ਹਮਦ ਦੀ ਵੰਗੀ ਜਾਂ ਨਮੂਨਾ ਜਾਂ ਮਿਸਾਲ ਵੇਖੋ, ਜਾਂ ਨਾਤੇ ਰਸੂਲ ਦੀ ਮਿਸਾਲ ਵੇਖੋ, ਜਾਂ ਫਿਰ ਸਵਾਬਾਏ ਕਰਾਮ ਦੀ ਮਨਕਬਤ। ਇਸ ਤਰ੍ਹਾਂ ਵਾਰਸ ਸ਼ਾਹ ਨੇ ਬਿਆਨ ਕੀਤੀ। ਵੇਖੋ, ਅਵਲ ਹਮਦ ਖੁਦਾ ਦਾ ਵਿਰਦ ਕੀਜੇ, ਕਹਿੰਦਾ ਸਭ ਤੋਂ ਪਹਿਲੇ ਅੱਲਾਹ ਤਾਲਾ ਦੀ ਹਮਦ ਔਰ ਉਹਦਾ ਵਿਰਦ ਕਰੋ। ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ, ਇਹ ਹੀਰ ਵਾਰਸ ਸ਼ਾਹ ਦਾ ਸਭ ਤੋਂ ਪਹਿਲਾਂ ਕਿੱਸਾ, ਆਗਾਜ਼ ਇੱਥੋਂ ਹੁੰਦਾ। ਅਵਲ ਹਮਦ ਖੁਦਾਏ ਦਾ ਵਿਰਦ ਕੀਜੇ, ਕੀ ਜੇ ਲਫ਼ਜ਼ ਹੈ। ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ, ਜਿਹਨੇ ਮੂਲ ਬੁਨਿਆਦ, ਪਿੱਛੋਂ ਅਸੀਂ ਤਿੰਨ ਚਾਰ ਸ਼ਾਇਰ ਜਿਹੜੇ ਪੜ੍ਹੇ ਨੇ ਨਾ, ਉਹਨਾਂ ਵਿੱਚ ਮੂਲ ਲਫ਼ਜ਼ ਦਾ ਮਤਲਬ ਹਰਗਿਜ਼ ਸੀ, ਹੁਣ ਇੱਥੇ ਮੂਲ ਦੂਸਰੇ ਮਾਇਨੇ 'ਚ ਯੂਜ਼ ਹੋਇਆ, ਮੂਲ ਬੁਨਿਆਦ ਨੂੰ ਕਹਿੰਦੇ ਨੇ। ਐਵੇਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਜਿਸ ਦਿਨ ਅਸੀਂ ਸ਼ਾਹ ਹੁਸੈਨ ਪੜ੍ਹਿਆ ਸੀ, ਕਿ ਜਿਹੜਾ ਕੈਪੀਟਲ ਹੁੰਦਾ, ਸਰਮਾਇਆ ਹੁੰਦਾ, ਜਿਹੜੀ ਇਨਵੈਸਟਮੈਂਟ ਬਿਜ਼ਨਸ ਵਿੱਚ ਕੀਤੀ ਹੁੰਦੀ, ਉਹਨੂੰ ਵੀ ਮੂਲ ਕਹਿੰਦੇ ਨੇ, ਬੁਨਿਆਦ।
इश्क कीता सू इश्क किया है जग दा मूल जग दी बुनियाद। सब तो पहले अल्लाह दी हमद बयान करना वा जिन्हें इस जग दी बुनियाद इश्क उत्ते रखी। पहलों आप ही रब ने इश्क कीता माशूक है नबी रसूल में। अल्लाह ताला ने पहले खुद इश्क कीता और नबी पाक हजरत मुहम्मद सल्लल्लाहु अलैहि वसल्लम को अपना माशूक महबूब बनाया। नात वेखो दुई नात रसूल मकबूल वाली दूसरे नंबर दे कहंदा नबी पाक दी नात बयान करना वा जै दे जिसके हक जिदे हक विच जिसके हक में नजूल नाजिल किया लौलाक कीता। लौलाक ओह जिहड़ी हदीस कुर्सी असीं पिछले दो तीन शायरां च पढ़ी है लौलाक लमा खलकतल अफलाक के मैं अगर जमीनो आसमान नबी नू पैदा ना करता तो जमीनो आसमान कोई चीज पैदा नहीं करता। दुई नात रसूल मकबूल वाली दूसरे नंबर ते नबी पाक दी नात लिखना वा जैं दे हक नजूल लौलाक कीता जिन्हों अल्लाह ताला ने लौलाक दा मुकामो मरतबा अता करके दुनिया उत्ते भेजिया। खाकी आख के मरतबा वड्डा दिता खाकी कह के मरतबे विच सब तो आला और अरफा बना दिता। सब खलक दे ऐबती पाक कीता और मखलूक विच यानी खाक दी बनी मखलूक विच खाकी इंसाना विच जो कोई भी ऐब हो सकते ने नबी पाक नूं सारे ऐबां तों पाक कीता। मनकबत मनकबत उहनूं कहिंदे ने जिहदे विच सुहाबाए कराम खुलफाए राशिदीन औलिया कराम बजुर्गां ने दीन दी तारीफ कीती जाए। हमद विच अल्लाह ताला नात विच नबी पाक मनकबत विच सुहाबाए कराम और बजुर्गां ने दीन वगैरह दी तारीफ कीती जांदी है। तीनों ही अरबी दे लफ्ज़ ने हमद भी नात भी मनकबत भी। चारे यार रसूल दे चार गोहर गोहर मोती नूं कहिंदे ने नबी पाक दे चार यार चार मोती ने। और तुहानूं पता ना मोतियां दी हर एक दी सिफत अलग अलग हुंदी है कोई मरजान है कोई अकीक है कोई हीरा है कोई जरकून है सारे मोती ने। सबे एक थी एक चढ़हींदड़े ने सब एक से बढ़ के एक है। एक थी एक चढ़हींदड़े यानी एक दूसरे से बढ़ चढ़ कर एक दूजे तो वध चढ़ के। अबू बकर ते उमर उस्मान अली आपो अपने गुणी गुण कहते ने खूबिया सोहिंदड़े ने यानी सोने लगते ने पहचाने जाते हैं। अबू बकर उमर उस्मान अली आपो अपने गुणा की वजह तो अलग अलग खूबिया की वजह तो मुनफरद मुकामो मरतबा रखते ने पहचाने जाते हैं। अच्छा जी अगे फिर उन्होंने लिखी मनकबत उन्होंने हजरत शेख अब्दुल कादर जिलानी जो नहीं लिखी विच अगे फिर मनकबत लिखी हो ना बाबा फरीद की वो चार मिसरे से लेकिन चौथा मिसरा मैं इतने सिर्फ दर्ज किया है क्योंकि वो पंजाब का जिक्र उन्होंने बड़ी खूबसूरती नाल किया है। बाबा फरीद की लिखी मनकबत का अद्धा मिसरा दुख दर्द पंजाब का दूर है जी उन्होंने दिया इस्लामी ते पंजाबी अदबी खिदमतों के नाल नाल देश पंजाब नाल मुहब्बत यानी उन्होंने वतन प्रस्ती उत्ते भी चानण खिला दी गई। बाबा फरीद नूं पंजाब देश नाल पाक पतन नाल किन्ना मुहब्बत सी या वारस शाह नूं देश पंजाब नाल किन्नी मुहब्बत सी इस मिसरे तो पता लगता है। शकरगंज ने आन मुकाम किया शकरगंज ने पाक पतन अयोधन विच आके डेरे लाए मुकाम किया रिहायश वसों इख्तियार कीती दुख दर्द पंजाब दा दूर है जी और पंजाब दी सुनी गई पंजाब दा दुख दर्द दूर हो गया। चौथा पॉइंट जी पंजाब दी तहजीबो सकाफत दी नुमाइंदगी ऐ पहला बंद है जिथो किस्सा शुरू होंदा है और ऐ किस्से विच सतवें नंबर ते वेया बंद पिछले छे बंद जड़े ने वो हमद नात मनकबत पीराने पीर दी मनकबत चार पंजवें नंबर ते ख्वाजा बाबा फरीद दी पंज छेवें नंबर से उन्होंने लिखा है वह किस्सा लिखण की वजह और सत्तवें नंबर से फिर यह वाला बंद जितों किस्सा कहानी स्टार्ट होती है। कल असी पढ़िया सी ना तख्त हजारा तख्त हजारे लै चल बुलिया मैं जाना तख्त हजारे नूं इतों हूँ स्टार्ट हो रहा। अच्छा जी इन्हों हम रिलेट किमें करना इस पहले बंद न इस पहले बंद उन्होंने जिथे रांझे का रांझे दे देस इलाके का इंट्रोडक्शन करवाया है उत्थे नाल दे नाल क्योंकि हीरो है ना किस्से दा और किस्से दे हीरो दे ठाठ बाठ दस रहा वे कि जिस कौम नाल तलक रखदा सी जिस इलाके विच रहिंदा सी उह इलाका किस कदर खूबसूरत सी। एक तख्त हजारेओं गल कीजे कहिंदा तख्त हजारे तो गल शुरू करना वा
ਜਿੱਥੇ ਰਾਂਝਿਆਂ ਰੰਗ ਮਚਾਇਆ ਰਾਂਝਾ ਦੀ ਜਮਾਂ ਰਾਂਝਿਆਂ ਰਾਂਝਾ ਤੁਹਾਨੂੰ ਕੱਲ ਦੱਸਿਆ ਸੀ ਅਸਲ ਨਾਂ ਤਾਂ ਦੀਦੋ ਏ ਦੀਦੋ ਰਾਂਝਾ ਸੱਦੋ ਨੀ ਮੈਨੂੰ ਦੀਦੋ ਰਾਂਝਾ ਹੀਰ ਨਾ ਆਖੋ ਕੋਈ ਕਾਸਟ ਰਾਂਝਾ ਏ ਕਹਿੰਦਾ ਤਖ਼ਤ ਹਜ਼ਾਰੇ ਤੋਂ ਗੱਲ ਸ਼ੁਰੂ ਕਰਨਾ ਵਾ ਜਿੱਥੇ ਰਾਂਝਾ ਕੌਮ ਦੇ ਮੁੰਡਿਆਂ ਨੇ ਲੋਕਾਂ ਨੇ ਗੱਭਰੂਆਂ ਨੇ ਰੌਣਕਾਂ ਲਾਈਆਂ ਹੋਈਆਂ ਨੇ ਰੰਗ ਮਚਾਉਣਾ ਹੁੰਦਾ ਹੈ ਰੰਗ ਖਿਲਾਰੇ ਹੋਏ ਨੇ ਰੌਣਕ ਲਾਈ ਹੋਈ ਹੈ ਚਹਿਲ ਪਹਿਲ ਜਿੱਥੇ ਰਾਂਝਿਆਂ ਨੇ ਚਹਿਲ ਪਹਿਲ ਕਰਦੇ ਪਏ ਨੇ ਛੈਲ ਗੱਭਰੂ ਮਸਤ ਅਰਬੇਲੜੇ ਨੇ ਛੈਲ ਇਹ ਉਰਦੂ ਚ ਲਫ਼ਜ਼ ਤੁਸੀਂ ਸੁਣਿਆ ਹੋਣਾ ਛੈਲ ਛਬੀਲੇ ਗੱਭਰੂ ਕਹਿੰਦੇ ਨੇ ਨੌਜਵਾਨਾਂ ਨੂੰ ਮਸਤ ਅਰਬੇਲੜੇ ਕਹਿੰਦੇ ਨੇ ਅਲਬੇਲੇ ਸ਼ੋਖ ਚੰਚਲ ਅਲਬੇਲੇ ਸੁੰਦਰ ਇੱਕ ਥੀ ਇੱਕ ਸਵਾਇਆ ਹੈ ਇਹ ਹੁਣੇ ਜਿਹੜਾ ਲਫ਼ਜ਼ ਤੁਸੀਂ ਪੁੱਛਿਆ ਸੀ ਨਾ ਕਿ ਸਾਵੀਂ ਦੇ ਕੇ ਲਵੇ ਸਵਾਈ ਇੱਕ ਰੁਪਇਆ ਦੇ ਕੇ ਸਵਾ ਰੁਪਇਆ ਵਾਪਸ ਡਿਮਾਂਡ ਕਰੇ ਸੁੰਦਰ ਇੱਕ ਥੀ ਇੱਕ ਸਵਾਇਆ ਯਾਨੀ ਇੱਕ ਦੂਸਰੇ ਤੋਂ ਖੂਬਸੂਰਤੀ ਵਿੱਚ ਵੱਧ ਚੜ ਕੇ ਅਗਰ ਇੱਕ ਕੋਈ ਖੂਬਸੂਰਤ ਹੈ 1% ਤੇ ਦੂਸਰਾ 1.25% ਖੂਬਸੂਰਤ ਹੈ ਅਗਰ ਕਿਸੇ ਨੇ 1% ਫੈਸ਼ਨ ਕੀਤਾ ਤੇ ਦੂਸਰੇ ਨੇ 1.25% ਫੈਸ਼ਨ ਕੀਤਾ ਯਾਨੀ ਇੱਕ ਦੂਸਰੇ ਤੋਂ ਬਾਜ਼ੀ ਲੈ ਜਾਣਾ ਇੱਕ ਦੂਸਰੇ ਤੋਂ ਵੱਧ ਚੜ ਕੇ ਖੂਬਸੂਰਤ ਸੀ ਕਹਿੰਦਾ ਹੈ ਤਖ਼ਤ ਹਜ਼ਾਰੇ ਤੋਂ ਗੱਲ ਸ਼ੁਰੂ ਕਰਨਾ ਵਾ ਜਿੱਥੇ ਰਾਂਝਾ ਕੌਮ ਨੇ ਰੌਣਕਾਂ ਲਾਈਆਂ ਹੋਈਆਂ ਨੇ ਔਰ ਉੱਥੋਂ ਦੇ ਨੌਜਵਾਨ ਛੈਲ ਛਬੀਲੇ ਗੱਭਰੂਆਂ ਨੇ ਨੌਜਵਾਨਾਂ ਨੇ ਜਿਹੜੇ ਇੱਕ ਤੋਂ ਵੱਧ ਕੇ ਇੱਕ ਸੁੰਦਰ ਨੇ ਰੰਗ ਮਚਾਇਆ ਹੋਇਆ ਵਾਲੇ ਕੋਕਲੇ ਮੁੰਦਰੇ ਮੱਝ ਲੂੰਗੀ ਵਾਲੇ ਕੋਕਲੇ ਮੁੰਦਰੇ ਇਹ ਤਿੰਨੋਂ ਜ਼ੇਵਰ ਨੇ ਜਿਹੜੇ ਕੰਨਾਂ ਵਿੱਚ ਪਾਏ ਜਾਂਦੇ ਸੀ ਯਾਨੀ ਔਰਤਾਂ ਤੇ ਜ਼ੇਵਰ ਪਾਉਂਦੀਆਂ ਹੀ ਸੀ ਉਸ ਜ਼ਮਾਨੇ ਵਿੱਚ ਰਿਵਾਜ ਸੀ ਯਾਨੀ ਇੰਨੀ ਫਰਾਵਾਨੀ ਸੀ ਲੋਕਾਂ ਕੋਲ ਇੰਨੇ ਪੈਸੇ ਸੀ ਦੌਲਤ ਸੀ ਖੁਸ਼ਹਾਲੀ ਸੀ ਕਿ ਮੁੰਡੇ ਬੰਦੇ ਵੀ ਸੋਨੇ ਦੇ ਜ਼ੇਵਰਾਂ ਇਸਤੇਮਾਲ ਕਰਦੇ ਸੀ ਮੱਝ ਲੂੰਗੀ ਲੂੰਗੀ ਕਹਿੰਦੇ ਨੇ ਧੋਤੀ ਨੂੰ ਲਾਚੇ ਨੂੰ ਤੇ ਮੱਝ ਕਹਿੰਦੇ ਨੇ ਵੇਸਟ ਨੂੰ ਇਹਨੂੰ ਝੰਗ ਦੇ ਵਿੱਚ ਨਾ ਇਹਦੇ ਵਾਸਤੇ ਟਿਪੀਕਲ ਲਫ਼ਜ਼ ਹੈ ਮਜਲੀ ਯਾਨੀ ਕਮਰ ਦੇ ਗਿਰਦ ਲਪੇਟਣ ਵਾਲਾ ਕੱਪੜਾ ਮੱਝ ਲੂੰਗੀ ਯਾਨੀ ਰੰਗ ਬਰੰਗੇ ਲਾਚੇ ਵੇਸਟ ਨਾਲ ਕਮਰ ਨਾਲ ਬੰਨੇ ਹੋਏ ਸੀ ਨਵਾਂ ਠਾਠ ਤੇ ਠਾਠ ਚੜਾਇਆ ਹੈ ਉਹਨਾਂ ਦਾ ਠਾਠ ਬਾਠ ਇੱਕ ਦੂਸਰੇ ਤੋਂ ਵੱਧ ਚੜ ਕੇ ਸੀ ਯਾਨੀ ਸ਼ਾਨੋ ਸ਼ੌਕਤ ਇੱਕ ਦੂਸਰੇ ਸੇ ਬੜ ਚੜ ਕਰ ਸੀ ਕਈ ਸਿਫਤ ਹਜ਼ਾਰੇ ਦੀ ਆਖ ਸਕਾਂ ਕਈ ਕਿਆ ਸਿਫਤ ਤਾਰੀਫ ਹਜ਼ਾਰਾ ਤਖ਼ਤ ਹਜ਼ਾਰਾ ਵਾਰਸਿਆ ਕਹਿੰਦਾ ਹੈ ਮੈਂ ਤਖ਼ਤ ਹਜ਼ਾਰੇ ਦੀ ਕੀ ਸਿਫਤ ਬਿਆਨ ਕਰਾਂ ਇਹੋ ਹੀ ਕਹਿ ਸਕਦਾ ਵਾਂ ਗੋਇਆ ਬਹਿਸ਼ਤ ਜ਼ਮੀਨ 'ਤੇ ਆਇਆ ਕਿ ਜੰਨਤ ਦਾ ਟੁਕੜਾ ਜ਼ਮੀਨ ਉੱਤੇ ਉਤਰ ਆਇਆ ਤੁਸੀਂ ਵੇਖੋ ਸ਼ਾਇਰ ਦਾ ਕਮਾਲ ਕਿ ਉਹਦਾ ਹੀਰੋ ਤਖ਼ਤ ਹਜ਼ਾਰੇ ਨਾਲ ਬਿਲੋਂਗ ਕਰਦਾ ਹੈ ਅਤੇ ਉਹਨੇ ਕਿਸ ਤਰ੍ਹਾਂ ਵਧਾ ਚੜ੍ਹਾ ਕੇ ਬਿਆਨ ਕੀਤਾ ਹੈ ਲੇਕਿਨ ਇਹ ਖਾਲੀ ਐਗਜੈਜੀਰੇਸ਼ਨ ਨਹੀਂ ਹੈ ਇਹ ਹਕੀਕਤ ਵਿੱਚ ਉਸ ਵੇਲੇ ਪੰਜਾਬ ਦੇ ਪਿੰਡਾਂ ਵਿੱਚ ਇਸ ਕਦਰ ਖੁਸ਼ਹਾਲੀ ਮੌਜੂਦ ਸੀ ਇਹ ਤੇ ਫਿਰ ਬਾਅਦ ਵਿੱਚ ਜਿਸ ਵੇਲੇ ਟੈਕਸ ਅਤੇ ਜ਼ਰਾਈ ਟੈਕਸ ਅਤੇ ਦੂਸਰਾ ਤੀਸਰਾ ਸਿਸਟਮ ਆਏ ਅਤੇ ਫਿਰ ਵਿਚਾਰੇ ਕਿਸਾਨਾਂ ਦੀ ਹਾਲਤ ਜੱਟਾਂ ਦੀ ਹਾਲਤ ਪੰਜਾਬੀਆਂ ਦੀ ਹਾਲਤ ਮਾੜੀ ਤੋਂ ਮਾੜੀ ਹੁੰਦੀ ਗਈ ਅੱਛਾ ਜੀ ਪੰਜਾਬ ਵਿੱਚ ਦਿਨ ਚੜ੍ਹਨ ਦਾ ਮੰਜ਼ਰਨਾਮਾ ਜਿਹੜਾ ਵਾਰਸ ਸ਼ਾਹ ਨੇ ਬਿਆਨ ਕੀਤਾ ਹੈ ਉਹ ਕੋਈ ਹੋਰ ਬਿਆਨ ਨਹੀਂ ਕਰ ਸਕਿਆ ਇਹ ਤੁਸੀਂ ਯੂਰਪ ਜਾ ਕੇ ਅਮੈਰੀਕਾ ਜਾ ਕੇ ਵੀ ਇਹ ਮਿਸਰੇ ਪੜੋਗੇ ਤਾਂ ਤੁਹਾਨੂੰ ਪੰਜਾਬ ਦਾ ਦਿਨ ਪੰਜਾਬ ਦੀ ਸੁਬਾ ਪੰਜਾਬ ਵਿੱਚ ਸਵੇਰ ਹੋਣ ਦਾ ਮੰਜ਼ਰ ਨਜ਼ਰ ਆ ਜਾਵੇਗਾ ਵੈਸੇ ਲਿਖਣ ਵਾਸਤੇ ਇੱਕ ਕਾਫੀ ਹੈ ਅਗਰ ਤੁਸੀਂ ਇੱਥੋਂ ਲਿਖਣਾ ਹੋਏ ਤੇ ਇਹਦੇ ਪਹਿਲੇ ਦੋ ਮਿਸਰੇ ਲਿਖ ਲੈਣਾ ਉਹ ਵੀ ਇਨਫ ਨੇ ਮੋਰ ਦੈਨ ਇਨਫ ਨੇ ਲੇਕਿਨ ਮੇਰੀ ਖਾਹਿਸ਼ ਹੈ ਮੈਂ ਤੁਹਾਨੂੰ ਪੜ੍ਹਾ ਜ਼ਰੂਰ ਦਿਆਂ ਕਿਉਂਕਿ ਤੁਹਾਨੂੰ ਪਤਾ ਲੱਗ ਜਾਏ ਕਿ ਵਾਰਸ ਸ਼ਾਹ ਦਾ ਜਿਹੜਾ ਕਲਾਮ ਹੈ ਉਹ ਕਿੰਨਾ ਮਲਟੀ ਡਾਇਮੈਂਸ਼ਨਲ ਹੈ ਉਹਦੇ ਵਿੱਚ ਉਹ ਕਿਸ ਤਰ੍ਹਾਂ ਔਰ ਕੀ ਕੁੱਝ ਖੋਲ ਖੋਲ ਕੇ ਬਿਆਨ ਕਰਦਾ ਪਿਆ ਚਿੜੀ ਚੂਕ ਦੀ ਨਾਲ ਜਾਨ ਟੁਰੇ ਪਾਉਂਦੀ ਅੱਛਾ ਜੀ ਕਦੀ ਸਵੇਰੇ ਓਬਜ਼ਰਵ ਕਰਨਾ ਅੱਜ ਕੱਲ੍ਹ ਹੀ ਬੇਸ਼ੱਕ ਸੈਰੀ ਤੋਂ ਬਾਅਦ ਰੋਜ਼ਾ ਰੱਖਣ ਤੋਂ ਬਾਅਦ ਬਾਹਰ ਨਿਕਲ ਕੇ ਵੇਖਣਾ ਇੱਕ ਚਿੜੀ ਸਭ ਤੋਂ ਪਹਿਲੇ ਬੋਲੇਗੀ ਚੂ ਦੀ ਆਵਾਜ਼ ਆਏਗੀ ਔਰ ਫਿਰ ਵਿਦਨ 20, 30, 40, 50 seconds 1 minute ਤੁਹਾਨੂੰ ਆਸਤਾ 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 ਜਿਸ ਵੇਲੇ ਮਤਲਬ ਸੁਬਾਹ ਹੋਣ ਲੱਗੇਗੀ ਸੈਰੀ ਦੇ ਦਰੋਜ਼ਾ ਬੰਦ ਹੋਣ ਤੋਂ ਕੁਝ ਦੇਰ ਬਾਅਦ 2-4-5 minutes ਤੋਂ ਬਾਅਦ ਅੱਜ ਕੱਲ੍ਹ ਦਾ ਵੈਸੇ ਟਾਈਮ ਉਹ ਹੀ ਚਿੜੀਆਂ ਦਾ ਸ਼ੋਰ ਸ਼ੁਰੂ ਹੋ ਜਾਏਗਾ ਉਹਦੇ ਵਾਸਤੇ ਉਹਨੇ ਚੂਕਣਾ ਲਫ਼ਜ਼ ਯੂਜ਼ ਕੀਤਾ ਚਿੜੀ ਦਾ ਬੋਲਣ ਚਿੜੀ ਚੂਕ ਦੀ ਨਾਲ ਯਾਨੀ ਚਿੜੀ ਬੋਲਣਾ ਸ਼ੁਰੂ ਹੋਈ ਤੇ ਨਾਲ ਹੀ ਤੁਰੇ ਜਾਣ ਪਾਉਂਦੀ ਮੁਸਾਫਿਰਾਂ ਨੇ ਤੁਰਨਾ ਸ਼ੁਰੂ ਕਰ ਦਿੱਤਾ ਹੁੰਦਾ ਕੀ ਸੀ ਕਾਫਲਿਆਂ ਵਿੱਚ ਸਫ਼ਰ ਹੁੰਦਾ ਸੀ ਘੋੜਿਆਂ ਤੇ ਖੱਚਰਾਂ ਤੇ ਊਂਟਾਂ ਤੇ ਰਾਤ ਨੂੰ ਕਾਫਲੇ ਸਫ਼ਰ ਨਹੀਂ ਸੀ ਕਰਦੇ ਸਟੇ ਕਰਦੇ ਸੀ ਤਾਂ ਕਿ ਜਾਨਵਰ ਵੀ ਰੈਸਟ ਕਰ ਲੈਣ ਔਰ ਬੰਦੇ ਵੀ ਰੈਸਟ ਕਰ ਲੈਣ ਲੁੱਟੇ ਜਾਣ ਦਾ ਵੀ ਡਰ ਹੁੰਦਾ ਸੀ
लिहाजा सराए बनिया होंगे सी महफूज जगह तो उत्थे रुक जाते सी। लेकिन जिवें ही चिड़ी चूकती सी उवें ही फौरन लोग अपना काफले सफर शुरू कर देंदे सी। पईयां दुध दे विच मदाणियां ने और औरतां ने रात ही सारी तैयारी करके रखी होंदी सी, दही जमाया होंदा सी, मदाणी चाटी हर चीज़ सवेरे उठते ही दुध रिड़कण वास्ते विच मदाणी चलाना शुरू कर देंदियां सी। कोई सुबह साधक जदों आण रोशन, अच्छा जी फिर सुबह साधक है कोई 5-10 मिनट का फर्क पैंदा। वैसे जिहड़ा इह सुबह साधक है ना इह अजकल सैरी का टाइम होंदा है। कोई सुबह साधक जदों आण रोशन, जिस वेले थोड़ा जिहा टाइम गुजरिया कोई 5-7 मिनट गुजरे तदों तब उस वक्त लालियां आण चिचलानियां ने, उस वेले लालियां ने भी आके चिचलाना शुरू कर दिता। चिड़िया ने चूकना शुरू किया है और लालियां ने चिचलाना शुरू कर दिता। तुसीं हैरान होवोगे हैरत अंगेज तौर पर पंजाबी जबान विच हर परिंदे हर जानवर वास्ते बोलण दियां अलग अलग आवाज़ां और उन्हां वास्ते लफ्ज़ मौजूद ने जिहड़े शायद अंग्रेजी विच भी नहीं होणगे, फारसी अरबी और उर्दू विच भी नहीं होणगे। कारोबार दे विच जहान होया कहिंदा उस लई तड़के ही, हुण वेखो यानी रोजे दे टाइम सहरी दे टाइम ते ही पूरा जहान की मुराद है पंजाब दे सारे पिंडां विच लोकी तड़के ही कारोबार कहिंदे ने कम काज अपने कमां काजां विच लग गए। चरखे डांदियां उठ सवाणियां नी ते औरतां ने उठ के चरखे डा लए। ਤੁਸੀਂ ਵੇਖੋ ਉਸ ਵੇਲੇ ਤੜਕੇ ਹੀ ਇਹ ਹੁੰਦਾ ਹੈ ਜੀ ਸੀ, ਕੰਬਾਈਨ ਫੈਮਿਲੀ ਸਿਸਟਮ ਹੁੰਦਾ ਸੀ, ਘਰ ਦੇ ਵਿੱਚ 7-8 ਬਹੂਆਂ ਹੁੰਦੀਆਂ ਸੀ ਅਤੇ ਕੰਮ ਵੰਡੇ ਹੁੰਦੇ ਸੀ। ਕਿਸੇ ਨੇ ਚੁੱਲ੍ਹਾ ਚੌਂਕਾ ਕਰਨਾ ਹੈ, ਕਿਸੇ ਨੇ ਦੁੱਧ ਰਿੜਕਣਾ ਹੈ ਔਰ ਪਿੱਛੇ ਪੈਲੀਆਂ ਵਿੱਚ ਪੱਤਾ ਲੈ ਕੇ ਜਾਣਾ ਹੈ, ਯਾਨੀ ਰੋਟੀਆਂ ਪਕਾ ਕੇ ਜਿਹੜੇ ਖੇਤ ਵਿੱਚ ਕੰਮ ਕਰ ਰਹੇ ਹੁੰਦੇ ਨੇ ਉਹਨਾਂ ਵਾਸਤੇ ਲੈ ਕੇ ਜਾਣਾ। ਚੁੱਲ੍ਹਾ ਚੌਂਕਾ ਯਾਨੀ ਉਹਨੇ ਘਰ ਦੇ ਜਿਹੜੇ ਅਫਰਾਦ ਨੇ ਉਹਨਾਂ ਨੂੰ ਵੀ ਰੋਟੀ ਖਵਾਉਣੀ। ਇੱਕ ਔਰਤ ਦੀ ਜਾਂ ਇੱਕ ਖਾਤੂਨ ਦੀ ਡਿਊਟੀ ਸਿਰਫ ਚਰਖਾ ਕੱਤਣ ਦੀ, ਉਹਨੇ ਸਰਗੀ ਵੇਲੇ ਹੀ ਤੜਕੇ ਹੀ ਚਰਖਾ ਕੱਤਣ ਵਾਸਤੇ ਬਹਿ ਜਾਣਾ, ਇੱਕ ਨਾ ਉੱਠ ਕੇ ਰਿੜਕਾ ਪਾ ਦਿੱਤਾ। ਅੱਛਾ ਹੁਣ ਇਹ ਦੋ ਜਿਹੜੇ ਨੇ ਨਾ ਮਿਸਰੇ ਬੜੇ ਇੰਤਹਾਈ ਖੂਬਸੂਰਤ ਨੇ, ਇਹਦੇ ਵਿੱਚ ਮੁੰਡਿਆਂ ਦੇ, ਇਹਦੇ ਵਿੱਚ ਕੁੜੀਆਂ ਦੇ, ਇਹਦੇ ਵਿੱਚ ਮੁੰਡਿਆਂ ਦੇ ਮੈਨਰਸ ਦੱਸੇ ਨੇ ਕਿ ਕਿਹੜੀਆਂ ਚੱਜ ਵਾਲੇ ਨੇ ਕੁੜੀਆਂ ਮੁੰਡੇ ਔਰ ਕਿਹੜੇ ਉਚੱਜੇ ਨੇ, ਯਾਨੀ ਵੈਲ ਮੈਨਰਡ ਲੋਕ ਕਿਹੜੇ ਸੀ ਔਰ ਇਲ ਮੈਨਰਡ ਲੋਕ ਕਿਹੜੇ ਨੇ। ਇੱਕ ਨਾ ਯਾਨੀ ਇੱਕ ਲੋਕ ਇੱਕ ਐਸੇ ਸੀ, ਇੱਕ ਨਾ ਦਾ ਮਤਲਬ ਉੱਠ ਕੇ ਰਿੜਕਾ ਪਾ ਦਿੱਤਾ, ਉਹਨਾਂ ਉੱਠਦੇ ਹੀ ਸਵੇਰੇ ਰਿੜਕਾ ਪਾ ਦਿੱਤਾ ਯਾਨੀ ਦੁੱਧ ਰਿੜਕਣਾ ਸ਼ੁਰੂ ਕਰ ਦਿੱਤਾ। ਠੀਕ ਹੈ ਜੀ, ਇਹ ਤੇ ਨੇ ਵੈਲ ਮੈਨਰਡ ਜਿਹੜੇ ਕੰਮ ਨੂੰ ਕੰਮ ਸਮਝਦੇ ਨੇ, ਜਿਹੜੇ ਕਹਿੰਦੇ ਨੇ ਕਿ ਕੰਮ ਕਰਨਾ ਹੈ ਜ਼ਰੂਰ ਕਰਨਾ ਹਰ ਹਾਲ 'ਚ ਕਰਨਾ। ਔਰ ਇੱਕ ਐਸੇ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਅੱਲਾ ਕਰਕੇ ਕੰਮ ਨਾ ਹੀ ਕਰਨਾ ਪਏ, ਖਵਾਤੀਨ ਕੁੜੀਆਂ ਔਰਤਾਂ ਸਪੈਸ਼ਲੀ, ਇੱਕ ਧੁੰਦੀਆਂ ਫਿਰਨ ਮਦਾਣੀਆਂ ਨੇ, ਯਾਨੀ ਉਹ ਸਵੇਰੇ ਉੱਠ ਕੇ ਨਾ ਚਾਹੁੰਦਿਆਂ ਹੋਇਆਂ ਵੀ ਜਿਹੜੇ ਕਹਿੰਦੇ ਨੇ ਅੱਲਾ ਕਰਕੇ ਕੰਮ ਨਾ ਹੀ ਕਰਨਾ ਪਏ। ਉਸ ਵੇਲੇ ਜਿਸ ਵੇਲੇ ਉੱਠਣ ਗਈਆਂ ਤੁਹਾਨੂੰ ਪਤਾ ਉਦੋਂ ਲਾਈਟ ਨਹੀਂ ਸੀ ਹੁੰਦੀ ਔਰ ਉਸ ਵੇਲੇ ਤੜਕੇ ਹਨੇਰਾ ਹੁੰਦਾ ਹੈ, ਉਸ ਲਈ ਚੀਜ਼ਾਂ ਕਿੱਥੋਂ ਲੱਭਣੀਆਂ ਨੇ, ਲਾਲਟੈਨ ਔਰ ਦੀਵਾ ਸਵੇਰ ਵੇਲੇ ਨਹੀਂ ਸੀ ਬਾਲਿਆ ਜਾਂਦਾ, ਇਸ ਤਰ੍ਹਾਂ ਹੀ ਲੋਕ ਕੰਮ ਕਰਦੇ ਸੀ। ਹੁਣ ਉਸ ਵੇਲੇ ਕਿੱਥੋਂ ਮਧਾਣੀ ਲੱਭੇਗੀ ਜਿਹਨੇ ਕੱਲ੍ਹ ਦੀ ਸੁੱਟੀ ਦੀ ਹੈ, ਮਤਲਬ ਕੱਲ੍ਹ ਦੁੱਧ ਰਿੜਕਿਆ ਹੋਏਗਾ ਔਰ ਸੁੱਟ ਦਿੱਤੀ ਕਿ ਹੁਣ ਮੁੜ ਕੇ ਇਹਦੀ ਲੋੜ ਹੀ ਨਹੀਂ। ਸੋ ਇੱਥੇ ਚੱਜ ਔਰ ਕੁਚੱਜ ਦੱਸ ਰਿਹਾ ਵਾਰਸਿਆ ਕਿ ਇੱਕ ਨੇ ਉੱਠਦੇ ਹੀ ਦੁੱਧ ਰਿੜਕਣਾ ਸ਼ੁਰੂ ਕਰ ਦਿੱਤਾ ਔਰ ਕੁਝ ਐਸੀਆਂ ਨੇ ਜਿਹੜੀਆਂ ਸਵੇਰੇ ਤੜਕੇ ਉੱਠ ਕੇ ਮਧਾਣੀਆਂ ਲੱਭ ਰਹੀਆਂ। ਇੱਕ ਉੱਠ ਕੇ ਹੱਲੀ ਤਿਆਰ ਹੋਏ, ਮਧਾਣੀ ਕੀ ਹੁੰਦਾ, ਮਧਾਣੀ ਦਾ ਨਹੀਂ ਪਤਾ ਯਾਰ, ਜਿਹਦੇ ਨਾਲ ਉਹ ਲੱਸੀ ਰਿੜਕਦੇ ਨੇ, ਲੱਸੀ ਨਹੀਂ ਪੀਂਦੇ ਕਦੀ, ਲਾਹੌਰੋ ਕਿੱਥੋਂ ਬਿਲੋਂਗ ਕਰਦੇ ਹੋ, ਲਾਹੌਰੋ ਆਓ ਕਦੀ ਰਫੀਕ ਦੀ ਲੱਸੀ ਪੀ, ਤੁਹਾਨੂੰ ਸਾਹਮਣੇ ਉਹ ਚਾਟੀ ਦੇ ਵਿੱਚ ਰਿੜਕ ਕੇ ਮਧਾਣੀ ਨਾਲ ਲੱਸੀ ਦਾ ਗਲਾਸ ਪਿਆ ਹੈਗਾ 250 ਰੁਪਏ ਦਾ, ਤੇ ਫਿਰ ਸਾਰਾ ਦਿਨ ਤੁਹਾਡੇ ਕੋਲ ਉੱਠਿਆ ਨਹੀਂ ਜਾਣਾ ਲੱਸੀ ਪੀ ਕੇ ਪੇੜੇ ਵਾਲੀ। ਠੀਕ ਹੈ, ਇੱਕ ਉੱਠ ਕੇ ਹੱਲੀ ਤਿਆਰ ਹੋਏ, ਹੁਣ ਇੱਥੇ ਮੁੰਡਿਆਂ ਦੇ ਮੈਨਰਸ ਨੇ, ਇੱਕ ਉਹ ਨੇ ਜਿਹੜੇ ਕੰਮ ਨੂੰ ਕੰਮ ਸਮਝਦੇ ਨੇ, ਸਵੇਰੇ ਉੱਠੇ ਫੌਰਨ ਹੱਲ ਫੜ ਕੇ ਬੈਲ ਲੈ ਕੇ ਬਲਦ ਲੈ ਕੇ ਪੈਲੀ ਵੱਲ ਨਿਕਲ ਗਏ। ਇੱਕ ਢੂੰਡਦੇ ਫਿਰਨ ਪੁਰਾਣੀਆਂ ਨੇ, ਔਰ ਇੱਕ ਉਹ ਨੇ ਜਿਹੜੇ ਕਹਿੰਦੇ ਨੇ ਅੱਲਾ ਕਰਕੇ ਕੰਮ ਨਾ ਹੀ ਕਰਨਾ ਪਏ। ਪੁਰਾਣੀ ਕਹਿੰਦੇ ਨੇ ਸੋਟੀ ਨੂੰ, ਛੜੀ ਨੂੰ, ਔਰ ਉਹ ਛੜੀ ਜਿਹੜੀ ਹੈ ਉਹਦੇ ਨਾਲ ਉਹ ਬਲਦ ਜਿਹੜੇ ਨੇ ਢੱਗੇ ਜਿਹੜੇ ਬੁੱਲ ਜਿਹੜੇ ਹੁੰਦੇ ਸੀ ਬੈਲ ਜਿਹਨਾਂ ਨਾਲ ਹੱਲ ਵਾਹਿਆ ਜਾਂਦਾ ਸੀ ਉਹਨਾਂ ਨੂੰ ਕੰਟਰੋਲ ਕੀਤਾ ਜਾਂਦਾ ਸੀ। ਯਾਨੀ ਬੈਲ ਇੰਨਾ ਤਾਕਤਵਰ ਜਾਨਵਰ ਹੈ ਕਿ ਉਹ ਕਿੱਲੇ ਤੋਂ ਤੁਸੀਂ ਖੋਲ੍ਹਣਾ ਹੈ ਅਗਰ ਜਿੱਥੇ ਉਹ ਬੰਨਿਆ ਹੁੰਦਾ ਹੈ, ਅਤੇ ਉਹ ਰੱਸੀ ਸੋਟੀ ਤੁਹਾਡੇ ਹੱਥ ਵਿੱਚ ਜਦੋਂ ਤੱਕ ਨਾ ਹੋਏਗੀ ਉਹ ਨਹੀਂ ਖੋਲ੍ਹ ਸਕੋਗੇ, ਸੋਟੀ ਨਾਲ ਉਹਨੂੰ ਡਰਾਵਾ ਦਿਓਗੇ ਫਿਰ ਉਹ ਖੁੱਲ੍ਹੇਗਾ। ਅਤੇ ਕਹਿੰਦਾ ਕੁਝ ਐਸੇ ਸੀ ਜਿਹੜੇ ਸਵੇਰੇ ਸਵੇਰੇ ਉੱਠ ਕੇ ਪੁਰਾਣੀਆਂ ਲੱਭ ਰਹੇ ਹੁੰਦੇ ਸੀ, ਯਾਨੀ ਉਹਨਾਂ ਨੂੰ ਕੰਮ ਦਾ ਕੋਈ ਪਤਾ ਨਹੀਂ। ਹੁਣ ਸਿਰਫ ਔਰ ਸਿਰਫ ਵਾਰਸਿਆ ਨੇ ਇੱਥੇ ਆ ਦੋ ਮਿਸਰਿਆਂ ਵਿੱਚ ਬੁੱਢੀਆਂ ਦੇ ਔਰ ਬੰਦਿਆਂ ਦੇ ਮੈਨਰਸ ਦੱਸੇ ਨੇ। ਲਈਆਂ ਕੱਢ ਹਰ ਨਾਲੀਆਂ ਹਾਲੀਆਂ ਨੇ, ਹਰ ਨਾਲੀ ਹਾਲ ਨੂੰ ਕਹਿੰਦੇ ਨੇ,
ਹਾਲੀਆਂ ਹੱਲ ਵਾਹਣ ਵਾਲੇ, ਹੱਲ ਚਲਾਉਣ ਵਾਲੇ। ਕਹਿੰਦਾ ਹਾਲੀਆਂ ਨੇ ਹੱਲ ਕੱਢ ਲਏ, ਸੀ ਬੋਏ ਨੂੰ ਜਿਹਨਾਂ ਨੇ ਲਾਣੀਆਂ ਨੇ। ਸੀ ਲਾਣਾ ਹੁੰਦਾ ਹੈ ਐ ਸੀ ਔਰ ਐ ਲਾਣਾ ਮੁਹਾਵਰਾ ਹੈ ਈਡੀਅਮ। ਸੀ ਲਾਣਾ ਪੈਲੀ ਵਿੱਚ ਖੇਤ ਵਿੱਚ ਹੱਲ ਚਲਾਉਣਾ। ਬੋਏ ਕਹਿੰਦੇ ਨੇ ਜ਼ਮੀਨ ਨੂੰ, ਖੇਤ ਨੂੰ। ਕਹਿੰਦਾ ਜਿਹਨਾਂ ਨੇ ਜ਼ਮੀਨ ਵਿੱਚ ਸੀਆਂ ਲਾਣੀਆਂ ਸੀ, ਹੱਲ ਚਲਾਉਣੇ ਸੀ, ਉਹਨਾਂ ਨੇ ਤੜਕੇ ਤੜਕੇ ਹੀ ਸਵੇਰੇ ਸਵੇਰੇ ਹੀ ਹੱਲ ਕੱਢ ਲਏ। ਪਾਣੀ ਲਾਣ ਨੂੰ ਕਾਮਿਆਂ ਖੂਜ ਉੱਤੇ। ਸੀ ਕਿਹਨੂੰ ਕਹਿੰਦੇ ਨੇ? ਸੀ ਲਾਣਾ ਕਾਸ਼ਤ ਹੱਲ ਵਾਹਣਾ। ਉਹ ਇੱਕ ਚੱਕਰ ਹੁੰਦਾ ਨਾ ਟਰੈਕਟਰ ਤੇ, ਅਗਰ ਤੁਸੀਂ ਹੱਲ ਵਾਹ ਰਹੇ ਹੋ ਤੇ ਇੱਕ ਪੂਰੀ ਪੈਰੀ 'ਚ ਹੱਲ ਵਾਹ ਲਿਆ ਤੇ ਉਹ ਇੱਕ ਸੀ ਲੱਗ ਗਈ, ਫਿਰ ਉਹ ਵੇਖਦੇ ਨੇ ਕਿ ਨਹੀਂ ਹਾਲੇ ਜ਼ਮੀਨ ਠੀਕ ਨਹੀਂ ਹੋਈ, ਫਿਰ ਦੂਸਰੀ ਵਾਰੀ ਦੁਬਾਰਾ ਟਰੈਕਟਰ ਚਲਾਉਂਦੇ ਨੇ, ਉਹ ਦੂਸਰੀ ਸੀ ਹੁੰਦੀ ਹੈ। ਤੇ ਉਹ ਜਿਹੜਾ ਬੈਲਾਂ ਨਾਲ ਹੱਲ ਵਾਹਿਆ ਜਾਂਦਾ ਸੀ ਉਹ ਤੇ ਬਿਲਕੁਲ ਮੈਨੂਅਲ ਹੁੰਦਾ ਸੀ, ਇੱਕ ਫਾਲਾ ਹੁੰਦਾ ਸੀ ਹੱਲ ਦਾ ਸਿਰਫ, ਉਹ ਦੋ ਤਿੰਨ ਚਾਰ ਚਾਰ ਵਾਰੀ ਹੱਲ ਚਲਾਉਣਾ ਪੈਂਦਾ ਸੀ, ਫਿਰ ਜਾ ਕੇ ਜ਼ਮੀਨ ਨਰਮ ਹੁੰਦੀ ਸੀ। ਇੱਕ ਸੀ ਲਾਉਣਾ, ਦੋ ਸੀ ਲਾਉਣਾ, ਤਿੰਨ ਸੀ ਲਾਉਣਾ, ਇਸ ਤਰ੍ਹਾਂ ਕਰਕੇ ਹੁੰਦਾ ਸੀ। ਪਾਣੀ ਲਾਣ ਨੂੰ ਕਾਮਿਆਂ ਖੂਜ ਉੱਤੇ। ਸਰ ਹਰਨਾਲੀਆਂ ਦਾ ਵੀ ਤੇ, ਹਾਂਜੀ ਸਰ ਹਰਨਾਲੀਆਂ ਦਾ ਵੀ ਤੇ ਤੁਸੀਂ ਹੱਲ ਚਲਾਉਣਾ ਨਹੀਂ ਦੱਸਿਆ? ਹੱਲ ਹਰਨਾਲੀ, ਹੱਲ ਸੀ ਲਾਣਾ, ਹੱਲ ਚਲਾਉਣਾ, ਜ਼ਮੀਨ ਮੇ ਹੱਲ ਚਲਾਉਣਾ। ਇੱਥੇ ਦੱਸਿਆ ਕਿ ਹੱਲ ਹਾਲੀਆਂ ਨੇ ਹੱਲ ਲੈ ਕੇ ਖੇਤ ਵਿੱਚ ਪਹੁੰਚ ਗਏ। ਹੁਣ ਇਹ ਅਗਲਾ ਤਾਂ ਮਿਸਰਾ ਕਿ ਖੇਤ ਵਿੱਚ ਉਹਨਾਂ ਨੇ ਹੱਲ ਚਲਾਉਣਾ ਸ਼ੁਰੂ ਕਰ ਦਿੱਤਾ। ਪਾਣੀ ਲਾਣ ਨੂੰ ਕਾਮਿਆਂ ਖੂਜ ਉੱਤੇ। ਕਾਮਿਆਂ ਨੇ, ਕਾਮੇ ਨੌਕਰਾਂ ਨੂੰ ਕਹਿੰਦੇ ਨੇ, ਦਿਹਾੜੀਦਾਰ ਬੰਦੇ ਰੱਖੇ ਹੁੰਦੇ ਸੀ ਜਿਹਨਾਂ ਨੇ ਪਾਣੀ ਲਾਉਣਾ ਹੁੰਦਾ ਸੀ। ਮਤਲਬ ਫਸਲ ਦਾ ਪਤਾ ਹੁੰਦਾ ਨਾ ਕਿ 8 ਦਿਨ ਬਾਅਦ 10 ਦਿਨ ਬਾਅਦ ਪਾਣੀ ਲਾ, ਜਿਸ ਦਿਨ ਪਾਣੀ ਦੀ ਵਾਰੀ ਹੁੰਦੀ ਸੀ ਉਹ ਤੜਕੇ ਸਵੇਰੇ ਹੀ ਜਾ ਕੇ ਪਾਣੀ ਲਾ ਦਿੰਦੇ ਸੀ। ਔਰ ਉਸ ਵੇਲੇ ਤੜਕੇ ਤੜਕੇ ਇਸ ਵਾਸਤੇ ਲਾਇਆ ਜਾਂਦਾ ਸੀ ਕਿ ਧੁੱਪ ਦੇ ਵਿੱਚ ਪਾਣੀ ਜ਼ਾਇਆ ਵੀ ਨਾ ਹੋਏ, ਯਾਨੀ ਧੁੱਪ ਨਿਕਲ ਆਏਗੀ ਤਾਂ ਪਾਣੀ ਜ਼ਾਇਆ ਹੋਏਗਾ, ਬੁਖਾਰਾਤ ਬਣ ਕੇ ਉੱਡੇਗਾ। ਤੜਕੇ ਤੜਕੇ ਖੂਹ ਚਲਾ ਕੇ ਪਾਣੀ, ਅੱਜ ਕੱਲ੍ਹ ਟਿਊਬਵੈਲਾਂ ਵਾਲਾ ਸਿਸਟਮ ਤੇ ਨਹੀਂ ਸੀ ਹੈ, ਖੂਹ ਜੁੱਤੇ ਯਾਨੀ ਖੂਹ ਜੋ ਦਿੱਤੇ। ਖੂਹ ਜੋਣਾ ਹੁੰਦਾ ਹੈ ਕਿ ਉਹ ਜਾਨਵਰ ਨੂੰ ਕੂਏ ਦੇ ਵਿੱਚ ਜੋ ਦੇਣਾ, ਯਾਨੀ ਚਲਾਉਣ ਵਾਸਤੇ ਲਾ ਦੇਣਾ। ਬੈਠੇ ਗਾਦੀ ਦੇ ਲੈਣ ਜੁਲਾਨੀਆਂ ਨੀ। ਗਾਦੀ ਕਹਿੰਦੇ ਨੇ ਗੱਦੀ, ਜਿਸ ਤਰ੍ਹਾਂ ਮੋਟਰਸਾਈਕਲ ਦੀ ਗੱਦੀ ਹੁੰਦੀ ਹੈ ਨਾ, ਇਸ ਤਰ੍ਹਾਂ ਖੂਹ ਵਿੱਚ ਜਾਨਵਰ ਜਿੱਥੇ ਚੱਲ ਰਿਹਾ ਹੁੰਦਾ ਸੀ ਗੋਲ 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 ਘੁੰਮਦਾ ਰਹਿੰਦਾ ਸੀ, ਤੇ ਪਿੱਛੇ ਨਾ ਇੱਕ ਗੱਦੀ ਵੀ ਲੱਗੀ ਹੁੰਦੀ ਸੀ, ਬਾਜ਼ੋ ਕਾਤ ਤੋਂ ਜਿਹੜਾ ਕੰਮ ਆਏ ਉਹ ਖੁਦ ਉਹਦੇ ਉੱਤੇ ਬਹਿ ਜਾਂਦਾ ਸੀ, ਤਾਂ ਕਿ ਬੈਲ ਜਿਹੜਾ ਹੈ, ਜਾਂ ਤੇ ਬੈਲ ਦੀਆਂ ਅੱਖਾਂ ਉੱਤੇ ਉਹ ਪੱਟੀ ਜਿਹੀ ਬੰਨ ਦਿੰਦੇ ਸੀ ਤਾਂ ਕਿ ਉਹਨੂੰ ਨਜ਼ਰ ਨਾ ਆਏ, ਤੇ ਬਸ ਉਹ ਗੋਲ ਗੋਲ ਘੁੰਮਦਾ ਰਹੇ, ਜਾਂ ਫਿਰ ਉਹ ਗਾਦੀ ਤੇ ਗੱਦੀ ਤੇ ਆਪ ਪਿੱਛੇ ਕਾਮਾ ਬਹਿ ਜਾਂਦਾ ਸੀ, ਔਰ ਉਹ ਢੱਗੇ ਨੂੰ, ਬੈਲ ਨੂੰ, ਬੁੱਲ ਨੂੰ ਚਲਾਉਂਦਾ ਰਹਿੰਦਾ ਸੀ, ਔਰ ਨਾਲ ਨਾਲ ਆਪ ਝੂਟੇ ਲੈਂਦਾ ਰਹਿੰਦਾ। ਜੁਲਾਨੀਆਂ, ਝੂਟੇ ਲੈਣਾ। ਵਜ਼ੂ ਸਾਜ ਕੇ ਜ਼ਾਹਿਦਾਂ ਫੜੀ ਤਸਬੀਹ। ਜਿਹੜੇ ਜ਼ਾਹਿਦ ਸੀ, ਇਬਾਦਤਾਂ ਕਰਨ ਵਾਲੇ ਸੀ, ਉਹਨਾਂ ਵਜ਼ੂ ਕੀਤੇ, ਤਸਬੀਹਾਂ ਫੜੀਆਂ, ਔਰ ਬਾਂਗਾਂ ਮਸਜਿਦੀ ਕਈਆਂ ਮੁੱਲ ਵਾਣੀਆਂ ਨੇ। ਜਿਸ ਲਈ ਅੱਜ ਕੱਲ੍ਹ ਐਗਜੈਕਟ ਰੋਜ਼ਾ ਬੰਦ ਹੁੰਦਾ ਹੈ ਨਾ, ਉਸ ਵੇਲੇ ਤੱਕ ਲੋਕੀ ਹਲ ਵੀ ਵਾਹ ਚੁੱਕੇ ਹੁੰਦੇ ਸੀ, ਚਰਖੇ ਵੀ ਬੁੱਢੀਆਂ ਕੱਟ ਚੁੱਕੀਆਂ ਹੁੰਦੀਆਂ ਸੀ, ਦੁੱਧ ਵੀ ਰਿੜਕ ਲਏ ਹੁੰਦੇ ਸੀ, ਔਰ ਬੰਦੇ ਹਲ ਵਾਲ ਪੈਲੀਆਂ ਵਿੱਚ ਵੀ ਜਾ ਚੁੱਕੇ ਹੁੰਦੇ ਸੀ। ਬਾਂਗਾਂ ਮਸਜਿਦੀ ਕਈਆਂ ਮੁੱਲ ਵਾਣੀਆਂ ਨੇ, ਔਰ ਮੌਲਵੀਆਂ ਨੇ ਮਸੀਤਾਂ ਵਿੱਚ ਬਾਂਗਾਂ ਕਹਿ ਦਿੱਤੀਆਂ, ਅਜ਼ਾਨਾਂ ਦੇ ਦਿੱਤੀਆਂ, ਬਾਂਗ ਅਜ਼ਾਨ। ਸ਼ੁਰੂ ਹਾਫਜ਼ਾਂ ਦੌਰ ਕੁਰਾਨ ਕੀਤੇ, ਜਿਹਨਾਂ ਮੰਜ਼ਿਲਾਂ ਸੱਤ ਮੁਕਾਣੀਆਂ ਨੇ। ਅੱਛਾ ਜੀ, ਕੁਰਾਨੇ ਮਜੀਦ ਜਿਹੜੇ ਹਿਫਜ਼ ਕਰਦੇ ਨੇ, ਮੰਜ਼ਿਲ ਹੈ ਦੌਰ ਜਿਹੜਾ, ਮੰਜ਼ਿਲ ਨੂੰ ਕਹਿੰਦੇ ਨੇ, ਮੰਜ਼ਿਲ ਪੜ੍ਹਨੀ ਹੁੰਦੀ ਹੈ ਨਾ ਉਹਨਾਂ ਪੂਰੀ, ਤੇ ਉਹ ਵੀ ਸਵੇਰੇ ਫਜਰ ਤੋਂ ਪਹਿਲੇ ਹੀ ਸ਼ੁਰੂ ਕਰ ਦਿੰਦੇ ਸੀ, ਤਾਂ ਕਿ ਫਜਰ ਹੋਣ ਤੱਕ, ਨਮਾਜ਼ ਤੱਕ ਉਹ ਆਪਣਾ ਕੁਝ ਕੰਮ ਨਿਬੇੜ ਚੁੱਕੇ ਹੋਣ, ਕੋਈ ਦੋ ਢਾਈ ਤਿੰਨ ਸਪਾਰੇ ਪੜ੍ਹ ਚੁੱਕੇ ਹੋਣ। ਮੁਲਕ ਇਸ਼ਕ ਦੇ ਹੋਏ ਰਵਾਂ ਸਾਲਿਕ, ਰਵਾਂ ਰਵਾਨਾ ਹੋਣ, ਸਾਲਿਕ ਸੂਫੀ, ਇਸ਼ਕ ਦੇ ਰਸਤੇ ਉੱਤੇ ਤੁਰਨ ਵਾਲੇ ਲੋਕ। ਕਹਿੰਦਾ ਜਿਹਨਾਂ ਨੇ ਮੁਲਕ ਇਸ਼ਕ ਦੇ ਪਹੁੰਚਣਾ ਸੀ, ਯਾਨੀ ਜਿਹਨਾਂ ਇਸ਼ਕ ਦੀ ਮੰਜ਼ਿਲ ਤੱਕ ਪਹੁੰਚਣਾ ਸੀ, ਉਹ ਵੀ ਤੜਕੇ ਸਵੇਰੇ ਹੀ ਉੱਠ ਕੇ ਤੁਰ ਪਏ। ਜਿਹਨਾਂ ਕਰਨੀਆਂ ਹਫ਼ਤ ਤੈਰਾਨੀਆਂ ਨੇ, ਜਿਹਨਾਂ ਨੇ ਸੱਤ, ਤੈਰਾਨੀ ਕਹਿੰਦੇ ਨੇ ਤੈਰਾਕੀ ਨੂੰ, ਤੈਰਨਾ, ਸੈਰ ਕਰਨਾ, ਹਫ਼ਤ ਕਹਿੰਦੇ ਨੇ ਸੱਤ, ਇਹ ਤਸੱਵਫ਼ 'ਚ ਹੁੰਦਾ ਹੈ ਕਿ ਸੱਤ ਜ਼ਮੀਨਾਂ ਔਰ ਸੱਤ ਆਸਮਾਨਾਂ ਦੀ ਸੈਰ ਕਰਨਾ। ਮਕਸਦ ਕੀ ਹੈ ਕਿ ਜਿਹੜਾ ਇਸ਼ਕ ਦੇ ਮੁਸਾਫਿਰ ਸੀ, ਉਹ ਵੀ ਸਵੇਰੇ ਤੜਕੇ ਹੀ ਉੱਠ ਕੇ ਆਪਣੇ ਸਫ਼ਰ 'ਤੇ ਰਵਾਨਾ ਹੋ ਗਏ। ਹਾਂਜੀ, ਹੁਣ ਤੁਸੀਂ ਮੈਨੂੰ ਦੱਸੋ ਕਿ ਇਹਨਾਂ ਦਾ ਇਸ ਜਿਹੜੀਆਂ ਗੱਲਾਂ ਵਾਰਸ ਸ਼ਾਹ ਨੇ ਸਾਨੂੰ ਇਹ ਇਸ ਬੰਦ ਵਿੱਚ ਤੇ ਉਤਲੇ ਬੰਦ ਵਿੱਚ ਦੱਸੀਆਂ ਨੇ, ਉਹ ਤਾਂ ਹੀਰ ਰਾਂਝੇ ਦੀ ਲਵ ਸਟੋਰੀ ਨਾਲ ਕੋਈ ਤਲਕ ਹੈ? ਇਹ ਸਾਰੀ ਇਨਫੋਰਮੇਸ਼ਨ, ਇਹ ਸਾਰੀ ਹਿਸਟਰੀ ਹੈ ਜਿਹੜੀ ਵਾਰਸ ਸ਼ਾਹ ਨੇ ਸਾਨੂੰ ਦਿੱਤੀ। ਔਰਤਾਂ ਦੇ ਹਕੂਕ ਦੀ ਨੁਮਾਇੰਦਗੀ, ਬੜਾ ਖੂਬਸੂਰਤ ਹੈ ਜੀ ਇਹ ਵਾਲਾ। ਵਾਰਸ ਸ਼ਾਹ ਦੀ ਹੀਰ ਦੇ ਵਿੱਚ ਹੀਰ ਦੇ ਕਿਰਦਾਰ, ਵਾਰਸ ਸ਼ਾਹ ਦਾ ਜਿਹੜਾ ਹੀਰ ਦਾ ਕਰੈਕਟਰ ਉਹਨੇ ਪੇਂਟ ਕੀਤਾ ਹੈ ਨਾ, ਯਾਦ ਰੱਖੋ ਉਹ ਹਕੂਕੇ ਨੁਸਮਾਂ ਜਾਂ ਆਜ਼ਾਦੀ ਨੁਸਮਾਂ ਦੀ ਗੱਲ ਹੈ। ਜਿਹੜਾ ਫੈਮਿਨਿਜ਼ਮ ਵਾਲੇ ਨਾਰੇ ਅੱਜ ਕੱਲ੍ਹ ਲੱਗਦੇ ਨੇ ਨਾ, ਇਹ ਸਮਝੋ 250 ਸਾਲ ਪਹਿਲੇ ਵਾਰਸ ਸ਼ਾਹ ਔਰਤਾਂ ਦੇ ਹਕੂਕ ਦਾ ਆਵਾਜ਼ ਬੁਲੰਦ ਕਰ ਰਿਹਾ ਹੈ।
ਪੰਜਾਬ ਦੀਆਂ ਮੁਟਿਆਰਾਂ, ਮੁਟਿਆਰਾਂ ਕਹਿੰਦੇ ਨੇ ਅਨਮੈਰਿਡ ਕੁੜੀਆਂ, ਤੇ ਸਵਾਣੀਆਂ, ਸਵਾਣੀਆਂ ਮੈਰਿਡ ਖਵਾਤੀਨ ਦਾ ਇਸਤਾਰਾ ਸਮਝਦਿਆਂ ਹੋਇਆਂ ਉਸ ਸਮੇਂ ਦੀਆਂ ਔਰਤਾਂ ਦੇ ਹੱਕਾਂ ਦੀ ਗੱਲਬਾਤ ਤੇ ਆਵਾਜ਼ ਆਖਿਆ ਜਾਏ ਤੇ ਗਲਤ ਨਹੀਂ ਹੋਏਗਾ। ਠੀਕ ਹੈ ਜੀ। ਵਾਰਸਿਆ ਨੇ ਹੀਰ ਦੇ, ਯਾਨੀ ਹੀਰ ਦੇ ਸਿੰਬਲ ਵਿੱਚ, ਹੀਰ ਦੇ ਮੈਟਾਫਰ ਵਿੱਚ, ਹੀਰ ਦੇ ਇਸਤਾਰੇ ਵਿੱਚ ਉਸ ਜ਼ਮਾਨੇ ਦੀਆਂ ਕੁੜੀਆਂ ਤੇ ਔਰਤਾਂ ਦੇ ਹੱਕ ਦੀ ਗੱਲ ਕੀਤੀ ਹੈ। ਹੀਰ ਦੀ ਜ਼ਬਰਦਸਤੀ ਦੀ ਸ਼ਾਦੀ ਤੇ ਇਤਜਾਜ ਤੋਂ ਪਤਾ ਲੱਗਦਾ ਹੈ ਕਿ ਖਾਨਦਾਨੀ ਸਟੇਟਸ ਤੇ ਜਾਇਦਾਦਾਂ, ਵਿਰਾਸਤਾਂ ਦੀ ਸਾਂਭ ਸੰਭਾਲ ਪਰੋਂ ਕੁੜੀਆਂ ਦੀ ਮਰਜ਼ੀ ਦੇ ਖਿਲਾਫ਼ ਉਹਨਾਂ ਨੂੰ ਵਿਆਹ ਦਿੱਤਾ ਜਾਂਦਾ ਸੀ, ਜਾਂ ਫਿਰ ਵਿਆਹਿਆ ਹੀ ਨਹੀਂ ਸੀ ਜਾਂਦਾ। ਤੁਸੀਂ ਆਪਣਾ ਸਿੰਧ 'ਚ ਵੇਖ ਲਓ, ਪੰਜਾਬ 'ਤੇ ਜਿਹੜੇ ਜਿਹੜੇ ਸਾਡੇ ਫਿਊਡਲ ਸਿਸਟਮ ਹੈ, ਜਿਹੜਾ ਵਡੇਰਾਇਜ਼ਮ ਅਤੇ ਉਰਲਾ ਪਰਲਾ, ਇਹ ਬੇਟੀ ਦੀ ਸ਼ਾਦੀਆਂ ਹੀ ਨਹੀਂ ਕਰਦੇ ਕਿ ਜੀ ਅਸੀਂ ਅਗਰ ਵਿਆਹਾਂਗੇ ਤਾਂ ਜਾਇਦਾਦ ਬਾਹਰ ਚਲੀ ਜਾਏਗੀ। ਹਾਲਾਂਕਿ ਨਿਕਾਹ ਲਈ ਕੁੜੇ ਦੇ ਮੁੰਡੇ ਦੀ ਰਜ਼ਾਮੰਦੀ ਦਾ ਦਰਸ ਇਸਲਾਮ ਵਿੱਚ ਮੌਜੂਦ ਹੈ। ਹੀਰ ਦਾ ਕਿਰਦਾਰ ਅਸਲ ਵਿੱਚ ਉਸੇ ਨਿਜ਼ਾਮ ਦੇ ਖਿਲਾਫ਼ ਬਗਾਵਤ ਦੀ ਆਵਾਜ਼ ਹੈ। ਲਿਹਾਜ਼ਾ ਹੀਰ ਦੇ ਕਿਰਦਾਰ ਨੂੰ ਜੇ ਆਜ਼ਾਦੀ ਨੁਸਮਾਂ ਅਤੇ ਹਕੂਕ ਨੁਸਮਾਂ ਦੀ ਆਵਾਜ਼ ਕਹਿ ਲਿਆ ਜਾਏ ਤਾਂ ਗਲਤ ਨਹੀਂ ਹੋਏਗਾ। ਹੀਰ ਆਪਣੇ ਹੱਕਾਂ ਲਈ ਕਿਵੇਂ ਲੜਦੀ ਹੈ, ਉਹਦੀ ਬੇਬਾਕੀ ਅਤੇ ਸਾਬਿਤ ਕਦਮੀ ਇਹਨਾਂ ਮਿਸਰਿਆਂ ਰਾਹੀਂ ਵੇਖੋ। ਇਹ ਪੂਰਾ ਬੰਦ ਲਿਖ ਲੈਣਾ, ਚਾਰ ਲਾਈਨ, ਖਾਲੀ ਇੱਕ ਲਾਈਨ ਲਿਖ ਲੈਣਾ, ਜਾਂ ਫਿਰ ਇਹ ਵਾਲਾ ਚਾਰਾਂ ਨਾਲ। ਇਹਦੇ ਤੋਂ ਸਿਰਫ ਇਹਨਾਂ ਤੋਂ ਇਹ ਪਤਾ ਲੱਗ ਰਿਹਾ ਕਿ ਹੀਰ ਦਾ ਮੌਕਫ, ਕੱਲ ਅਸੀਂ ਪੜ੍ਹਿਆ ਸੀ ਨਾ, ਰਾਂਝਾ ਰਾਂਝਾ ਕਰਦੀ ਨਹੀਂ ਮੈਂ ਆਪੇ ਰਾਂਝਾ ਹੋਈ, ਬਲਕਿ ਇਸ ਤੋਂ ਵੀ ਖੂਬਸੂਰਤ ਉਹ ਜਿਹੜੀ ਸ਼ਾਹ ਹੁਸੈਨ ਦੀ ਕਾਫੀ ਸੀ, ਮਾਏ ਨਹੀਂ ਮੈਨੂੰ ਖੇੜਿਆਂ ਦੀ ਗੱਲ ਨਾ ਆ। ਉਹੋ ਹੀ ਪੁਆਇੰਟ ਆਫ ਵਿਊ ਸੇਮ ਇੱਥੇ ਜੇ, ਲੈ ਵੇ ਰਾਂਝਿਆ ਵਾਹ ਮੈਂ ਲਾ ਥੱਕੀ। ਵਾਹ ਲਾਉਣਾ ਹੁੰਦਾ ਹੈ ਭਰਪੂਰ ਕੋਸ਼ਿਸ਼ ਕਰ ਲੈਣਾ। ਲੈ ਵੇ ਰਾਂਝਿਆ, ਲੈ ਬਈ ਰਾਂਝੇ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਲਾ ਕਰ ਲਈ ਹੈ, ਤਿਲ ਲਾ ਲਿਆ, ਵਾਹ ਲਾ ਲਿਆ, ਸਾਡੇ ਵੱਸ ਦੀ ਗੱਲ ਬੇਵੱਸ ਹੋਈ, ਲੇਕਿਨ ਹੁਣ ਗੱਲ ਮੇਰੇ ਵੱਸ ਤੋਂ ਬਾਹਰ। ਕਾਜ਼ੀ ਮਾਪਿਆਂ ਜ਼ਾਲਮਾਂ, ਕਾਜ਼ੀ ਨਾਲ ਉਹਨੇ ਕੋਈ ਲਫ਼ਜ਼ ਨਹੀਂ ਲਾਇਆ, ਕਾਜ਼ੀ ਨੂੰ ਜ਼ਾਲਮ ਜਾਂ ਭੈੜਾ ਜਾਂ ਬੁਰਾ ਨਹੀਂ ਕਿਹਾ, ਕਾਜ਼ੀ ਜਿਹਨੇ ਨਿਕਾਹ ਪੜਾਇਆ ਸੀ ਜ਼ਬਰਦਸਤੀ, ਕਿਉਂਕਿ ਕਾਜ਼ੀ ਕਿਹੜਾ ਕੋਈ ਉਹਦੇ ਨਾਲ, ਉਹਦਾ ਬਲੱਡ ਰਿਲੇਸ਼ਨ ਸੀ, ਕਾਜ਼ੀ ਕਿ ਉਹਦਾ ਵਾਲਦ ਤੇ ਨਹੀਂ ਸੀ, ਭਾਈ ਤੇ ਨਹੀਂ ਸੀ। ਮਾਪਿਆਂ ਨਾਲ ਉਹਨੇ ਜ਼ਾਲਮਾਂ ਦਾ ਲਫ਼ਜ਼ ਲਾਇਆ ਕਿ ਮਾਂ ਪਿਓ ਜ਼ਾਲਮ ਸੀ ਜਿਹਨੇ ਹੀਰ ਦੇ ਜਜ਼ਬਾਤ ਦੀ ਕਦਰ ਨਹੀਂ ਕੀਤੀ। ਕਾਜ਼ੀ ਮਾਪਿਆਂ ਜ਼ਾਲਮਾਂ ਬੰਨ ਤੋਰੀ, ਹੁਣ ਹੀਰ ਕੀ ਕਹਿ ਰਹੀ ਹੈ, ਕਾਜ਼ੀ ਨੇ ਔਰ ਮੇਰੇ ਜ਼ਾਲਮ ਮਾਂ ਪਿਓ ਨੇ ਮੈਨੂੰ ਜ਼ਬਰਦਸਤੀ ਬੰਨ ਤੋਰਨਾ ਹੁੰਦਾ ਹੈ, ਜਿਵੇਂ ਉਹ ਕਹਿੰਦੇ ਹੈ ਨਾ ਮੁਹਾਵਰਤਨ, ਹੱਥ ਪਾਉ ਬਾਂਧ ਕਰ, ਇੱਥੇ ਬੰਨ ਤੋਰਨਾ ਹੁੰਦਾ ਹੈ ਜ਼ਬਰਦਸਤੀ, ਮਰਜ਼ੀ ਦੇ ਖਿਲਾਫ਼ ਹੱਥ ਪੈਰ ਬੰਨ ਕੇ ਰੁਖਸਤ ਕਰਨਾ। ਮੈਂਡੀ ਤੈਂਡੀ ਦੋਸਤੀ ਬਸ ਹੋਈ, ਫਿਲਹਾਲ ਮੇਰੀ ਤੇਰੀ ਦੋਸਤੀ ਖਤਮ, ਘਰ ਖੇੜਿਆਂ ਦੇ ਨਹੀਂ ਵਸਣਾ ਮੈਂ। ਲੇਕਿਨ ਨਾਲ ਹੀ ਹੁਣ ਵੇਖੋ ਤੁਸੀਂ ਉਹਨੂੰ, ਰਾਂਝੇ ਨੂੰ ਇੱਕ ਉਮੀਦ ਵੀ ਦੇ ਕੇ ਜਾ ਰਹੀ ਹੋ, ਤੁਸੀਂ ਵੇਖੋ ਕਿੰਨੀ ਬਰੇਵ ਹੋ, ਕਿੰਨੀ ਬਹਾਦਰ ਹੈ, ਘਰ ਖੇੜਿਆਂ ਦੇ ਨਹੀਂ ਵਸਣਾ ਮੈਂ। ਖੇੜੇ ਉਹ ਹੈ ਸੀ ਨਾ, ਖੇੜਿਆਂ ਨੂੰ ਪੂੜੀ ਜਾਗ, ਜਿਹੜੀ ਅਸੀਂ ਪੜ੍ਹੇ, ਰਾਂਝਣ ਮੇਰਾ ਮੈਂ ਰਾਂਝੇ ਦੀ, ਖੇੜਿਆਂ ਨੂੰ ਪੂੜੀ ਜਾਗ। ਇਹ ਨਾਲ ਹੁਣ ਤੁਹਾਨੂੰ ਕਾਫ਼ੀ ਦੀ ਵੀ ਮਜ਼ੀਦ ਅੱਛੀ ਤਰ੍ਹਾਂ ਸਮਝ ਆ ਜਾਏਗੀ। ਕਹਿੰਦੀ ਮੈਂ ਜਾ ਤੇ ਰਹੀ ਹਾਂ ਫਿਲਹਾਲ, ਲੇਕਿਨ ਮੈਂ ਖੇੜਾ, ਇਹ ਖੇੜਾ ਜਿਹੜਾ ਕਾਸਟ ਹੈ ਜਿਹਦੇ ਨਾਲ ਉਹਦੀ ਸ਼ਾਦੀ ਹੋਈ ਸੀ, ਉਹ ਖੇੜੇ ਸੀ, ਔਰ ਉਸ ਬੰਦੇ ਦਾ ਨਾਂ ਸੈਦਾ ਖੇੜਾ ਸੀ, ਸੈਦਾ ਖੇੜਾ। ਅੱਛਾ ਜੀ, ਤੁਸੀਂ ਇੱਕ ਕੰਮ ਕਰਨਾ, ਇਹ ਜਿਸਲੇ ਟੋਪਿਕ ਐਂਡ ਹੋ ਜਾਏਗਾ ਨਾ, ਇਹਦੇ ਅਖੀਰ ਵਿੱਚ ਹੀਰ ਦਾ ਖੁਲਾਸਾ ਲਿਖਿਆ ਹੋਇਆ, ਉਹਦੇ 'ਚੋਂ ਪੂਰੀ ਹੈ ਜਿਹੜੀ ਵਾਰਸ ਸ਼ਾਹ ਨੇ ਜਿਸ ਅੰਦਾਜ਼ ਨਾਲ ਕਹਾਣੀ ਬਿਆਨ ਕੀਤੀ ਹੈ ਨਾ, ਲਵ ਸਟੋਰੀ, ਉਹ ਕੋਈ ਚਾਰ ਤਿੰਨ ਚਾਰ ਪੇਜਿਸ ਉੱਤੇ ਵੀ, ਔਰ ਅਖੀਰ ਵਿੱਚ ਕਰੈਕਟਰਸ ਦਾ ਨਾਂ ਹੈ, ਮੇਲ ਕਰੈਕਟਰਸ ਦਾ ਨਾਂ ਅਲੱਗ ਦਿੱਤਾ ਹੋਇਆ, ਫੀਮੇਲ ਕਰੈਕਟਰਸ ਦਾ ਨਾਂ ਅਲੱਗ ਹੈ। ਉਹ ਜ਼ਰੂਰ ਇੱਕ ਵਾਰੀ ਪੜ੍ਹ ਲੈਣਾ, ਕਿਉਂਕਿ ਕਰੈਕਟਰਸ ਦੇ ਨਾਂ ਜਿਹੜੇ ਨੇ ਓਬਜੈਕਟਿਵ ਵਿੱਚ ਪੁੱਛ ਲੈਂਦੇ, ਨਾਲੇ ਤੁਸੀਂ ਉਹ ਪੜ੍ਹ ਲਓਗੇ ਨਾ ਖੁਲਾਸਾ, ਤੇ ਤੁਹਾਨੂੰ ਤਸ਼ਰੀਹ ਕਰਨ ਵਾਸਤੇ ਨਾ ਆਸਾਨੀ ਰਹੇਗੀ PMS ਦੇ ਵਿੱਚ, ਜਿਸ ਤਰ੍ਹਾਂ ਉਹ ਅਗਰ ਉਹ ਕਾਫੀ ਆ ਜਾਏ, ਮਾਏ ਨੀ ਮੈਨੂੰ ਖੇੜਿਆਂ ਦੀ ਗੱਲ ਨਾ। ਅੱਛਾ ਜੀ, ਘਰ ਖੇੜਿਆਂ ਦੇ ਨਹੀਂ ਵਸਣਾ ਮੈਂ, ਖੇੜਿਆਂ ਦੇ ਘਰ ਮੈਂ ਰਵਾਂਗੀ ਨਹੀਂ, ਵਸੂੰਗੀ ਨਹੀਂ, ਆਬਾਦ ਨਹੀਂ ਹੋਵਾਂਗੀ, ਜਾ ਤੇ ਰਹੀ ਹਾਂ ਕਿਉਂਕਿ ਜ਼ਬਰਦਸਤੀ ਹੋ ਗਈ, ਜਾਣਾ ਪੈ ਰਿਹਾ, ਸਾਡੀ ਇਹਨਾਂ ਦੇ ਨਾਲ ਖਰਖਸ ਹੋਈ, ਮੇਰੀ ਮੇਰਾ ਇਨਕੇ ਸਾਥ, ਖਰਖਸ ਕਹਿੰਦੇ ਨੇ ਝਗੜੇ ਨੂੰ, ਲੜਾਈ ਨੂੰ, ਮੇਰਾ ਇਹਨਾਂ ਨਾਲ ਹੁਣੇ ਤੋਂ ਹੀ ਝਗੜਾ ਸ਼ੁਰੂ, ਜਾਂ ਜੀਵਾਂਗੀ ਜਦ ਤੱਕ ਜ਼ਿੰਦਾ ਰਹੂੰਗੀ, ਮਿਲਾਂਗੀ ਮਿਲਣੇ ਕੀ ਆਸ ਰੱਖੂੰਗੀ, ਰੱਬ ਮੇਲੇ, ਤੇ ਕਹਿੰਦੀ ਮੈਨੂੰ ਪੂਰੀ ਉਮੀਦ ਹੈ ਕਿ ਅੱਲਾਹ ਤਾਲਾ ਸਾਨੂੰ ਮਿਲਾਵੇਗਾ, ਜਾਂ ਜੀਵਾਂਗੀ ਮਿਲਾਂਗੀ ਰੱਬ ਮੇਲੇ, ਹਾਲ ਸਾਲ ਤਾਂ ਦੋਸਤੀ ਬਸ ਹੋਈ। ਹਾਲ ਸਾਲ ਦਾ ਮਤਲਬ ਹੁੰਦਾ ਸਾਲ ਕੀ ਇਸ ਘੜੀ, ਫਿਲਹਾਲ ਜਿਹਨੂੰ ਅਸੀਂ ਬੋਲ, ਫਿਲਹਾਲ ਤੇਰੀ ਮੇਰੀ ਦੋਸਤੀ ਖਤਮ,
ਤੁਸੀਂ ਹੁਣ ਵੇਖੋ ਤੁਸੀਂ ਉਹਦਾ ਮੌਕਫ ਹੀਰ ਦਾ ਕਿ ਉਹ ਕਿਸ ਕਦਰ ਡਟ ਗਈ ਔਰ ਕਿਸ ਕਦਰ ਬਰੇਵ ਕਿਸ ਕਦਰ ਉਹ ਖੁੱਲਮ ਖੁੱਲਾ ਬੇਬਾਕ ਹੋ ਕੇ ਆਪਣੇ ਨਾਲ ਹੋਣ ਵਾਲੀ ਜ਼ਿਆਦਤੀ ਦਾ ਇਤਰਾਜ਼ ਆਪਣਾ ਸ਼ਿਕਾਇਤ ਔਰ ਸ਼ਿਕਵਾ ਕਰ ਰਹੀ ਵਰਸਿਆ ਨਾ ਮੁੜਾ ਰੰਜੇਠੜੇ ਤੋਂ ਵਰਸਿਆ ਮੈਂ ਹਰਗਿਜ਼ ਰਾਂਝੇ ਤੋਂ ਮੁੜਨਾ ਹੁੰਦਾ ਮਨਾ ਹੋਣਾ ਬਾਜ਼ ਆਉਣਾ ਹਰਗਿਜ਼ ਰਾਂਝੇ ਤੋਂ ਬਾਜ਼ ਨਹੀਂ ਆਵਾਂਗੀ ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ ਭਾਵੇਂ ਮੇਰੇ ਪਿਓ ਦੇ ਪਿਓ ਦਾ ਪਿਓ ਯਾਨੀ ਦਾਦਾ ਵੀ ਆ ਜਾਏ ਭਾਵੇਂ ਮੇਰੇ ਪਿਓ ਦੇ ਪਿਓ ਦਾ ਪਿਓ ਯਾਨੀ ਪਰਦਾਦਾ ਵੀ ਆ ਜਾਏ ਤਾਂ ਵੀ ਮੈਂ ਰਾਂਝੇ ਤੋਂ ਬਾਜ਼ ਨਹੀਂ ਆ ਸਕਦੀ ਤੁਸੀਂ ਵੇਖ ਲਵੋ ਕਿਸ ਕਦਰ ਉਹਦਾ ਸਾਫ਼ ਔਰ ਦੋ ਟੋਕ ਪੁਆਇੰਟ ਆਫ ਵਿਊ ਇਸ ਮਿਸਰੇ ਵਿੱਚੋਂ ਨਜ਼ਰ ਆ ਰਹੇ ਅੱਗੇ ਫਿਰ ਇੱਕ ਜਗ੍ਹਾ 'ਤੇ ਉਹ ਕਾਇਲ ਕਰਦੀ ਹੈ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਜਿਸ ਤਰ੍ਹਾਂ ਜ਼ਬਰਦਸਤੀ ਸ਼ਾਦੀ ਕਰ ਰਹੇ ਹੁੰਦੇ ਨੇ ਹੀਰ ਆਖਦੀ ਬਾਬਲਾ ਅਮਲੀਆਂ ਤੋਂ ਹੀਰ ਕਹਿੰਦੀ ਅੱਬਾ ਜੀ ਬਾਬਲਾ ਇਹ ਮੇਰੇ ਅੱਬਾ ਜੀ ਅਮਲੀਆਂ ਤੋਂ ਅਮਲ ਕਹਿੰਦੇ ਨੇ ਨਸ਼ੇ ਨੂੰ ਨਸ਼ਈਆਂ ਤੋਂ ਨਹੀਂ ਅਮਲ ਹਟਾਇਆ ਜਾ ਮੀਆਂ ਜ਼ਰਾ ਦੱਸੋ ਕਿ ਨਸ਼ੇਬਾਜ਼ਾਂ ਤੋਂ ਨਸ਼ਈਆਂ ਤੋਂ ਨਸ਼ਾ ਛੁਡਾਇਆ ਜਾ ਸਕਦਾ ਜਿਹੜੀਆਂ ਵਾਦੀਆਂ ਆਦਤਾਂ ਜਾਣ ਨਾ ਹੀ ਵਾਦੀਆਂ ਔਰ ਆਦਤਾਂ ਦੋਨਾਂ ਲਫ਼ਜ਼ਾਂ ਦਾ ਮਤਲਬ ਹੈ ਹੈਬਿਟਸ ਕਹਿੰਦਾ ਜਿਹੜੀਆਂ ਆਦਤਾਂ ਨੇ ਨਾ ਇਹ ਹਰਗਿਜ਼ ਨਹੀਂ ਜਾਂਦੀਆਂ ਰਾਂਝੇ ਚਾਕ ਤੋਂ ਰਿਹਾ ਨਾ ਜਾ ਮੀਆਂ ਰਾਂਝਾ ਚਾਕ ਮੇਰੀ ਹੈਬਿਟ ਬਣ ਗਈ ਹੈ ਆਦਤ ਬਣ ਗਈ ਹੈ ਔਰ ਮੈਂ ਉਹਦੇ ਤੋਂ ਬਗੈਰ ਨਹੀਂ ਰਹਿ ਸਕਦੀ ਰਿਹਾ ਨਾ ਜਾ ਮੀਆਂ ਹਰਗਿਜ਼ ਨਹੀਂ ਰਿਹਾ ਜਾ ਸਕਦਾ ਸ਼ੀ ਚਿੱਤਰੇ ਰਹਿਣ ਨਾ ਮਾਸ ਬਾਜੂ ਕਹਿੰਦੀ ਜ਼ਰਾ ਦੱਸੋ ਸ਼ੇਰ ਸ਼ੀ ਸ਼ੇਰ ਚਿੱਤਰੇ ਚੀਤੇ ਟਾਈਗਰ ਰਹਿਣ ਨਾ ਮਾਸ ਬਾਜੂ ਮਾਸ ਤੋਂ ਬਗੈਰ ਰਹਿ ਸਕਦੇ ਨੇ ਝੱਟ ਨਾਲ ਔਰ ਰਿਜ਼ਕ ਕਮਾ ਮੀਆਂ ਫੌਰਨ ਐਟ ਵੰਸ ਝੱਟ ਨਾਲ ਇੱਕੋ ਹੀ ਹਮਲੇ ਨਾਲ ਆਪਣਾ ਰਿਜ਼ਕ ਹਾਸਿਲ ਕਰ ਲੈਂਦੇ ਨੇ ਹੋਰ ਸਭ ਗੱਲਾਂ ਮਨਜ਼ੂਰ ਹੋਈਆਂ ਤੇਰੀਆਂ ਸਾਰੀਆਂ ਗੱਲਾਂ ਮਨਜ਼ੂਰ ਵਾਲਿਦ ਨੂੰ ਕਹਿ ਦਈਏ ਤੇਰੀ ਇੱਜ਼ਤ ਤੇਰੀ ਰਿਸਪੈਕਟ ਤੇਰੀ ਹਰ ਗੱਲ ਮੈਨੂੰ ਕਬੂਲ ਰਾਂਝੇ ਚਾਕ ਥੀ ਰਿਹਾ ਨਾ ਜਾ ਮੀਆਂ ਲੇਕਿਨ ਮੈਂ ਰਾਂਝੇ ਚਾਕ ਤੋਂ ਬਗੈਰ ਹਰਗਿਜ਼ ਨਹੀਂ ਰਹਿ ਸਕਦੀ ਹੀਰ ਦੇ ਕਿਰਦਾਰ ਮੁਆਸ਼ਰੇ ਦੇ ਜਿਉਂਦੇ ਜਾਗਦੇ ਕਿਰਦਾਰ ਚਲੋ ਜੀ ਥੋੜ੍ਹੀ ਸਪੀਡ ਵਧਾਵਾਂ ਮੈਂ ਕਿਹਾ ਜਿਹੜੇ ਵਾਰਸਿਆ ਨੇ ਕਿੱਸੇ ਵਿੱਚ ਕਿਰਦਾਰ ਕਰੈਕਟਰ ਪੇਸ਼ ਕੀਤੇ ਨੂੰ ਅੱਜ ਕੱਲ੍ਹ ਹੈ ਨੇ ਹੀਰ ਅੱਜ ਕੱਲ੍ਹ ਹੈ ਰਾਂਝਾ ਹੈ ਕੈਦੋ ਹੈ ਸੈਤੀ ਹੈ ਮੌਲਵੀ ਹੈ ਲੁੱਡਨ ਹੈ ਮਲਾ ਕਾਜ਼ੀ ਮਿੱਠੀ ਨੈਣ ਚੂਚਕ ਮਲਕੀ ਸੈਦਾ ਖੇੜਾ ਸਭ ਹੈ ਨੇ ਸਿਰਫ ਨਾਮ ਬਦਲ ਗਏ ਸ਼ਕਲਾਂ ਬਦਲ ਗਈਆਂ ਕੰਮ ਕਾਜ ਬਦਲ ਗਏ ਇੱਥੇ ਹੁਣ ਥੱਲੇ ਇਹੋ ਹੀ ਮਿਸਾਲ ਦੇਣੀ ਹੈ ਕਿ ਉਹ ਕਿਸ ਤਰ੍ਹਾਂ ਬਦਲੇ ਔਰ ਕਿਸ ਸੂਰਤ ਵਿੱਚ ਅੱਜ ਸਾਡੇ ਸਾਹਮਣੇ ਮੌਜੂਦ ਨੇ ਮਿਸਾਲ ਦੇ ਤੌਰ 'ਤੇ ਪਹਿਲਾ ਕਰੈਕਟਰ ਕਾਜ਼ੀ ਜੱਜ ਸਾਡਾ ਅਦਾਲਤੀ ਨਿਜ਼ਾਮ ਕਿਸ ਤਰ੍ਹਾਂ ਦਾ ਹੈ ਤੁਸੀਂ ਆਪੇ ਹੀ ਲਾ ਲਓ ਹਿਸਾਬ ਸੌ ਸੌ ਸਾਲ ਵੀ ਕੇਸ ਦਾ ਫੈਸਲਾ ਨਹੀਂ ਹੁੰਦਾ ਬੰਦੇ ਕੀ ਨਸਲਾਂ ਨਿਕਲ ਜਾਂਦੀਆਂ ਨੇ ਪਿਛਲੇ ਦਿਨ ਅਖਬਾਰਾਂ 'ਚ ਆਇਆ ਸੀ ਸੌ ਸਾਲ ਤੋਂ ਬਾਅਦ ਕੇਸ ਦਾ ਫੈਸਲਾ ਹੋਇਆ ਪੋਤਰੇ ਨੇ ਪੋਤਰਾ ਜਿਹੜੀ ਉਮਰ ਹੁਣ ਕੋਈ 70 ਸਾਲ ਦੇ ਕਰੀਬ ਸੀ ਉਹਨੇ ਆਪਣੇ ਦਾਦੇ ਦਾ ਕੇਸ ਜਿੱਤਿਆ ਵਾਰਸ ਅਹਿਦ ਦਾ ਕਾਜ਼ੀ ਕਿਸ ਕਿਰਦਾਰ ਤੇ ਸ਼ਖਸੀਅਤ ਦਾ ਮਾਲਕ ਸੀ ਵੇਖੋ ਹਜ਼ਰਤ ਕਾਜ਼ੀ ਤੇ ਪੰਚ ਸਦਾ ਸਾਰੇ ਹਜ਼ਰਤ ਕਾਜ਼ੀ ਹੈ ਜਿਹੜਾ ਹਜ਼ਰਤ ਨਾਲ ਉਹਨੇ ਲਫ਼ਜ਼ ਯੂਜ਼ ਕੀਤਾ ਨਾ ਇਹ ਸਿਰਫ ਤੰਜ਼ ਵਾਸਤੇ ਵੇ ਕਿ ਕਾਜ਼ੀ ਸਾਹਿਬ ਐਸੇ ਹਜ਼ਰਤ ਨੇ ਉਹਨਾਂ ਨੂੰ ਬੁਲਾਇਆ ਹੈ ਔਰ ਪੰਚਾਇਤੀ ਮੈਂਬਰ ਪੰਚ ਕਹਿੰਦੇ ਨੇ ਪੰਚਾਇਤ ਦੇ ਮੈਂਬਰਾਂ ਪਹਿਲੇ ਪੰਚਾਇਤਾਂ ਫੈਸਲੇ ਕਰਦੀਆਂ ਸੀ ਅੰਗਰੇਜ਼ ਦਾ ਜਿਹੜਾ ਲਾ ਆਉਣ ਤੋਂ ਪਹਿਲੇ ਭਾਈਆਂ ਜ਼ਮੀਨ ਨੂੰ ਕੱਚ ਪੁਆਇਆ ਹੈ ਕੱਚ ਪੁਆਉਣਾ ਹੁੰਦਾ ਹੈ ਮਈਅਰਮੈਂਟ ਕਰਕੇ ਹਿੱਸੇ ਬਣਾਉਣਾ ਯਾਨੀ ਰਾਂਝੇ ਦਾ ਵਾਲਦ ਜਿਸਲੇ ਮਰਿਆ ਉਹਨਾਂ ਫੌਰਨ ਕੀ ਕੀਤਾ ਕਾਜ਼ੀ ਨੂੰ ਬੁਲਾਇਆ ਪੰਚ ਯਾਨੀ ਪੰਚਾਇਤ ਪੂਰੀ ਬੁਲਾ ਲਈ ਭਰਾਵਾਂ ਨੇ ਰਾਂਝੇ ਦੇ ਭਰਾਵਾਂ ਨੇ ਔਰ ਜ਼ਮੀਨ ਨੂੰ ਪੈਮਾਇਸ਼ ਕਰਵਾ ਕੇ ਹਿੱਸੇ ਬਣਾ ਲਏ ਵੱਡੀ ਦੇ ਕੇ ਭੂਏ ਦੇ ਬਣੇ ਵਾਰਸ ਵੱਡੀ ਦੇ ਕੇ ਰਿਸ਼ਵਤ ਦੇ ਕੇ ਵੱਡੀ ਰਿਸ਼ਵਤ ਭੂਏ ਕਾਬਲੇ ਕਾਸ਼ਤ ਜ਼ਮੀਨ ਅੱਛੀ ਜ਼ਮੀਨ ਜਿਹੜੀ ਕਾਸ਼ਤ ਹੁੰਦੀ ਹੈ ਜਿੱਥੇ ਹੱਲ ਵਾਹਿਆ ਜਾਂਦਾ ਰਿਸ਼ਵਤ ਦੇ ਕੇ ਅੱਛੀ ਜ਼ਮੀਨ ਦੇ ਖੁਦ ਵਾਰਸ ਬਣ ਗਏ ਬੰਜਰ ਜ਼ਮੀਨ ਰੰਜੇਠੇ ਨੂੰ ਆਇਆ ਔਰ ਰਾਂਝੇ ਦੇ ਹਿੱਸੇ ਬੰਜਰ ਜ਼ਮੀਨ ਆ ਗਏ ਖਾਵਣ ਵੱਡੀਆਂ ਨੇਤੇ ਮਾਨ ਵੇਚਣ ਹੁਣ ਵਾਰਸ ਸ਼ਾਹ ਦੇ ਦੌਰ ਦਾ ਕਾਜ਼ੀ ਜੱਜ ਕਿਸ ਕਿਸਮ ਦੇ ਸੀ ਰਿਸ਼ਵਤਾਂ ਖਾਂਦੇ ਸੀ ਅੱਛਾ ਇੱਕ ਦੀ ਗੱਲ ਨਹੀਂ ਕਰ ਰਿਹਾ ਓਵਰਆਲ ਨੇਤੇ ਮਾਨ ਵੇਚਣ ਰਿਸ਼ਵਤ ਲੈਂਦੇ ਸੀ ਔਰ ਆਪਣਾ ਇਮਾਨ ਵੇਚ ਦਿੰਦੇ ਸੀ ਫੈਸਲਾ ਵੇਚ ਦਿੰਦੇ ਸੀ ਇਹੋ ਮਾਰ ਹੈ ਕਾਜ਼ੀਆਂ ਸਾਰਿਆਂ ਨੂੰ ਯਾਨੀ ਸਿਰਫ ਹੀਰ ਦੇ ਕਾਜ਼ੀ ਨੇ ਹੀ ਪੈਸੇ ਲੈ ਕੇ ਜ਼ਬਰਦਸਤੀ ਨਿਕਾਹ ਨਹੀਂ ਸੀ ਕਰਾਇਆ ਬਲਕਿ
ਸਾਰੇ ਕਾਜ਼ੀਆਂ ਨੂੰ ਇਹੋ ਹੀ ਮਾਰ ਸੀ, ਇਹੋ ਹੀ ਬੁਰਾਈ ਸੀ ਉਹਨਾਂ ਵਿੱਚ ਕਿ ਪੈਸੇ ਲੈ ਕੇ ਜਿਸ ਤਰ੍ਹਾਂ ਦਾ ਮਰਜ਼ੀ ਫੈਸਲਾ ਸਾਦਰ ਕਰ ਦਿੰਦੇ ਸੀ। ਬਿਮਾਰ ਜ਼ਿਹਨ ਰੱਖਣ ਵਾਲਾ ਨਫਸਿਆਤੀ ਕਿਰਦਾਰ ਕੈਦੋ ਕਿਸ ਸ਼ਖਸੀਅਤ ਦਾ ਮਾਲਕ ਸੀ, ਕੈਸਾ ਕਰੈਕਟਰ ਸੀ ਉਹਦਾ, ਇੱਕ ਮਿਸਰੇ ਵਿੱਚ ਵੇਖੋ ਵਾਰਸਿਆਂ ਨੇ ਉਹਨੂੰ ਕੈਸਾ ਖੂਬਸੂਰਤ ਇੰਟਰੋਡਿਊਸ ਕਰ। ਵੈਸੇ ਤਾਂ ਕੋਈ 100 ਬੰਦਾਂ ਤੋਂ ਜ਼ਿਆਦਾ, 100 ਬੰਦਾਂ ਵਿੱਚ ਉਹਦਾ ਜ਼ਿਕਰ ਹੈ, ਲੇਕਿਨ ਇਹ ਹਾਲੇ ਸਮਝੋ ਅਗਰ ਕੋਈ ਡਰਾਮਾ ਸਟੇਜ ਹੋ ਰਿਹਾ ਹੈ ਤੇ ਉਹਨੂੰ ਸਟੇਜ ਤੇ ਲਿਆਉਣ ਤੋਂ ਪਹਿਲੇ ਇੰਟਰੋਡਿਊਸ ਕਿਸ ਤਰ੍ਹਾਂ ਕਰਵਾਉਂਦੇ ਪਏ ਨੇ। ਵਾਰਸਿਆ ਮੀਆਂ ਵੇਖੋ ਟੰਗ ਲੰਗੀ, ਇਹ ਵਾਰਸਿਆ ਵੇਖੋ ਲੰਗੜੀ ਟੰਗ ਵਾਲਾ ਸ਼ੈਤਾਨ, ਸ਼ੈਤਾਨ ਦੀ ਕਲਾ ਜਗਾਉਂਦੀ ਹੈ, ਕਲਾ ਜਗਾਉਣਾ ਹੁੰਦਾ ਖੇਲ ਖੇਲਣਾ। ਇਹ ਵਾਰਸਿਆ ਵੇਖੋ ਲੰਗੜੀ ਟੰਗ ਵਾਲਾ ਲੰਗੜਾ ਕੈਦੋ ਕਿਸ ਤਰ੍ਹਾਂ ਸ਼ੈਤਾਨੀ ਖੇਲ ਖੇਲੇਗਾ। ਅੱਛਾ ਜੀ, ਔਰਤਾਂ ਦੇ ਇਹ ਤੁਸੀਂ ਜ਼ਰੂਰੀ ਨਹੀਂ ਸਾਰੇ ਹੀ ਲਿਖਣੇ ਨੇ, ਕੋਈ ਇੱਕ ਅੱਧਾ ਕਾਜ਼ੀ ਲਿਖ ਲੈਣਾ ਬੇਸ਼ੱਕ, ਕੋਈ ਦੋ ਇੱਕ ਦੋ ਲਿਖ ਲੈਣਾ। ਮੈਂ ਚੂੰਕਿ ਵਿੱਚ ਜਿਹੜਾ ਮੈਟਰ ਹੈ ਮੈਂ ਚਾਹ ਰਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਸਮਝਾ ਦੇ। ਸ਼ੈਤਾਨ ਸ਼ਤੂੰਗੜੇ ਹੱਥ ਜੋੜਨ, ਸੈਤੀ ਗੁਰੂ ਤੇ ਅਸੀਂ ਜੋਗੀਲੀਆਂ ਦੀਆਂ, ਸੈਤੀ ਹੀਰ ਦੀ ਨੰਦ ਏ ਜਿੱਥੇ ਵਿਆਹ ਕੇ ਗਈ। ਪਹਿਲੇ ਤਾਂ ਇੰਤਹਾਈ ਮੁਖਾਲਿਫ, ਇੰਤਹਾਈ ਤਾਨੇ ਮਿਹਣੇ ਦਿੰਦੀ ਸੀ, ਬਾਅਦ ਵਿੱਚ ਫਿਰ ਹਮਰਾਜ ਜਦੋਂ ਇੱਕ ਦੂਜੇ ਦੀਆਂ ਬਣ ਗਈਆਂ, ਯਾਨੀ ਉਹਨੂੰ ਤਾਨੇ ਦਿੰਦੀ ਸੀ ਕਿ ਤੇਰਾ ਆਸ਼ਿਕ ਰਾਂਝਾ ਹੈ, ਉਹਨੇ ਵੀ ਫਿਰ ਉਹਨੂੰ ਪਤਾ ਲੱਗ ਗਿਆ ਕਿ ਤੇਰਾ ਆਸ਼ਿਕ ਮੁਰਾਦ ਕਲੋਚੇ, ਤੇ ਫਿਰ ਇੱਕ ਦੂਸਰੇ ਦੀਆਂ ਫਰੈਂਡਸ ਬਣ ਗਈ। ਇਸ ਕਿੱਸੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਕਰੈਕਟਰ ਕੈਦੋ, ਹਾਲਾਂਕਿ ਵਿਲਨ ਨੇ ਇਸ ਕਿੱਸੇ ਦਾ, ਉਸ ਤੋਂ ਵੀ ਜ਼ਿਆਦਾ ਨੈਗੇਟਿਵ ਕਰੈਕਟਰ ਔਰ ਖਤਰਨਾਕ ਕਰੈਕਟਰ ਸੈਤੀ ਦਾ, ਯਾਨੀ ਸੈਤੀ ਦੇ ਜ਼ਰੀਏ ਮਾਨਸਿਆ ਨੇ ਦੱਸਿਆ ਕਿ ਔਰਤ ਜਿਸ ਵੇਲੇ ਕਰਨ 'ਤੇ ਆਏ ਤੇ ਕੀ ਕੁਝ ਕਰ ਜਾਂਦੀ ਔਰ ਕਿਸ ਹੱਦ ਤੱਕ ਗੁਜ਼ਰ ਜਾਂਦੀ। ਸ਼ੈਤਾਨ ਵੱਡਾ ਸ਼ੈਤਾਨ ਔਰ ਸ਼ਤੂਕੜੇ ਕਹਿੰਦੇ ਛੋਟੇ ਛੋਟੇ ਸ਼ੈਤਾਨ, ਸ਼ੈਤਾਨਾਂ ਦੇ ਬੱਚੇ, ਹੱਥ ਜੋੜਨ, ਹੱਥ ਜੋੜ ਕੇ ਖੜੇ ਸੀ, ਇਹਤਰਾਮਨ ਹੱਥ ਬੰਨ੍ਹੇ ਖੜੇ ਥੇ, ਸੈਤੀ ਗੁਰੂ ਤੇ ਅਸੀਂ ਜੋਗੀਲੀਆਂ ਨੇ, ਕਿ ਸੈਤੀ ਸਾਡੀ ਗੁਰੂ ਹੈ। ਯਾਨੀ ਉਸ ਵੱਡੇ ਵੱਡੇ ਸ਼ੈਤਾਨ ਔਰ ਸ਼ਤੂਕੜੇ ਵੀ ਸੈਤੀ ਤੋਂ ਮਕਰੋ ਫਰੇਬ ਵਿੱਚ ਘੱਟ ਸੀ। ਜੋਗੀਲੀਆਂ ਕਹਿੰਦੇ ਨੇ ਚੇਲਿਆਂ ਨੂੰ ਕਿ ਅਸੀਂ ਇਹਦੇ ਚੇਲੇ ਹਾਂ, ਛੋਟੇ ਹਾਂ ਅਸੀਂ ਇਹਦੇ ਤੋਂ, ਇਹ ਸਾਡੇ ਤੋਂ ਵੀ ਵੱਡੀ ਹੈ, ਸਾਡੀ ਵੀ ਮਾਂ। ਇਹ ਬਹੁਤ ਖੂਬਸੂਰਤ ਹੈ ਜੀ, ਇਹਨੂੰ ਸਮਝੋ। ਪਤਨ ਤੇ ਬੈਠਾ ਲੁੱਡਨ ਮਲਾ, ਪਤਨ ਦਰਿਆ ਦੇ ਕਿਨਾਰੇ ਜਿੱਥੇ ਕਿਸ਼ਤੀਆਂ ਖੜੀਆਂ ਹੁੰਦੀਆਂ ਨੇ, ਕਿਸ਼ਤੀਆਂ ਦੇ ਜ਼ਰੀਏ ਦਰਿਆ ਪਾਰ ਕੀਤੇ ਜਾਂਦੇ ਸੀ, ਦਰਿਆਵਾਂ ਉੱਤੇ ਪੁੱਲ ਵੀ ਹੈ, ਹਜ਼ਰਤ ਅੰਗਰੇਜ਼ ਨੇ ਆ ਕੇ ਬਣਵਾਏ ਨੇ, ਉਸ ਤੋਂ ਪਹਿਲੇ ਨਹੀਂ ਸੀ ਹੈ। ਕਿਸ਼ਤੀ ਦੇ ਜ਼ਰੀਏ ਦਰਿਆ ਪਾਰ ਹੁੰਦਾ ਸੀ। ਲੁੱਡਨ ਮਲਾ ਦਾ ਨਾਂ ਹੈ, ਓਬਜੈਕਟਿਵ 'ਚ ਪੁੱਛ ਲੈਂਦਾ ਕਿਵੇਂ ਲੋਕਾਂ ਦਾ ਇਸਤਹਿਸਾਲ ਕਰਦਾ ਹੈ। ਉਹ ਇੰਝ ਕਰਦਾ ਜਿਵੇਂ ਅੱਜ ਕੱਲ੍ਹ ਟਰਾਂਸਪੋਰਟਰ ਕਰਦੇ ਨੇ, 1 ਰੁਪਇਆ ਡਾਲਰ ਮਹਿੰਗਾ ਹੋਏ ਤੇ 10 ਰੁਪਏ ਕਿਰਾਇਆ ਵੱਧ ਜਾਂਦਾ, ਈਦ ਬਕਰੀਦ ਹੋਏ ਤੇ ਟਰਾਂਸਪੋਰਟਰ ਤੁਸੀਂ ਇੱਕ ਸ਼ਹਿਰ ਤੋਂ ਦੂਜੇ ਜਾਣਾ, ਰੇਲ ਦੀਆਂ ਟਿਕਟਾਂ ਬਲੈਕ ਹੋ ਜਾਣਗੀਆਂ, ਦੂਸਰੇ ਤੀਸਰੀਆਂ ਟਿਕਟਾਂ ਬਲੈਕ ਹੋ ਜਾਣਗੀਆਂ, ਕੋਈ ਬਾਰਿਸ਼ ਹੈ, ਕੋਈ ਤੂਫਾਨ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਤੁਸੀਂ ਜਿਸ ਟੈਕਸੀ 'ਤੇ ਰੋਜ਼ 1 ਕਿਰਾਇਆ ਦੇ ਕੇ ਜਾਂਦੇ ਹੋ ਉਹ ਡਬਲ ਟ੍ਰਿਪਲ ਤੁਹਾਡੇ ਕੋਲੋਂ ਮੰਗੇਗਾ। ਇਹ ਟਰਾਂਸਪੋਰਟਰਸ ਹਜ਼ਰਾਤ ਔਰ ਉਸ ਵੇਲੇ ਦਾ ਲੁੱਡਨ ਮਲਾ ਸੇਮ ਇੱਕੋ ਜਿਹੇ ਨੇ। ਵਾਰਸਿਆਂ ਨੇ ਖੂਬ ਬਿਆਨ ਕੀਤਾ ਹੈ ਅਤੇ ਪਤਾ ਚੱਲਦਾ ਹੈ ਵੀ 18ਵੀਂ ਸਦੀ ਦੇ ਪੰਜਾਬ ਵਿੱਚ ਲੋਕਾਂ ਵਿੱਚ ਖੁਦਗਰਜ਼ੀ, ਲੋਭ ਲਾਲਚ ਅਤੇ ਮਫਾਦ ਪ੍ਰਸਤੀ ਕਿਸ ਹੱਦ ਤੱਕ ਸੀ। ਲੁੱਡਨ ਮਲਾ ਪੈਸੇ ਦਾ ਪੁੱਤਰ ਹੈ, ਮਲਾ ਪੈਸੇ ਦਾ ਪੁੱਤਰ ਹੈ, ਉਹਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਉਹਨੂੰ ਕਿਸੇ ਦੇ ਜਜ਼ਬਾਤ ਵਸਦਿਆਂ ਅਤੇ ਤਰਦਿਆਂ ਮਿੰਤਿਆਂ ਦੀ ਕੋਈ ਪਰਵਾਹ ਨਹੀਂ। ਹੁਣ ਇਹ ਵੇਖੋ ਇੱਥੇ ਜ਼ਰਾ ਬੰਦ ਔਰ ਇਹਨੂੰ ਸਮਝਣਾ, ਪੈਸਾ ਖੋਲ੍ਹ ਕੇ ਹੱਥ ਜੇ ਧਰੇ ਮੇਰੇ। ਇਸ ਤੋਂ ਪਹਿਲੇ ਇੱਕ ਬੰਦ ਹੈ, ਉਹਦੇ 'ਚ 2 ਲਾਈਨਸ ਸੁਣੋ, ਉਹ ਨੈਗੇਟਿਵ ਸੀ ਇਸ ਵਾਸਤੇ ਵਿੱਚ ਲਿਖਿਆ ਨਹੀਂ, ਉਹਦੇ ਵਿੱਚ ਅੱਛੀ ਖਾਸੀ ਗੱਲ ਹੀ ਹੈ ਲੇਕਿਨ ਮੈਂ ਉਹ ਗੱਲ ਹੀ ਨਹੀਂ ਬੋਲਾਂਗਾ ਇੱਥੇ। ਉਹ ਮਿਸਰਾ ਹੈ, ਰਾਂਝੇ ਆਖਿਆ ਪਾਰ ਦਾ ਅੱਬਾ, ਮੈਂ ਤੂੰ ਚਾੜ ਲੈ ਰੱਬ ਦੇ ਵਾਸਤੇ ਤੇ। ਅੱਛਾ, ਹੁਣ ਮਸਲਾ ਇਹ ਹੋਇਆ ਕਿ ਉਹ ਘਰੋਂ ਨਾਰਾਜ਼ ਹੋ ਕੇ ਘਰ ਛੱਡ ਕੇ ਆ ਗਿਆ, ਖਾਲੀ ਹੱਥ, ਕੋਈ ਰੁਪਇਆ ਪੈਸਾ ਨਹੀਂ ਉਹਦੇ ਕੋਲ, ਹੁਣ ਦਰਿਆ ਪਾਰ ਕਰਨਾ ਜ਼ਰੂਰੀ ਹੈ। ਠੀਕ ਹੈ ਜੀ, ਰਾਤ ਹੋ ਗਈ ਸੀ, ਪਹਿਲੇ ਤਾਂ ਉਹਨੇ ਨਾਈਟ ਸਟੇ ਮਸੀਤੇ ਕੀਤਾ ਹੈ, ਉਹਦੀ ਅਗਲੇ ਨੈਕਸਟ ਪੁਆਇੰਟ ਜੋ ਮਸੀਤ ਵਾਲਾ ਉੱਥੇ ਦੱਸਣਾ। ਸਵੇਰੇ ਸਵੇਰੇ ਫਿਰ ਉਹਨੇ ਦਰਿਆ 'ਤੇ ਪਹੁੰਚਿਆ, ਦਰਿਆ ਪਾਰ ਕਰਨਾ, ਹੁਣ ਉਹ ਤੈਰਾਕ ਵੀ ਨਹੀਂ, ਤੈਰਨਾ ਨਹੀਂ ਜਾਣਦਾ, ਨਹੀਂ ਤਾਂ ਬੰਦਾ ਚਲੋ ਕਿ ਦਰਿਆ ਨੂੰ ਤੈਰ ਕੇ ਪਾਰ ਕਰ ਲੈਂਦੇ ਨੇ ਲੋਕ, ਸਪੈਸ਼ਲੀ ਨਾ ਜਿਹੜੇ ਦਰਿਆ ਦੇ ਕਿਨਾਰੇ ਰਹਿੰਦੇ ਨੇ ਜਾਂ ਫਿਰ ਜਿਹੜੇ ਹੈ ਮਲਾ ਸ਼ਲਾ ਹੁੰਦੇ ਨੇ, ਇੰਨੇ ਐਕਸਪਰਟ ਹੁੰਦੇ ਨੇ ਕਿ ਤੈਰ ਕੇ ਵੀ ਪਾਰ। ਲੁੱਟ ਉਹ ਜਿਹੜਾ ਰਾਂਝਾ ਹੈ ਉਹ ਨਹੀਂ ਕਰ ਸਕਦਾ, ਹੁਣ ਪੈਸੇ ਵੀ ਉਹਦੇ ਕੋਲ ਨਹੀਂ ਹੈ ਕਿ ਉਹਨੂੰ ਮਲਾਹ ਨੂੰ ਦੇਵੇ ਔਰ ਉਹ ਕਿਸ਼ਤੀ 'ਚ ਬਿਠਾ ਕੇ ਪਾਰ ਕਰਾਵੇ। ਪਾਰ ਕਿਉਂ ਉਹਨੇ ਜਾਣਾ ਹੈ, ਪਾਰ ਜਾਣਾ ਹੈ ਤਾਂ ਕਿੱਸਾ ਸ਼ੁਰੂ ਹੋਣਾ, ਕਿਉਂਕਿ ਹੀਰ ਦਰਿਆਏ ਚਨਾਬ ਜਿੱਥੋਂ ਤਖ਼ਤ ਅਜ਼ਾਰਾ ਹੈ ਨਾ, ਉੱਥੋਂ ਉਹਨੇ ਦਰਿਆਏ ਚਨਾਬ ਪਾਰ ਕਰਨਾ ਔਰ ਝੰਗ ਸਿਟੀ ਪਹੁੰਚ ਜਾਣਾ। ਝੰਗ ਤੋਂ ਹੀ ਫਿਰ ਅੱਗੋਂ ਕਹਾਣੀ ਸ਼ੁਰੂ ਹੋਣੀ ਹੈ, ਕਿਉਂਕਿ ਹੀਰ ਸਿਆਲ ਜਿਹੜੀ ਉਹ ਝੰਗ ਦੀ, ਲਿਹਾਜ਼ਾ ਦਰਿਆ ਪਾਰ ਕਰਨਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਉਹਨੇ ਕਿਹਾ, ਰਾਂਝੇ ਆਖਿਆ ਪਾਰ ਲੰਘਾ ਅੱਬਾ, ਮੈਂ ਤੂੰ ਚਾੜ ਲੈ ਰੱਬ ਦੇ ਵਾਸਤੇ ਤੇ, ਕਿ ਤੂੰ ਮੇਰੇ ਵਾਸਤੇ ਮੇਰੇ ਅੱਬੇ ਜੈਸਾ ਹੈ, ਮੈਂ ਤੈਨੂੰ ਆਪਣਾ ਅੱਬਾ ਤਸਲੀਮ ਕਰਨਾ, ਮੁਸ਼ਕਲ ਵਕਤ ਵਿੱਚ ਖੋਤੇ ਨੂੰ ਵੀ
ਬਾਪ ਦਾ ਦਰਜਾ ਦੇ ਦਿੱਤਾ ਜਾਂਦਾ ਤੇ ਮੈਨੂੰ ਕਸ਼ਤੀ ਵਿੱਚ ਸਵਾਰ ਕਰ ਲੈ, ਚਾੜ ਲੈ ਰੱਬ ਦੇ ਵਾਸਤੇ ਤੇ ਮੈਂ ਤੈਨੂੰ ਰੱਬ ਦੇ ਵਾਸਤੇ ਦੇਣਾ। ਦੂਸਰਾ ਮਿਸਰਾ ਹੈ, ਅਸੀਂ ਰੱਬ ਕੀ ਜਾਣਦੇ ਡੈਸ਼ ਡੈਸ਼, ਅੱਛੀ ਖਾਸੀ ਗਾਲੀ ਹੈ। ਹੁਣ ਗਾਲੀ ਵਾਰਸਿਆਂ ਨੇ ਨਹੀਂ ਕੱਢੀ, ਗਾਲੀ ਅਸਲ 'ਚ ਉਸ ਸਿਸਟਮ ਦਾ ਹਿੱਸਾ ਸੀ, ਉਹਨਾਂ ਦੀ ਲੈਂਗੁਏਜ ਹੀ ਇਸ ਕਿਸਮ ਦੀ ਸੀ, ਮਲਾਹ ਦੀ। ਵਾਰਸਿਆਂ ਨੇ ਤਾਂ ਉਹਨੂੰ ਪ੍ਰੀਜ਼ਰਵ ਕੀਤਾ, ਮਹਿਫੂਜ਼ ਕਰ ਦਿੱਤਾ। ਸਾਨੂੰ ਅੱਜ ਪਤਾ ਲੱਗ ਗਿਆ ਹੈ ਕਿ ਉਸ ਵੇਲੇ ਵੀ ਇੰਝ ਸੀ ਜਿਵੇਂ ਅੱਜ ਨੇ। ਅਸੀਂ ਰੱਬ ਕੀ ਜਾਣਦੇ ਡੈਸ਼ ਡੈਸ਼, ਕਹਿੰਦਾ ਮੈਂ ਰੱਬ ਨੂੰ ਕੁਛ ਨਹੀਂ ਸਮਝਦਾ, ਨਾਉਸ ਪਹਿਲਾਂ ਰੱਬ ਦੇ ਬੜਾ ਫਲਾਂ ਫਲਾਂ, ਬੇੜਾ ਠੇਲਦੇ ਲੱਭ ਦੇ ਵਾਸਤੇ ਤੇ ਕਸ਼ਤੀ ਚਲਾਉਣਾ ਵਾ ਲੋਭ ਵਾਸਤੇ, ਲੱਭ ਵਾਸਤੇ, ਲਾਲਚ ਵਾਸਤੇ, ਇਨਕਮ ਵਾਸਤੇ, ਪੈਸਾ ਵਾਸਤੇ। ਬੇੜਾ ਠੇਲਦੇ ਯਾਨੀ ਬੇੜਾ ਚਲਾਉਣਾ ਵਾ, ਕਸ਼ਤੀ ਚਲਾਉਣਾ ਵਾ ਪੈਸਿਆਂ ਵਾਸਤੇ। ਅੱਛਾ ਉਹਦੀ ਕੰਟੀਨਿਊਸ਼ਨ ਜੀ, ਪੈਸਾ ਖੋਲ ਕੇ ਹੱਥ ਜੇ ਧਰੇ ਮੇਰੇ। ਅੱਛਾ ਹੁੰਦਾ ਹੈ ਨਾ ਕਿ ਤੁਸੀਂ ਕਸ਼ਤੀ 'ਚ ਬਹਿ ਗਏ ਹੋ, ਬੱਸ 'ਚ ਬਹਿ ਗਏ ਹੋ, ਵੈਗਨ ਵਿੱਚ, ਔਰ ਤੁਸੀਂ ਫਿਰ ਅੱਗੇ ਜਾ ਕੇ ਉਤਰ ਕੇ ਕਿਰਾਇਆ ਦੇ ਦਿੰਦੇ ਹੋ। ਲੇਕਿਨ ਬਾਜ਼ ਐਸਾ ਹੁੰਦਾ ਹੈ, ਡਾਇਵੋ ਜਾਂ ਦੂਸਰੀ ਤੀਸਰੀ, ਤੁਸੀਂ ਪਹਿਲੇ ਹੀ ਟਿਕਟ ਕਰਵਾਉਣੀ ਫਿਰ ਬੱਸ ਵਿੱਚ ਬਹਿਣਾ। ਉਹ ਕਹਿੰਦਾ ਪੈਸਾ ਖੋਲ ਕੇ ਮੇਰੇ ਹੱਥ ਫੜਾ, ਯਾਨੀ ਡਿਸਪਲੇ ਕਰ, ਮੈਨੂੰ ਨਹੀਂ ਯਕੀਨ ਕਿ ਤੇਰੀ ਜੇਬ 'ਚ ਪੈਸੇ ਹੈ ਨਹੀਂ ਜਾਂ। ਗੋਦੀ ਚਾਈ ਕੇ ਪਾਰ ਉਤਾਰਨਾ, ਹਾਂ ਫਿਰ ਤਾਂ ਮੈਂ ਤੈਨੂੰ ਕਹਿੰਦਾ ਬੜੀ ਇੱਜ਼ਤ ਨਾਲ ਨਾ, ਰਿਸਪੈਕਟ ਨਾਲ, ਗੋਦੀ ਚੁੱਕ ਕੇ ਦਾ ਮਤਲਬ ਹੈ ਬੜੀ ਅੱਛੀ ਰਿਸਪੈਕਟ ਨਾਲ, ਇੱਜ਼ਤ ਨਾਲ ਕਿਸ਼ਤੀ 'ਚ ਬੈਠਾ ਕੇ ਪਾਰ ਉਤਾਰਾਂਗਾ, ਅਤੇ ਟੇਕਿਆ ਮੁਫ਼ਤ ਜੇ ਕੰਨ ਖਾਏ। ਇਹ ਵੀ ਬੜਾ ਨੈਗੇਟਿਵ ਲਫ਼ਜ਼ ਹੈ, ਲੇਕਿਨ ਬਸ ਨੰਗਾ ਲਫ਼ਜ਼ ਨਹੀਂ ਹੈ, ਝੰਗਦੇ ਰਹਿਣ ਵਾਲਾ ਕੋਈ ਹੈ ਤਾਂ ਉਹ ਸਮਝਦਾ ਹੋਏਗਾ ਇਹਦਾ ਕੀ ਮਤਲਬ ਹੈ। ਇਹ ਨੈਗੇਟਿਵ ਲਫ਼ਜ਼ ਹੈ, ਅਤੇ ਟੇਕਿਆ ਮੁਫ਼ਤ ਜੇ ਕੰਨ ਖਾਏ, ਔਰ ਅਗਰ ਇਹ ਫਲਾਣੇ ਤੋਂ ਮੁਫ਼ਤ ਵਿੱਚ ਕੰਨ ਖਾਏਗਾ, ਚਾ ਬੇੜੀਓ ਜ਼ਮੀਨ 'ਤੇ ਮਾਰਨਾ, ਚਾ ਚੁੱਕ ਕੇ ਉਠਾ ਕਰ ਬੇੜੀਓ ਬੇੜੀ ਮੇ ਸੇ ਕਿਸ਼ਤੀ ਮੇ ਸੇ ਜ਼ਮੀਨ 'ਤੇ ਮਾਰਾਂਗਾ, ਜਿਹੜਾ ਕੱਪੜਾ ਦੇ ਅਤੇ ਨਕਦ ਮੈਨੂੰ, ਜਿਹੜਾ ਕੱਪੜਾ ਦਿੰਦਾ ਜਾਂ ਨਕਦ ਰੁਪਇਆ ਪੈਸਾ ਦਿੰਦਾ ਹੈ, ਸਭੋ ਉਸਦੇ ਕੰਮ ਸਵਾਰਨਾ। ਬਾਲਟਰ ਸਿਸਟਮ ਜਿਹੜਾ ਹੁੰਦਾ ਸੀ ਉਹਦੇ ਹੀ ਕੰਮ ਕਰਨਾ ਵਾ, ਜ਼ੋਰਾ ਵਰੀ ਜੋ ਬੇੜੀ 'ਤੇ ਆਣ ਚੜ੍ਹੇ, ਜ਼ਬਰਦਸਤੀ ਅਗਰ ਕੋਈ ਕਿਸ਼ਤੀ ਵਿੱਚ ਬਹਿ ਜਾਏ, ਅੱਧ ਵਾਟੜੇ ਡੋਬ ਕੇ ਮਾਰਨਾ। ਹਾਂ ਵਾਟ ਰਸਤੇ ਨੂੰ ਕਹਿੰਦੇ ਨੇ, ਅੱਧ ਵਾਟੜੇ ਆਧਾ ਰਾਸਤਾ, ਯਾਨੀ ਦਰਿਆ ਦੇ ਦਰਮਿਆਨ ਵਿੱਚ ਜਾ ਕੇ ਕਿਸ਼ਤੀ ਡਬੋ ਦਿਆਂਗਾ ਅਗਰ ਜ਼ਬਰਦਸਤੀ ਬੇੜੀ ਵਿੱਚ ਸਵਾਰ ਹੋਵੋਗੇ। ਦੂਮਾਂ ਅਤੇ ਫਕੀਰਾਂ 'ਤੇ ਮੁਫ਼ਤ ਖੋਰਾਂ, ਦੂਮ ਮਰਾਸੀਆਂ ਨੂੰ ਕਹਿੰਦੇ ਨੇ, ਮਰਾਸੀਆਂ ਨੂੰ, ਫਕੀਰਾਂ ਨੂੰ, ਔਰ ਤੇਰੇ ਜੈਸੇ ਮੁਫ਼ਤ ਖੋਰਿਆਂ ਨੂੰ, ਦੂਰੋਂ ਕੁੱਤਿਆਂ ਵਾਂਗ ਦੁਰਕਾਰਨਾ। ਦੂਰੋਂ ਹੀ ਕੁੱਤਿਆਂ ਤਰ੍ਹਾਂ ਦੁਰਕਾਰਨਾ ਹੁੰਦਾ, ਦੁਰ ਦੁਰ ਕਰਨਾ, ਭਜਾ ਦੇਣਾ, ਕਸਾ ਦੇਣਾ। ਵਾਰਸਾ ਜਿਹਾਂ ਪੀਰਜ਼ਾਦਿਆਂ ਨੂੰ, ਔਰ ਤੇਰੇ ਜੈਸੇ ਪੀਰਜ਼ਾਦਿਆਂ ਨੂੰ, ਨਵਾਬਜ਼ਾਦਿਆਂ ਨੂੰ ਬੋਲਦੇ ਹਾਂ ਨਾ ਅਸੀਂ ਆਮ ਲਫ਼ਜ਼, ਮੋਢੋਂ ਬਿਲਕੁਲ ਸ਼ੁਰੂ ਤੋਂ ਹੀ ਬੇੜੀ ਦੇ ਵਿੱਚ ਨਾ ਵਾੜਨਾ, ਕਿਸ਼ਤੀ ਦੇ ਵਿੱਚ ਬਿਠਾਉਂਦਾ ਹੀ ਨਹੀਂ। ਬਸ ਵੀ ਹਾਲਾਤ। ਵਾਰਸ ਸ਼ਾਹ ਦਾ ਮੌਲਵੀ ਕਿਸ ਕਰੈਕਟਰ ਦਾ ਸੀ? ਵਾਰਸ ਸ਼ਾਹ ਔਰ ਮੌਲਵੀ ਦੇ, ਸੋਰੀ, ਰਾਂਝੇ ਔਰ ਮੌਲਵੀ ਦੇ ਵਾਰਸ ਸ਼ਾਹ ਨੇ ਆਪਸ ਵਿੱਚ ਡਾਇਲੋਗ ਕਰਵਾਇਆ, ਔਰ ਤਕਰੀਬਨ ਕੋਈ 20 ਬੰਦ ਲਿਖੇ ਨੇ। ਉਹਦੇ ਵਿੱਚ ਸਾਰਾ ਸਿਸਟਮ 18ਵੀਂ ਸਦੀ ਦਾ, ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਸੀ, ਮਦਰੱਸੇ ਵਾਲਾ, ਮਸੀਤ ਵਾਲਾ, ਪੰਜਾਬ ਦੇ ਲੋਕ, ਮੌਲਵੀ, ਮਦਰੱਸਿਆਂ, ਮਸੀਤਾਂ, ਨਿਸਾਬਾਂ, ਸਿਲੇਬਸ ਕਿਹੜਾ ਸੀ, ਪੜਿਆਰਾਂ ਦੀ ਹਾਲਤ, ਯਾਨੀ ਪੜ੍ਹਨ ਵਾਲੇ ਸਟੂਡੈਂਟਸ ਕਿਸ ਕਿਸਮ ਦੇ, ਸਾਰਾ ਕੁਝ ਹਮੇਸ਼ਾ ਵਾਸਤੇ ਮਹਿਫੂਜ਼ ਕਰਕੇ ਤਾਰੀਖ ਦਾ ਹਿੱਸਾ ਬਣਾ ਦਿੱਤਾ। ਯਾਨੀ ਇੱਥੋਂ ਤੱਕ ਕਿ ਵਾਰਸਿਆਂ ਨੇ ਨਾ ਉਸ ਵੇਲੇ ਸਿਲੇਬਸ ਬੁੱਕਸ ਜਿਹੜੀਆਂ ਸੀ, ਜਿਹੜੀਆਂ ਫਾਰਸੀ, ਅਰਬੀ ਔਰ ਪੰਜਾਬੀ ਸਿਲੇਬਸ ਦੀਆਂ ਕਿਤਾਬਾਂ ਸੀ, ਨਿਸਾਬ ਦਾ ਹਿੱਸਾ ਇੱਕ ਬੰਦ ਵਿੱਚ, ਉਹ ਵੀ ਕੋਈ 25-30 ਕਿਤਾਬਾਂ ਦੇ ਨਾਂ ਲਿਖ ਦਿੱਤੇ ਨੇ, ਤੇ ਇਹ ਤਾਰੀਖ ਨਹੀਂ ਤੇ ਹੋਰ ਕੀ ਹੈ। ਠੀਕ ਹੈ ਜੀ, ਕੁਝ ਮਿਸਰਿਆਂ ਵੇਖੋ, ਵਾਰਸਿਆਂ ਮੀਆਂ ਪੰਡ ਝਗੜਿਆਂ ਦੀ, ਪਿੱਛੋਂ ਮੁੱਲਾ ਮਸੀਤ ਦਾ ਆਇਆ, ਮਸੀਤ ਦੇ ਮੌਲਵੀ ਨੂੰ ਉਹਨੇ ਵਾਰਸਿਆਂ ਨੇ ਝਗੜਿਆਂ ਦੀ ਪੰਡ ਕਹੀ ਹੈ, ਕਿਉਂਕਿ ਉਹ ਖਾਮ ਖਾਈ ਹਰ ਚੀਜ਼ ਵਿੱਚ ਤੂਲ, ਹਰ ਚੀਜ਼ ਵਿੱਚ ਲੜਾਈ, ਹਰ ਚੀਜ਼ ਵਿੱਚ ਤਫਰਕਾ ਪਾ ਦਿੱਤਾ। ਬਾਸ ਹਲਵਿਆਂ ਦੀ, ਹਲਵਿਆਂ ਦੀ ਖੁਸ਼ਬੂ, ਕੱਲ ਸੁਲਤਾਨ ਬਾਹੂ ਦੇ ਯਾਦ ਨੇ ਨਾ ਕਿਸ ਕਿਸਮ ਦੇ ਸਖ਼ਤ ਮਿਸਰੇ ਸੀ, ਤਸਬੀਆਂ ਨੱਪ ਬਹਿਣ ਮਸੀਤੀ, ਮੂਸ਼ ਬਾਹੂ ਜਿਉਂ ਖੁੱਡੇ ਹੋ, ਤਸਬੀਆਂ ਫੜ ਕੇ ਮਸੀਤਾਂ ਵਿੱਚ ਬੈਠੇ ਨੇ ਜਿਵੇਂ ਚੂਹੇ ਖੁੱਡਾਂ ਵਿੱਚ ਬੈਠੇ ਹੋ। ਇੱਥੇ ਵੀ ਉਸ ਕਿਸਮ ਦਾ ਹੀ ਮਿਸਰਾ, ਬਾਸ ਹਲਵਿਆਂ ਦੀ, ਖਬਰ ਮੁਰਦਿਆਂ ਦੀ। ਰਾਂਝਾ ਮੌਲਵੀ ਨੂੰ ਮੁਖਾਤਿਬ ਕਰਕੇ ਕਹਿ ਰਿਹਾ ਕਿ ਤੁਹਾਨੂੰ ਮਸੀਤੇ ਬੈਠੇ ਹਲਵਿਆਂ ਦੀ ਖੁਸ਼ਬੂਆਂ ਆਉਂਦੀਆਂ ਨੇ ਔਰ ਮੁਰਦਿਆਂ ਦੀਆਂ ਖਬਰਾਂ ਚਾਹੀਦੀਆਂ ਹੁੰਦੀਆਂ। ਮਤਲਬ ਕੀ ਹੈ ਕਿ ਤੁਸੀਂ ਮਸੀਤਾਂ ਵਿੱਚ ਬਹਿ ਕੇ ਨਾਲ ਦਵਾਈ ਦੇ ਜਿਉਂਦੇ ਮਾਰਦੇ ਹੋ, ਦੁਆਵਾਂ ਕਰਦੇ ਹੋ ਕਿ ਕੋਈ ਬੰਦਾ ਮਰੇ ਔਰ ਸਾਡੇ ਹਲਵਾ, ਰੋਟੀ ਔਰ ਸਾਡਾ ਸਿਲਸਿਲਾ ਚੱਲੇ, ਇੱਕ ਭੁੱਲ ਕੇ ਐਨ ਦਾ ਗੈਨ ਬਚਣ। ਜਿਹੜੇ ਬੱਚੇ ਮਦਰੱਸਿਆਂ 'ਚ ਪੜ੍ਹੇ ਨੇ ਉਹਨਾਂ ਨੂੰ ਪਤਾ ਮੌਲਵੀ ਦਾ ਮਿਜ਼ਾਜ ਕਿਸ ਕਿਸਮ ਦਾ ਹੁੰਦਾ,
ਅੱਜਕੱਲ ਤੇ ਬੜੀ ਬਲੈਸਿੰਗ ਆ ਸਕੂਲ ਜਿਹੜੇ ਨੇ ਇਕਰਾ ਟਾਇਪ ਔਰ ਦੂਸਰੇ ਤੀਸਰੇ ਜਿੱਥੇ ਪੜ੍ਹਾਉਂਦੇ ਵੀ ਨੇ ਔਰ ਨਾਲ ਕੁਰਾਨੇ ਮਜੀਦ ਵੀ ਹਿਫਜ਼ ਕਰਾਉਂਦੇ ਨੇ ਇੱਕ ਭੁੱਲ ਕੇ ਇੱਕ ਗਲਤੀ ਨਾਲ ਐਨ ਦਾ ਗੈਨ ਵਾਚਣ ਆਇਨ ਦੀ ਬਜਾਏ ਗਾਇਨ ਪੜ੍ਹ ਲੈਣ ਛੋਟੇ ਬੱਚਿਆਂ ਨੂੰ ਨਹੀਂ ਸਮਝ ਆਉਂਦਾ ਸਾਨੂੰ ਤੇ ਅੱਜ ਤੱਕ ਆਇਨ ਪੜ੍ਹਨਾ ਨਹੀਂ ਆਇਆ ਅਸੀਂ ਆਇਨ ਪੜ੍ਹਦੇ ਹਾਂ ਕਤਨ ਨਹੀਂ ਪੜ੍ਹਦੇ ਆਇਨ ਪੜ੍ਹਦੇ ਹੋਈਏ ਤੇ ਇਮਰਾਨ ਖਾਨ ਦਾ ਨਾਂ ਫਿਰ ਅਸੀਂ ਅਲਫ ਨਾਲ ਨਾ ਲਈਏ ਇਮਰਾਨ ਅਸੀਂ ਅਲਫ ਬੋਲਦੇ ਆਇਨ ਅਸੀਂ ਬੋਲਦੇ ਹੀ ਨਹੀਂ ਕਿਉਂਕਿ ਆਇਨ ਸਾਡਾ ਇੱਥੇ ਇੰਡਸ ਸਿਵਿਲਾਈਜੇਸ਼ਨ ਦਾ ਸਾਊਂਡ ਹੀ ਨਹੀਂ ਹੈ ਅਰਬੀ ਦਾ ਸਾਊਂਡ ਹੈ ਉੱਧਰੋਂ ਆਇਆ ਕੁਰਾਨ ਦੀ ਹੱਦ ਤੱਕ ਤੇ ਅਸੀਂ ਆਇਨ ਬੋਲ ਲੈਂਦੇ ਹਾਂ ਲੇਕਿਨ ਇਮਰਾਨ ਖਾਨ ਕਰਕੇ ਅਸੀਂ ਕਦੀ ਵੀ ਨਹੀਂ ਬੋਲਦੇ ਨਾ ਆਇਨ ਉਸ ਤਰ੍ਹਾਂ ਪ੍ਰੋਨਾਊਂਸ ਕਰਦੇ ਹਾਂ ਨਾ ਰਾ ਉਸ ਤਰ੍ਹਾਂ ਪ੍ਰੋਨਾਊਂਸ ਕਰਦੇ ਹਾਂ ਇੱਕ ਭੁੱਲ ਕੇ ਐਨ ਦਾ ਗੈਨ ਵਾਚਣ ਬੱਚੇ ਛੋਟੇ ਗਲਤੀ ਨਾਲ ਆਇਨ ਦੀ ਬਜਾਏ ਗਾਇਨ ਪ੍ਰੋਨਾਊਂਸ ਕਰ ਦੇਣ ਵਾਚਣ ਹੁੰਦਾ ਹੈ ਪ੍ਰੋਨਾਂਸੀਏਸ਼ਨ ਮੁੱਲਾਂ ਜਿੰਦ ਕੱਢਦੇ ਮੁੱਲਾਂ ਜਾਨ ਕੱਢ ਲੈਂਦੇ ਨੇ ਨਾਲ ਕੜਕਿਆਂ ਦੇ ਇਸ ਤਰ੍ਹਾਂ ਕੜਕਦਾ ਹੈ ਇਸ ਤਰ੍ਹਾਂ ਕੜਕਦਾਰ ਆਵਾਜ਼ ਵਿੱਚ ਗਰਜਦਾਰ ਆਵਾਜ਼ ਵਿੱਚ ਧੱਕਾ ਮਾਰਦਾ ਹੈ ਕਿ ਬੱਚੇ ਦੀ ਜਾਨ ਨਿਕਲ ਜਾਂਦੀ ਹੈ ਸਿਆਸੀ ਹਾਲਾਤ ਜੀ ਕਿਸ ਕਿਸਮ ਦੇ ਨੇ ਵਾਰਸਿਆ ਨੇ ਆਪਣੇ ਕਿੱਸੇ ਵਿੱਚ ਮੁਖਤਲਿਫ ਜਗ੍ਹਾ ਤੇ ਆਪਣੇ ਦੌਰ ਔਰ ਅਹਿਦ ਦੀ ਨੁਮਾਇੰਦਗੀ ਕੀਤੀ ਆ ਉਹੀ ਹਾਲਾਤ ਨੇ ਜਿਹੜੇ ਕੱਲ੍ਹ ਅਸੀਂ ਬੁੱਲੇ ਸ਼ਾਹ ਦੇ ਪੜ੍ਹੇ ਸੀ 1707 ਵਿੱਚ ਔਰੰਗਜ਼ੇਬ ਦੇ ਮਰਨ ਤੋਂ ਬਾਅਦ ਮੁਗਲੀਆ ਸਲਤਨਤ ਜ਼ਵਾਲ ਪਜ਼ੀਰ ਹੋ ਗਈ ਨਾਦਰ ਸ਼ਾਹ ਦੁਰਰਾਨੀ ਅਹਿਮਦ ਸ਼ਾਹ ਅਬਦਾਲੀ ਨੇ ਮੁਲਕੀ ਨਿਜ਼ਾਮ ਦਰਮ ਬਰਮ ਕਰ ਦਿੱਤਾ ਪੰਜਾਬ ਦਾ ਇਲਾਕਾ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਸਿੱਖਾਂ ਦੀਆਂ ਸਾਜ਼ਿਸ਼ਾਂ ਤੇ ਮੁਸਲਮਾਨਾਂ ਦੀਆਂ ਆਪਸੀ ਖਾਨਾ ਜੰਗੀਆਂ ਦੀ ਵਜ੍ਹਾ ਤੋਂ ਮੈਦਾਨੇ ਜੰਗ ਬਣ ਗਏ ਵਾਰਸਿਆ ਨੇ ਸਾਰੀ ਸੂਰਤ ਹਾਲ ਨੂੰ ਆਪਣੀ ਸ਼ਾਇਰੀ ਵਿੱਚ ਬੜਾ ਅਨਬਾਇਸਡ ਹੋ ਕੇ ਬਿਆਨ ਕੀਤਾ ਹੈ ਉਹਨਾਂ ਸਿੱਖਾਂ ਦੀ ਫੌਜ ਨੂੰ ਕਟਕ ਪੰਜਾਬ ਕਟਕ ਲਸ਼ਕਰ ਕਹਿੰਦੇ ਨੇ ਕਟਕ ਪੰਜਾਬ ਯਾਨੀ ਪੰਜਾਬ ਦਾ ਲਸ਼ਕਰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੂੰ ਕਟਕ ਕੰਧਾਰ ਯਾਨੀ ਕੰਧਾਰ ਦਾ ਲਸ਼ਕਰ ਤੇ ਨਾਦਰ ਸ਼ਾਹ ਦੀ ਫੌਜ ਨੂੰ ਕਜ਼ਲਬਾਸ਼ ਜੱਲਾਦ ਕਿਉਂਕਿ ਨਾਦਰ ਸ਼ਾਹ ਨੇ ਦਿੱਲੀ ਵਿੱਚ ਜੋ ਕਤਲੋ ਗਾਰਤ ਕਰਵਾਈ ਸੀ ਉਹਦੀ ਦੂਸਰੀ ਮਿਸਾਲ ਨਹੀਂ ਮਿਲੀ ਸਿਆਸੀ ਨਕਸ਼ਾ ਕਿਸ ਤਰ੍ਹਾਂ ਖਿੱਚਿਆ ਜਾਂ ਤਿੰਨ ਮਿਸਰੇ ਨੇ ਜੀ ਕਜ਼ਲਬਾਸ਼ ਦੱਸਣਾ ਅੱਗੇ ਕਜ਼ਲਬਾਸ਼ ਅਫਗਾਨ ਪਠਾਨ ਜਿਹੜੇ ਨੇ ਇਹਨਾਂ ਦੀ ਕਾਸਟ ਹੁੰਦੀ ਹੈ ਜ਼ਾਤ ਕਜ਼ਲਬਾਸ਼ ਦੁਰਰਾਨੀ ਨੇ ਕਜ਼ਲਬਾਸ਼ ਨੇ ਇਸ ਤਰ੍ਹਾਂ ਕਈ ਕਾਸਟ ਨੇ ਅਫਰੀਦੀ ਨੇ ਫਲਾਣਾ ਫਲਾਣਾ ਤੇ ਮੁਗਲਾਂ ਦੀ ਫੌਜ ਵਿੱਚ ਜਿਹੜੇ ਜੱਲਾਦ ਸੀ ਜਿਹੜੇ ਮੌਤ ਦੀ ਸਜ਼ਾ ਦਿੰਦੇ ਸੀ ਉਹ ਕਜ਼ਲਬਾਸ਼ ਹੁੰਦੇ ਸੀ ਤੇ ਵੈਸੇ ਵੀ ਇਹ ਜਿਹੜਾ ਨਾਦਰ ਸ਼ਾਹ ਦੁਰਰਾਨੀ ਹੈ ਇਹਨੇ ਵੀ ਜੱਲਾਦਾਂ ਵਾਲਾ ਹੀ ਕੰਮ ਕੀਤਾ ਸੀ ਦਿੱਲੀ ਦੇ ਵਿੱਚ ਕਹਿੰਦੇ ਨੇ ਇਸ ਕਦਰ ਇਹਨੇ ਕਰਵਾਈ ਸੀ ਕਤਲੋ ਗਾਰਤ ਕੇ ਲਾਸ਼ਾਂ ਗਲੀਆਂ ਵਿੱਚ ਲਾਸ਼ਾਂ ਦੇ ਢੇਰ ਔਰ ਨਾਲੀਆਂ ਵਿੱਚੋਂ ਖੂਨ ਵਹਿੰਦਾ ਹੁੰਦਾ ਸੀ ਸੁਰਮਾ ਨੈਨਾ ਦੀ ਧਾਰ ਵਿੱਚ ਫੱਬ ਰਿਹਾ ਹੁਣ ਇਹ ਵੇਖੋ ਤੁਸੀਂ ਹੈ ਤੇ ਇਹ ਸਿਆਸੀ ਹਾਲਾਤ ਨੇ ਔਰ ਇਸ ਕਿਸਮ ਦੇ ਸੰਜੀਦਾ ਹਾਲਾਤ ਨੇ ਲੇਕਿਨ ਵਾਰਸਿਆਂ ਨੇ ਬੜੀ ਆਸਾਨੀ ਨਾਲ ਉਹਨਾਂ ਨੂੰ ਹੀਰ ਦਾ ਸਰਾਪਾ ਬਿਆਨ ਕਰਦੇ ਹੋਏ ਸਰਾਪਾ ਕਹਿੰਦੇ ਨੇ ਸਿਰ ਤੋਂ ਲੈ ਕੇ ਪੈਰ ਤੱਕ ਜਿਹੜਾ ਹੀਰੋ ਹੀਰੋਇਨ ਹੁੰਦੇ ਨੇ ਉਹਦੀਆਂ ਤਾਰੀਫਾਂ ਕਰਦਾ ਹੈ ਸ਼ਾਇਦ ਕਹਿੰਦਾ ਉਹਦੀਆਂ ਅੱਖਾਂ ਵਿੱਚ ਸੁਰਮਾ ਇਸ ਤਰ੍ਹਾਂ ਫੱਬ ਰਿਹਾ ਸੀ ਫੱਬਣਾ ਜਚਣਾ ਜਚ ਰਿਹਾ ਸੀ ਚੜਿਆ ਹਿੰਦ ਤੇ ਕਟਕ ਪੰਜਾਬ ਦਾ ਜੀ ਵੇਖੋ ਜਿਸ ਤਰ੍ਹਾਂ ਪੰਜਾਬ ਦਾ ਕਟਕ ਪੰਜਾਬ ਦੇ ਲਸ਼ਕਰ ਯਾਨੀ ਸਿੱਖਾਂ ਨੇ ਹਿੰਦ ਉੱਤੇ ਹਿੰਦ ਤੋਂ ਮੁਰਾਦ ਸੈਂਟਰਲ ਗੌਰਮੈਂਟ ਮੁਗਲਾਂ ਦੀ ਹਕੂਮਤ ਹਮਲਾ ਕਰਕੇ ਕਬਜ਼ਾ ਕਰਨ ਦੀ ਜਾਂ ਬਗਾਵਤ ਕਰਨ ਦੀ ਕੋਸ਼ਿਸ਼ ਕੀਤੀ ਬਿਲਕੁਲ ਉਸੇ ਤਰ੍ਹਾਂ ਹੀਰ ਦੀਆਂ ਅੱਖਾਂ ਵਿੱਚ ਸੁਰਮੇ ਨੇ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ ਹੁੰਦਾ ਇਸ ਤਰ੍ਹਾਂ ਹੈ ਨਾ ਕਿ ਅੱਖਾਂ ਵਾਈਟ ਹਿੱਸਾ ਜ਼ਿਆਦਾ ਹੁੰਦਾ ਅਤੇ ਉਹਨੂੰ ਸੁਰਮਾ ਲਾ ਕੇ ਕਾਲਾ ਕੀਤਾ ਜਾਂਦਾ ਕਾਲੀਆਂ ਅੱਖੀਆਂ ਖੂਬਸੂਰਤ ਲੱਗਦੀਆਂ ਨੇ ਸੋ ਇੱਥੇ ਜਿਹੜਾ ਉਹਨੇ ਕਟਕ ਪੰਜਾਬ ਸਿੱਖਾਂ ਦਾ ਲਸ਼ਕਰ ਹੈ ਉਹਦੇ ਤੋਂ ਮੁਰਾਦ ਸੁਰਮਾ ਲਿਆ ਅਤੇ ਜਿਹੜਾ ਇਹ ਜਿਹੜਾ ਅੱਖ ਦਾ ਬਾਕੀ ਵਾਈਟ ਹਿੱਸਾ ਜਿਹੜਾ ਅੱਖ ਵਿੱਚ ਜ਼ਿਆਦਾ ਹੁੰਦਾ ਉਹਦੇ ਤੋਂ ਮੁਰਾਦ ਹੈ ਸੈਂਟਰਲ ਗੌਰਮੈਂਟ ਯਾਨੀ ਮੁਗਲ ਲਿਆ ਔਰ ਤੁਹਾਨੂੰ ਪਤਾ ਮੁਗਲ ਜਿਹੜੇ ਵੈਸੇ ਹੀ ਤੁਰਕ ਸੀ ਉਹਨਾਂ ਦੇ ਰੰਗ ਜਿਹੜੇ ਨੇ ਉਹ ਵਾਈਟ ਕਲਰ ਸੀ ਸਾਡੇ ਇੱਥੋਂ ਹਿੰਦੁਸਤਾਨੀ ਲੋਕ ਜਿਹੜੇ ਨੇ ਗੰਦਮੀ ਕਲਰ ਇਹਨਾਂ ਦਾ ਰੰਗ ਫਿਰ ਇਹ ਛਣਕਦੀ ਚਾਓ ਦੇ ਨਾਲ ਜੱਟੀ ਹੀਰ ਜੱਟੀ ਚਾਵਾਂ ਨਾਲ ਇਸ ਤਰ੍ਹਾਂ ਛਣਕਦੀ ਫਿਰਨਾ ਛਣਕਣਾ ਹੁੰਦਾ ਨੱਚਦੇ ਫਿਰਨਾ ਇੰਜੋਏ ਕਰਨਾ ਨੱਚਦੇ ਫਿਰਨਾ ਚੜਿਆ ਗਜ਼ਬ ਦਾ ਕਟਕ ਕੰਧਾਰ ਵਿੱਚੋਂ ਕੰਧਾਰ ਦਾ ਲਸ਼ਕਰ ਜਿਹੜਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਲਸ਼ਕਰ ਜਿਹੜਾ ਹੈ ਇਹਨਾਂ ਨੂੰ ਖੁਦ ਇਨਵਾਈਟ ਕਰਕੇ ਬੁਲਾਇਆ ਜਾਂਦਾ ਸੀ ਇਹ ਜਿਹੜੇ ਮੁਗਲ ਸ਼ਹਿਜ਼ਾਦੇ ਸੀ ਨਾ ਇਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ ਇੱਕ ਤਖ਼ਤ ਉੱਤੇ ਬਹਿ ਗਿਆ ਸਪੈਸ਼ਲੀ ਨਾ ਔਰੰਗਜ਼ੇਬ ਆਲਮਗੀਰ ਦੀ ਵਫਾਤ ਤੋਂ ਬਾਅਦ ਇੱਕ ਤਖ਼ਤ ਉੱਤੇ ਬਹਿ ਗਿਆ ਅਤੇ ਦੂਸਰਾ ਕਹਿੰਦਾ ਸੀ ਜੀ ਮੇਰਾ ਰਾਈਟ ਹੈ ਮੈਂ ਡਿਜ਼ਰਵ ਕਰਨਾ ਤੀਸਰਾ ਕਹਿੰਦਾ ਸੀ ਮੈਂ ਡਿਜ਼ਰਵ ਕਰਨਾ ਫਿਰ ਜਿਹੜਾ ਤਖ਼ਤ 'ਤੇ ਬਹਿ ਗਿਆ ਉਹਦੇ ਠੀਕ ਦੂਸਰੇ ਫਿਰ ਸਾਜ਼ਿਸ਼ਾਂ ਸ਼ੁਰੂ ਕਰ ਦਿੰਦੇ ਸੀ ਉਹ
खुद लैटर लिख के खत लिख के बुलाते सी अहमद शाह अब्दाली नु बुलाया कि आ इन्हें मेरा हक मारिया तू इन लुट मार तू मैं तेरी मदद करागा मैं तेरी फेवर करागा वगैरह इस तरह करते रहे हूँ जिस बंदे ने तुसी खुद जिस डाकू ने तुसी खुद इनवाइट करके बुलाओगे खत लिख के बुलाओगे वो तो छलांगा मारता आएगा दौड़ता आएगा सेम उस तरह जिवें हीर जट्टी नचती फिरती सी छनकती फिरती सी किस्सा तुसी वो खुलासा पढ़ोगे ना जिथे भी वह जाती से पूरा सठ सहेलियां का लश्कर होंदा सी फिरन टुरन वास्ते जांदियां सी बाग विच इंजॉय करन वास्ते जांदियां सी तो सठ सहेलियां ते नाल हीर होंदी सी यानी उहदा प्रोटोकॉल होंदा सी कज़लबाश जल्लाद असवार होंदी कज़लबाश जल्लाद असवार कहिंदे ने घोड़सवार घोड़े उत्ते बैठा होया खूनी खून करन वाला दहशत ज़दा और तुसी वेखो अगर कवे कि आ जल्लाद जा रहे हैं जिन्हें दस बंदियां का खून करना है जिन्हें दस बंदियां का सिर कलम करना ओदी की दहशत होएगी खौफजदा होंगे लोग निकल दौड़िया उर्द बाजार विचों उर्द बाजार कहिंदे ने छावनी नू कैंट नू कैंट एरिया कहिंदा है कि हीर दी दहशत इस किस्म दी सी जिस तरह कज़लबाज जल्लाद अगर छावनी जो निकल के आंदा सी ते लोकी खौफजदा हो जाते सी बिल्कुल उस तरह हीर दी दहशत सी। अच्छा जी अगर आते तीन मिसरे बड़े टिपिकल ने तो मुश्किल लगन ते अगे आ वाले आसान जिदे च उन्होंने हालात बयान किए ने यह लिख सकते अशराफ खराब कमीन ताज़ा अशराफ कहिंदे ने शरीफ लोगों को खराब यानी खुआर हो रहे सी कमीन कहिंदे ने कमीनिया नीच लोगों को ताज़ा कहिंदे ने मौजा करना जिस तरह से कल बुले शाह जी पढ़िया सी ना उल्टे होर जमाने घोरियां वाले घोरियां वाले राजे किते राजिया भीक मंगाए इत उ अशराफ लोग जड़े ने जो शरीफ लोग से जो बोलते नहीं सी, वो खुआर हो रहे सी, यानी जो डिजर्विंग पीपल से वह खुआर हो रहे सी, और जो कमी कमीन सी मुगलों के दरबार में कई जड़े कमी कमीन और तवाइफा और इस तरह से वो आला अहदे उत्ते फाइज सी। जिमीदार नूं वड्डी बहार हुई है कोई खास कोई इरा है कोई खास दौर है कुछ अरसा कुछ जमाना जिस वेले जराई टैक्स नहीं सी है लिहाजा जिमीदार उस वेले बड़ा खुश सी। चोर चौधरी यारनी पाक दामन चोर चौधरी बन चोर चौधरी बन के बह गए और यारनी कहते हैं तवाइफ में तवाइफा जड़िया ने यारबाज औरतां जड़िया ने वो पाक दामना बन गई यानी उल्टे जमाने आ गए चोर चौधरी बन गए और तवाइफा पाक दामना बन गई। भूत मुंडली एक थू चार हुई भूत मुंडली तो मुराद है शरीर लोग साजिशी लोग साजिशां करन वाले लोग दिन ब दिन वध रहे सी यानी एक तो चार चार तो सोलह सोलह तो चौंठ इस तरह उन्हां दी तादाद विच दिन ब दिन इजाफा हो रहा सी। पिया मुलक दे विच सी बड़ा रौला मुलक दे विच लालेसनेस सी लाकानूनीयत सी जिवें कल उन्हें कहा सी ना बुरा हाल होया पंजाब दा दर खुला हशर अजाब दा बुरा हाल होया पंजाब दा सेम उही पिया मुलक दे विच सी बड़ा रौला हर किसी दे हथ तलवार हुई जदों देश ते जट सरदार आए जदों पंजाब उत्ते जटां दी सरदारां दी सिखां दी हकूमत सी घरों घरी जां नवीं बहार हुई उस वेले घरां घरां विच बहार सी यानी सिखां दा ना जमाना सी कोई तो बारह अलग अलग मिसलां सी सिखां दी यानी बारह ग्रोह बारह जत्थे सी पर उन्हां पूरे पंजाब विच अपनी अलग अलग हकूमत कायम कीती सी घर घर दे विच अलग अलग हकूमत सी और लोकी खुशहाल भी सी। फौजां शाह दियां वारसा मार मिथरा शाह अहमद शाह अब्दाली फौजां अहमद शाह अब्दाली दी फौज मिथरा इंडिया दा इलाका है मिथुरा मेरा ख्याल है शायद एम ई टी एच ओ यू आर ए मिथुरा 1743 विच अहमद शाह अब्दाली ने मिथरा उत्ते हमला कीता सी और वापस आया सी मुड़ फिर लाहौर नूं आईआं ने यानी लाहौर आके उन्हें स्टे कीता सी 1743 दा हमला अहमद शाह अब्दाली का टोटल 9 हमले थे वो एक हमला 1743 का सी लुट मार करके लाहौर आए सी यानी कहने का मकसद है कि एक तारीखी इशारा है तो अंदाजा लाया जा सकता है कि उस वेले वारस शाह अपना किस्सा लिख रहे सी और उस वेले ट्रेंड सी जिवें अजकल नहीं ट्रेंड होता उस तरह ट्रेंड सी अहमद शाह अब्दाली के हमलों का सो उन्हें अपना इनू प्रिजर्व कर दिता एक हिस्टरी के तौर पर तारीख के तौर पर।
ਸਾਰੇ ਮੁਲਕ ਖਰਾਬ ਪੰਜਾਬ ਵਿੱਚੋਂ ਸਾਨੂੰ ਵੱਡਾ ਅਫਸੋਸ ਕਸੂਰਤਾ ਹੈ। ਵੈਸੇ ਤਾਂ ਕਹਿੰਦਾ ਪੂਰੇ ਮੁਲਕ ਦੇ ਹੀ ਹਾਲਾਤ ਖਰਾਬ ਨੇ, ਲੇਕਿਨ ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਕਸੂਰਦਾ ਹੈ। ਜਿਵੇਂ ਕੱਲ ਨਹੀਂ ਬੁੱਲੇ ਸ਼ਾਹ ਦਾ ਸੀ, ਕਸਰ ਨਾਮ ਕਸੂਰ ਹੈ, ਮੂੰਹੋਂ ਨਾ ਸਕਣ ਬੋਲ, ਉੱਥੇ ਸੱਚੇ ਗਰਦਨ ਮਰ ਗਏ, ਉੱਥੇ ਝੂਠੇ ਕਰਨ ਕਲੋਲ। ਬੁੱਲੇ ਸ਼ਾਹ ਤਾਂ ਹੈ ਹੀ ਕਸੂਰ ਦਾ ਸੀ, ਅਤੇ ਵਾਰਿਸ ਸ਼ਾਹ ਵੀ ਕਾਫੀ ਅਰਸਾ ਕਸੂਰ ਰਹੇ ਸੀ, ਲਿਹਾਜ਼ਾ ਇਹਨਾਂ ਨੂੰ ਕਸੂਰ ਸ਼ਹਿਰ ਨਾਲ ਇੱਕ ਬੜੀ ਐਫੀਲੀਏਸ਼ਨ ਸੀ ਇਹਨਾਂ ਦੀ ਵੀ। ਉਸ ਵਜ੍ਹਾ ਤੋਂ ਉਹਨਾਂ ਕਿਹਾ ਕਿ ਸਾਰੇ ਮੁਲਕ ਵਿੱਚ ਹੀ ਹਾਲਾਤ ਖਰਾਬ ਨੇ, ਲੇਕਿਨ ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਕਸੂਰ ਸ਼ਹਿਰ ਦਾ। ਇਖਲਾਕੀ ਕਦਰਾਂ ਦਾ ਜ਼ਵਾਲ, ਮੋਰਲ ਵੈਲਿਊਜ਼ ਕਿਸ ਤਰ੍ਹਾਂ ਜ਼ਵਾਲ ਪਜ਼ੀਰ ਹੋ ਗਈਆਂ, ਵਾਰਿਸ ਸ਼ਾਹ ਉਹ ਸਦਾ ਹੀ ਜਿਉਂਦੇ ਨੇ ਜਿਹਨਾਂ ਕੀਤੀਆਂ ਨੇ ਕਮਾਈਆਂ ਨੇ। ਯਾਨੀ ਇਸ ਤਰ੍ਹਾਂ ਵਾਰਿਸ ਸ਼ਾਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਲੋਕ ਜਿਹੜੇ ਨੇ ਉਹ ਇੱਕ ਦੂਸਰੇ ਦੀ ਜਾਨ ਦੇ ਦੁਸ਼ਮਣ ਨੇ, ਹਾਲਾਂਕਿ ਇਸ ਤਰ੍ਹਾਂ ਦੇ ਲੋਕ ਜ਼ਿੰਦਾ ਨਹੀਂ ਰਹਿੰਦੇ, ਬਲਕਿ ਜਿਹਨਾਂ ਦਾ ਨੇਕ ਚਾਲ ਚੱਲਣ ਦੇ ਉਹ ਹਮੇਸ਼ਾ ਜ਼ਿੰਦਾ ਰਹਿੰਦੇ। ਵਾਰਿਸ ਸ਼ਾਹ ਨਾ ਸੰਗ ਨੂੰ ਰੰਗ ਆਵੇ, ਬੁਰਾ ਬੰਦ ਸੰਗ ਪੱਥਰ ਨੂੰ ਕਹਿੰਦੇ ਨੇ, ਪੱਥਰ ਕਦੀ ਡਾਈ ਨਹੀਂ ਕੀਤਾ ਜਾ ਸਕਦਾ, ਰੰਗਿਆ ਨਹੀਂ ਜਾ ਸਕਦਾ, ਲੱਖ ਸੂਏ ਦੇ ਵਿੱਚ ਸਮੋ ਰਹੀ ਹੈ, ਚਾਹੇ ਲੱਖ ਵਾਰੀ ਉਹਨੂੰ ਸੁਰਖ ਰੰਗ ਵਿੱਚ ਕਿਉਂ ਨਾ ਰੱਖੀਏ, ਉਹਦੇ ਉੱਤੇ ਰੰਗ ਨਹੀਂ ਚੜੇਗਾ। ਯਾਨੀ ਕਾਲੇ ਪੱਟ ਨਾ ਚੜੇ ਸਫੈਦੀ ਕਾਗ ਨਾ ਥਿੰਦੇ ਬੱਗੇ, ਸ਼ਾਹ ਹੁਸੈਨ ਸੇਮ ਉਹੋ ਹੀ ਹੈ ਕਿ ਪੱਥਰ ਨੂੰ ਰੰਗਿਆ ਨਹੀਂ ਜਾ ਸਕਦਾ, ਬੁਰੇ ਬੰਦੇ ਨੂੰ ਵੱਧ ਫਿਤਰਤ ਬੰਦੇ ਨੂੰ ਕਦੀ ਵੀ ਤਬਦੀਲ ਨਹੀਂ ਕੀਤਾ ਜਾ ਸਕਦਾ, ਠੀਕ ਨਹੀਂ ਕੀਤਾ ਜਾ ਸਕਦਾ। ਸੁਲਾਹ ਕੀਤਿਆਂ ਪਤਾ ਜੇ ਹੱਥ ਆਵੇ, ਸੁਲਾਹ ਕਰਨ ਨਾਲ ਅਗਰ ਤੁਹਾਡਾ ਮੌਕਫ ਪੂਰਾ ਹੋ ਰਿਹਾ ਹੋਵੇ, ਨਵੀਂ ਪਾਕ ਦੀ ਹਦੀਸ ਦਾ ਮਫਹੂਮ ਹੈ, ਤੇ ਫਿਰ ਹਰਗਿਜ਼ ਜੰਗ ਤੇ ਆਮਾਦਾ ਨਹੀਂ ਹੋਣਾ ਚਾਹੀਦਾ। ਯਾਨੀ ਡਾਇਲੋਗ ਨਾਲ ਅਗਰ ਤੁਹਾਡਾ ਮਸਲਾ ਹੱਲ ਹੋ ਰਿਹਾ ਤੇ ਫਿਰ ਜੰਗ ਨਹੀਂ ਕਰਨੀ ਚਾਹੀਦੀ। ਕਮਰ ਕੱਸਣਾ ਹੁੰਦਾ ਹੈ ਜੰਗ ਕਰਨਾ, ਕਮਰ ਜੰਗ ਤੇ ਮੂਲ ਨਾ ਕੱਸੀਏ ਨੀ, ਹਰਗਿਜ਼ ਜੰਗ ਨਾ ਕਰੀਏ। ਭਾਈ ਮਰਨ ਤੇ ਪਾਉਂਦੀਆਂ ਭੱਜ ਬਾਹਾਂ, ਭਾਈ ਮਰ ਜਾਣ ਤੇ ਬਾਹਾਂ ਟੁੱਟ ਜਾਂਦੀਆਂ ਨੇ। ਸੀਐਸਐਸ ਚ ਕੁਐਸਚਨ ਸੀ, ਭਰਾ ਭਰਾ ਮੰਡੀਆਂ ਕੀ ਹੁੰਦੇ ਨੇ, ਥੱਲੇ ਓਬਜੈਕਟਿਵ ਥੱਲੇ ਸੀ ਆਪਸ਼ਨ, ਲੱਤਾਂ ਬਾਹਾਂ ਇਸ ਤਰ੍ਹਾਂ ਕਰਕੇ। ਬਿਨਾਂ ਭਾਈਆਂ ਪਰੇ ਪਰਿਵਾਰ ਨਹੀਂ, ਔਰ ਭਰਾਵਾਂ ਤੋਂ ਬਗੈਰ, ਪਰੇ ਕਹਿੰਦੇ ਨੇ ਫੈਮਿਲੀ ਸੋਰੀ ਪੰਚਾਇਤ ਨੂੰ, ਔਰ ਪਰਿਵਾਰ ਕਹਿੰਦੇ ਨੇ ਫੈਮਿਲੀ ਨੂੰ। ਭਰਾਵਾਂ ਤੋਂ ਬਗੈਰ ਨਾ ਪੰਚਾਇਤਾਂ ਸਜਦੀਆਂ ਨੇ, ਯਾਨੀ ਉੱਥੇ ਵੀ ਤੁਹਾਡੀ ਕੋਈ ਵਰਤ ਨਹੀਂ ਹੁੰਦੀ, ਔਰ ਨਾ ਹੀ ਫੈਮਿਲੀ ਤੁਹਾਡੀ ਨੂੰ ਕੋਈ ਪੁੱਛਦਾ ਹੈ। ਇਹ ਉਸ ਵੇਲੇ ਦਾ ਜਿਸ ਵੇਲੇ ਅਫਰਾਦੀ ਕੁਵਤ ਦੀ ਲੋੜ ਹੁੰਦੀ ਸੀ। ਅੱਜ ਕੱਲ੍ਹ ਤਾਂ ਮਸ਼ੀਨੀ ਦੌਰ ਆ ਗਿਆ, ਅੱਜ ਕੱਲ੍ਹ ਤਾਂ ਉਹ ਸਿਸਟਮ ਆ ਗਿਆ, ਬੱਚੇ ਦੋ ਹੀ ਅੱਛੇ ਵਾਲਾ। ਹੀਰ ਵਾਰਿਸ ਸ਼ਾਹ ਵਿੱਚ ਅਫਾਕੀਅਤ, ਯੂਨੀਵਰਸੈਲਿਟੀ, ਕਈ ਬੋਲ ਗਏ ਸ਼ਾਹ ਉਮਰ ਦੀ, ਤੇ ਇੱਥੇ ਆਲਣਾ ਕਿਸੇ ਨਾ ਪਾਇਆ ਹੀ, ਬੋਲ ਗਏ ਗੁਜ਼ਾਰ ਗਏ, ਕਈ ਜ਼ਿੰਦਗੀ ਗੁਜ਼ਾਰ ਗਏ, ਲੇਕਿਨ ਇੱਥੇ ਮੁਸਤਕਿਲ ਹਮੇਸ਼ਾ ਵਾਸਤੇ ਕੋਈ ਵੀ ਨਹੀਂ ਰਿਹਾ। ਗਈ ਉਮਰ ਤੇ ਵਕਤ ਫਿਰ ਨਹੀਂ ਮੁੜਦੇ, ਉਮਰ ਗੁਜ਼ਰ ਜਾਏ ਬੰਦੇ ਦੀ, ਵਕਤ ਗੁਜ਼ਰ ਜਾਏ ਵਾਪਸ ਨਹੀਂ ਆਉਂਦਾ। ਗਏ ਕਰਮ ਤੇ ਭਾਗ ਨਾ ਆਉਂਦੇ ਨੇ, ਕਰਮ ਕਹਿੰਦੇ ਨੇ ਕੰਮਾਂ ਨੂੰ, ਯਾਨੀ ਅੱਛੇ ਬੁਰੇ ਜਿਹੜੇ ਅਮਲ ਤੁਸੀਂ ਕਰ ਲਏ ਉਹ ਤੁਹਾਡੇ ਖਾਤੇ ਪੈ ਗਏ, ਉਹ ਤੁਹਾਡੇ ਨਾਮਾ ਅਮਾਲ ਵਿੱਚ ਦਰਜ ਹੋ ਗਏ। ਭਾਗ ਕਿਸਮਤ ਨੂੰ ਕਹਿੰਦੇ ਨੇ, ਅੱਛੀ ਬੁਰੀ ਤਕਦੀਰ ਜੋ ਲਿਖੀ ਗਈ ਹੈ ਉਹ ਹੀ ਰਹੇਗੀ। ਵਾਰਿਸ ਸ਼ਾਹ ਜਾਂ ਅਕਬਤ ਖਾਕ ਹੋਣਾ, ਵਾਰਿਸ ਸ਼ਾਹ ਜਬ ਆਖਿਰਕਾਰ, ਅਕਬਤ ਆਖਿਰਕਾਰ ਖਾਕ ਹੋਣਾ, ਮਿੱਟੀ ਹੋ ਜਾਣਾ, ਇੱਥੇ ਆਪਣੀ ਸ਼ਾਨ ਵਧਾਈਏ ਕਿਉਂ, ਤੇ ਫਿਰ ਇੱਥੇ ਸ਼ਾਨ ਵਧਾਉਣਾ ਜਿਹਨੇ ਗਰੂਰ ਤਕਬਰ ਕਰਨ ਦਾ ਕੀ ਫਾਇਦਾ। ਵਾਰਿਸ ਸ਼ਾਹ ਨਕੋਈ ਤੇ ਬੰਦਗੀ ਕਰ, ਹੈ ਵਾਰਿਸ ਸ਼ਾਹ ਨੇਕੀ ਔਰ ਅੱਲਾਹ ਤਾਲਾ ਦੀ ਬੰਦਗੀ ਕਰ। ਵਕਤ ਫਿਰ ਦੁਬਾਰਾ ਨਹੀਂ ਜਹਾਨ ਤੇ ਆਉਣਾ, ਦੁਬਾਰਾ ਦੁਨੀਆਂ ਤੇ ਨਹੀਂ ਆਉਣਾ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਵਾਰਿਸ ਸ਼ਾਹ ਹੈਬਿਟਸ ਆਦਤਾਂ ਚੇਂਜ ਨਹੀਂ ਹੋ ਸਕਦੀਆਂ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਨੇ, ਚਾਹੇ ਟੁਕੜੇ ਟੁਕੜੇ ਕਿਉਂ ਨਾ ਕਰ ਦਿਓ। ਗੰਨੇ ਦਾ ਦੋ ਜਿਹੜੀਆਂ ਗੰਢਾਂ ਹੁੰਦੀਆਂ ਨੇ ਉਹਦੇ ਦਰਮਿਆਨ ਵਾਲੇ ਹਿੱਸੇ ਨੂੰ ਪੋਰ ਕਹਿੰਦੇ ਨੇ, ਕਹਿੰਦਾ ਉਹਨੂੰ ਅਗਰ ਟੋਟੇ ਟੋਟੇ ਵੀ ਕਰ ਦਿਓ, ਟੁਕੜੇ ਵੀ ਕਰ ਦਿਓ, ਤੇ ਉਹ ਫਿਰ ਵੀ ਗੰਨਾ ਹੀ ਰਹੇਗਾ, ਜ਼ਬਾਨੋਂ ਬਿਆਨ ਔਰ ਮੁਕਦੀ ਗੱਲ। ਨੈਕਸਟ ਇਹ ਵੇਖੋ ਜੀ, ਇਹ ਜਿਹੜਾ ਨਾ ਹੀਰ ਵਾਰਿਸ ਸ਼ਾਹ ਦੀਆਂ ਖੂਬੀਆਂ, ਫਨੀ ਖੂਬੀਆਂ, ਜਾਂ ਹੀਰ ਵਾਰਿਸ ਸ਼ਾਹ ਦਾ ਤਨਕੀਦੀ ਜਾਇਜ਼ਾ, ਸੇਮ ਜਿਹੜਾ ਕੁਐਸਚਨ ਅਸੀਂ ਪਿੱਛੇ ਪੜ੍ਹਿਆ ਹੈ ਉਹੋ ਹੀ ਮੋਡੀਫਾਈ ਹੋ ਜਾਏਗਾ। ਫਨੀ ਖੂਬੀਆਂ ਔਰ ਤਨਕੀਦੀ ਜਾਇਜ਼ਾ ਵਿੱਚ ਅਲੱਗ ਤੋਂ ਤੁਹਾਨੂੰ ਸਵਾਲ ਕੁਐਸਚਨ ਤਿਆਰ ਕਰਨ ਦੀ ਜ਼ਰੂਰਤ ਨਹੀਂ। ਹਾਂ, ਇਹਨੂੰ ਅਗਰ ਤੁਸੀਂ ਆਪਣੀ ਸਹੂਲਤ ਵਾਸਤੇ PMS ਦੇ ਬੱਚੇ ਖਾਸ ਤੌਰ 'ਤੇ ਇੱਕ ਵਾਰੀ ਰੀਡਿੰਗ ਕਰ ਲਵੋ, ਤੇ ਉਹ ਤੁਹਾਨੂੰ ਇੱਕ ਪੁਆਇੰਟ ਆਫ ਵਿਊ ਜਾਂ ਇੱਕ ਐਂਗਲ ਪਤਾ ਲੱਗ ਜਾਏਗਾ ਕਿ ਤਨਕੀਦੀ ਜਾਇਜ਼ਾ ਇਸ ਤਰ੍ਹਾਂ ਲਿਖਿਆ ਜਾਂਦਾ ਹੈ। ਔਰ ਫਿਰ ਅੱਗੇ ਐਂਡ ਵਿੱਚ ਇਹਦਾ ਜਿਹੜਾ ਹੈ, ਮੈਂ ਤੁਹਾਨੂੰ ਦੱਸਿਆ ਹੈ ਕਿ ਐਡੀਸ਼ਨਲ ਮਟੀਰੀਅਲ ਇਹਦਾ ਜ਼ਰੂਰ ਤੁਸੀਂ ਪੜ੍ਹਨਾ ਹੈ, ਐਜ ਖੁਲਾਸਾ ਐਡੀਸ਼ਨਲ ਮਟੀਰੀਅਲ ਫੋਰ ਜਸਟ ਰੀਡਿੰਗ, ਪੜ੍ਹ ਲਓਗੇ ਫਾਇਦਾ ਹੋ ਜਾਏਗਾ।
ਓਬਜੈਕਟਿਵ ਚ ਬਾਜ਼ੋ ਕਾ ਐਸੀ ਕੁਐਸਚਨ ਪੁੱਛ ਲੈਂਦਾ ਕਿ ਤੁਸੀਂ ਕਹਾਣੀ ਪੜ੍ਹੀ ਹੋਏਗੀ ਤੇ ਤੁਸੀਂ ਆਰਾਮ ਨਾਲ ਇਹਦਾ ਜਵਾਬ ਲਿਖ ਲਵੋਗੇ। ਔਰ ਇਹ ਅਖੀਰ ਵਿੱਚ ਲਾਸਟ ਵਿੱਚ ਕਿਰਦਾਰਾਂ ਦੇ ਨਾਂ ਮਰਦਾਨਾ ਕਿਰਦਾਰ ਅੱਗੇ ਨਾਲ ਸਾਰਾ ਲਿਖਿਆ ਹੋਇਆ ਕਿ ਆ ਕੌਣ ਕੌਣ ਸੀ ਤੇ ਜ਼ਨਾਨਾ ਕਿਰਦਾਰ ਉਹਨਾਂ ਸਾਰਿਆਂ ਦਾ ਲਿਖਿਆ ਹੋਇਆ। ਓਕੇ ਜੀ ਐਨੀ ਕੁਐਸਚਨ ਸਰ ਜਿਹੜਾ ਸੈਕਿੰਡ ਕੁਐਸਚਨ ਤੁਸੀਂ ਐਕਸਪਲੇਨ ਕੀਤਾ ਇਹ ਵਾਰਸ ਸ਼ਾਦੀਆਂ ਫਨੀ ਖੂਬੀਆਂ ਵਾਲਾ ਇਹਨੂੰ ਇੱਕ ਦਫਾ ਦੁਬਾਰਾ ਦੱਸ ਦਿਓ ਪਿਛਲੇ ਮਟੀਰੀਅਲ ਨਾਲ ਰੈਲੇਵੈਂਟ ਕਰਕੇ। ਜੀ ਤੁਸੀਂ ਨਾ ਜਿਹੜਾ ਕੁਐਸਚਨ ਅਸੀਂ ਅੱਜ ਪੜ੍ਹਿਆ ਹੈ ਐਨਸਾਈਕਲੋਪੀਡੀਆ ਆਫ ਦੀ ਪੰਜਾਬ ਜਾਂ ਤਾਰੀਖੀ ਹਵਾਲੇ ਸੇਮ ਉਹ ਹੀ ਹੈ ਇਹਦੇ ਵੀ ਆਨਸਰ ਵਿੱਚ ਲਿਖ ਦਿਓਗੇ ਤੇ ਹੋ ਜਾਏਗਾ। ਇਹਨੂੰ ਤੁਸੀਂ ਸਿਰਫ ਇੱਕ ਵਾਰੀ ਰੀਡਿੰਗ ਕਰ ਲਓ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹੀ ਮਟੀਰੀਅਲ ਨੂੰ ਇੱਧਰ ਕਿਸ ਤਰ੍ਹਾਂ ਯੂਜ਼ ਕੀਤਾ ਦਾ ਉਹੀ ਹਮ ਤੇ ਉਹੀ ਨਾਂ ਤੇ ਉਹੀ ਜਿਹੜਾ ਤਹਿਜ਼ੀਬੋ ਸਕਾਫਤ ਤੇ ਉਹੀ ਕਰੈਕਟਰ ਏ ਕੈਦੋ ਏ ਮੌਲਵੀ ਏ ਲੋਡਾ ਨੇ ਸਾਰਾ ਕੁਝ ਉਹੀ ਅਫਾਕੀ ਸਜਾਈਆਂ ਇਖਲਾਕੀ ਰੰਗ ਸਾਰਾ ਕੁਝ ਇਸ ਕੁਐਸਚਨ ਵਿੱਚ ਉਸੇ ਤਰ੍ਹਾਂ ਹੀ ਪੁਆਇੰਟਸ ਇਸੀ ਕੁਐਸਚਨ ਦੇ ਅੰਡਰ। ਹਾਂਜੀ ਹਾਂਜੀ ਅਸਲ ਜੋ ਅਲੱਗ ਇਸ ਵਾਸਤੇ ਕੀਤਾ ਸੀ ਕਿ ਕੁਐਸਚਨ ਸਟੇਟਮੈਂਟ ਨਾ ਇੱਕ ਦੋ ਸਾਲਾਂ ਤੋਂ ਉਸ ਤਰ੍ਹਾਂ ਦੀ ਆਈ ਸੀ ਹੀਰ ਵਾਰਸ ਸ਼ਾਹ 18ਵੀਂ ਸਦੀ ਦੀ ਤਾਰੀਖ ਹੈ ਜਾਂ ਹੀਰ ਵਾਰਸ ਸ਼ਾਹ ਐਨਸਾਈਕਲੋਪੀਡੀਆ ਆਫ ਦੀ ਪੰਜਾਬ ਹੈ। ਇਸ ਵਾਸਤੇ ਉਹਨੂੰ ਫਿਰ ਕੁਐਸਚਨ ਨੰਬਰ 1 ਵਿੱਚ ਅਲੱਗ ਕਰਕੇ ਬਣਾ ਦਿੱਤਾ ਸੀ ਤੇ ਉਹਨੇ 2020 ਦਾ ਜਿਹੜਾ ਪੇਪਰ ਹੋਇਆ ਉਹ ਸੇਮ ਇਹੀ ਸਟੇਟਮੈਂਟ ਚੁੱਕੀ ਹੈ ਹੀਰ ਵਾਰਸ ਸ਼ਾਹ ਐਨਸਾਈਕਲੋਪੀਡੀਆ ਆਫ ਦੀ ਪੰਜਾਬ ਹੈ ਸਾਬਿਤ ਕਰੋ। ਜੀ ਜੀ ਸਰ ਸਰ ਇਹ ਜੋ ਤਨਕੀਦੀ ਜਾਇਜ਼ਾ ਵਾਲਾ ਪੁਆਇੰਟ ਹੈ ਇਸ ਤੇ ਆਗੇ ਜਾ ਕੇ ਇਹ ਦੋ ਹੈਡਿੰਗਸ ਲਿਖੀ ਮੈਂ ਤਸ਼ਬੀਹਾਂ ਤੇ ਇਸਤਿਆਰੇ ਤੇ ਕਹਾਵਤਾਂ ਤੇ ਜ਼ਰਬੁਲ ਮਿਸਲ ਛੱਡ ਦੇ ਉਹ ਸਰ ਹਮਨੇ ਕਿਵੇਂ ਉਸ ਮੇ ਆਨਸਰ ਮੇ ਹੈਂਡਲ ਕਰਨਾ ਹੈ ਛੱਡ ਦੇ ਉਹ ਵਾਲਾ ਜ਼ਰੂਰੀ ਨਹੀਂ ਹੈ ਰਹਿਣ ਦੇ। ਹਾਂਜੀ ਤੁਹਾਨੂੰ ਕਿਹਾ ਜਿਹੜਾ ਅਸੀਂ ਕੁਐਸਚਨ ਅੱਜ ਪੜ੍ਹਿਆ ਹੈ ਨਾ ਇਹੋ ਹੀ ਉਹਦਾ ਵੀ ਆਨਸਰ ਹੈ। ਤੁਸੀਂ ਉਹਨੂੰ ਇੱਕ ਵਾਰੀ ਜਸਟ ਪੜ੍ਹੋ ਤਸ਼ਬੀਹਾਂ ਇਸਤਾਰੇ ਵਾਲਾ ਛੱਡ ਦਿਓ ਬਾਕੀ ਸਾਰਾ ਮਟੀਰੀਅਲ ਨਾ ਮੋਸਟਲੀ ਜਿਹੜਾ ਤੁਸੀਂ ਕੁਐਸਚਨ ਨੰਬਰ 1 ਤਿਆਰ ਕਰਨਾ ਹੈ ਇਹੋ ਹੀ ਕੁਐਸਚਨ ਨੰਬਰ 2, 3, 4, 5 ਜਿਸ ਤਰ੍ਹਾਂ ਦੇ ਮਰਜ਼ੀ ਐਸਪੈਕਟ ਤੇ ਪੁੱਛ ਲੈ ਲੇਕਿਨ ਉਹ ਤੁਹਾਡੀ ਕਾਮਨ ਸੈਂਸ ਹੈ ਕਿ ਤੁਸੀਂ ਉਹ ਕੁਐਸਚਨ ਸਟੇਟਮੈਂਟ ਸਾਹਮਣੇ ਰੱਖ ਕੇ ਆਪਣੇ ਇਸੇ ਹੀ ਮਟੀਰੀਅਲ ਨੂੰ ਆਨਸਰ ਨੂੰ ਉਹਦੇ ਮੁਤਾਬਿਕ ਕਿਸ ਤਰ੍ਹਾਂ ਮੋਡੀਫਾਈ ਕਰ ਤੁਸੀਂ ਪ੍ਰੈਕਟਿਸ ਵਾਸਤੇ ਪੁਰਾਣੇ ਪੇਪਰ ਚੋਂ ਕੁਐਸਚਨ ਵੇਖੋ ਕੁਐਸਚਨ ਸਟੇਟਮੈਂਟ ਉੱਥੋਂ ਲਓ ਤੇ ਪੇਪਰ ਅਟੈਂਪਟ ਕੁਐਸਚਨ ਅਟੈਂਪਟ ਕਰਕੇ ਚੈੱਕ ਕਰੋ। ਹੁਣ ਤੁਹਾਡੀ ਤਕਰੀਬਨ ਇਮਲਾਹ ਦੀ ਪ੍ਰੈਕਟਿਸ ਹੋ ਚੱਲੀ ਹੈ ਸਭ ਦੀ ਹੁਣ ਤਸ਼ਰੀਹ ਦੀ ਵੀ PMS ਵਾਲਿਆਂ ਦੀ ਹੋ ਗਈ ਹੈ ਇਹ ਤੁਹਾਡਾ PMS ਦਾ ਅੱਜ ਦਾਸਤਾਨਾਂ ਵਾਲਾ ਫਸਟ ਲੈਕਚਰ ਵੀ ਸਮਝੋ ਹੋ ਗਿਆ ਤੇ ਇਹਦੇ ਚ ਬੇਸ਼ੱਕ ਤੁਸੀਂ ਬਾਦਸ਼ਾਹ ਵਾਲਾ ਕੁਐਸਚਨ ਅਟੈਂਪਟ ਕਰ ਲਓ ਪਿਛਲੇ ਪੇਪਰ ਚੋਂ ਵੇਖ ਕੇ। ਠੀਕ ਹੈ ਸਰ ਥੈਂਕ ਯੂ ਸੋ ਮਚ। ਓਕੇ ਜੀ ਕਾਫੀ ਟਾਈਮ ਹੋ ਗਿਆ।